Manjeet Kaur. And my name is Kanam Singh. Welcome to the One Show. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਇੱਕ ਨਿੱਘਾ ਸਵਾਗਤ One Show ਲਾਈਵ ਪੰਜਾਬ ਬ੍ਰੌਡਕਾਸਟ ਚੈਨਲ Sky 775 ਤੇ ਦੁਨੀਆ ਭਰ ਦੇ ਦੇਖੇ ਜਾਂਦੇ ਇਸ ਟਾਈਮ ਤੇ। One Show ਇੱਕ ਪਿਤਾ ਇੱਕ ਇਸਕੇ ਹਮ ਬਾਰਕ ਤੂੰ ਮੇਰਾ ਗੁਠਾਈ। One Show ਦਾ ਇਹੀ ਆ ਮੇਨ ਮਿਸ਼ਨ ਵੀ ਆਪਾਂ ਮਨੁੱਖਤਾ ਦਾ ਭਲਾ ਕਰਨਾ, ਕਿਉਂਕਿ ਸਿੱਖ ਧਰਮ ਦਾ ਮੁੱਢਲਾ ਅਸੂਲ ਹੀ ਆ ਸਰਬੱਤ ਦੇ ਭਲੇ ਦੀ। ਤਾਂ ਜਿੱਥੇ ਅਸੀਂ ਹੋਰਨਾਂ ਦਾ ਭਲਾ ਕਰਨਾ ਤਾਂ ਅਸੀਂ ਸਾਡੇ ਵਿੱਚ ਵੀ ਜਿਹੜੇ ਜਿਨ੍ਹਾਂ ਨੂੰ ਲੋੜ ਹੈਗੀ ਹੈ ਉਹਨਾਂ ਦਾ ਵੀ ਭਲਾ ਕਰਨਾ। ਤਾਂ ਉਸ ਤੋਂ ਪਹਿਲਾਂ ਆਪਾਂ ਜੋ ਅੱਜ ਦੇ ਸ਼ੋਅ ਦੇ ਵਿੱਚ ਮੈਂ ਇਹਦੇ ਬਾਰੇ ਦੱਸੂੰਗਾ। ਸਭ ਤੋਂ ਪਹਿਲਾਂ ਆਪ ਜੀ ਨੂੰ ਪਤਾ ਕੱਲ੍ਹ ਭਗਤ ਗੁਰੂ ਰਵਿਦਾਸ ਜੀ ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਇੱਕ ਭਗਤਾਂ ਦੇ ਵਿੱਚੋਂ ਭਗਤ ਹੈਗੇ ਆ। ਅਤੇ ਹਰੇਕ ਦਿਨ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ ਤਾਂ ਜਿੰਨੇ ਵੀ ਉਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਂਪੁਰਸ਼ਾਂ ਦੀਆਂ ਬਾਣੀਆਂ ਦਰਜ ਆ ਉਹ ਸਾਨੂੰ ਸਾਰੇ ਹੀ ਸਤਿਕਾਰਯੋਗ ਆ। ਗੁਰੂ ਰੂਪ ਹੋ ਗਿਆ। ਅਤੇ ਜੇ ਭਗਤ ਰਵਿਦਾਸ ਜੀ ਦੇ ਆਪਾਂ ਜੀਵਨ ਦੇ ਬਾਰੇ ਬਹੁਤ ਕੁਛ ਕਰ ਸਕਦੇ ਹਾਂ, ਪਰ ਮੈਂ ਥੋੜ੍ਹਾ ਜਿਹਾ ਝਲਕੀਆਂ ਕਿਉਂਕਿ ਆਪਾਂ ਸਾਡਾ ਸਬਜੈਕਟ ਨਹੀਂ ਹੈਗਾ, ਪਰ ਕਿਉਂਕਿ ਗੁਰਪੁਰਬ ਸੀਗਾ। ਕਹਿੰਦੇ ਵੀ 151 ਸਾਲ ਤੱਕ ਉਹਨਾਂ ਦੀ ਜੀਵਨ ਸੀਗਾ ਅਤੇ ਉਹ 1397 ਦੇ ਵਿੱਚ ਇਸ ਧਰਤੀ 'ਤੇ ਆਏ ਸੀਗੇ ਤਾਂ 1528 ਦੇ ਵਿੱਚ ਚਲ ਗਏ ਸੀਗੇ। ਬਨਾਰਸ ਦੇ ਵਿੱਚ ਉਹਨਾਂ ਦਾ ਜਨਮ ਆ ਅਤੇ 40 ਤੋਂ ਉੱਪਰ ਉਹਨਾਂ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਤਾਂ ਕਹਿੰਦੇ ਵੀ ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਦੀ ਜੋ ਕਿਉਂਕਿ ਉਹਨਾਂ ਨੂੰ ਇੱਕ ਚਮਾਰ, ਇੱਕ ਨੀਵੀਂ ਜਾਤ, ਇੱਕ ਸ਼ੂਦਰ ਦਾ ਦਰਜਾ, ਕਿਉਂਕਿ ਉਹ ਬ੍ਰਾਹਮਣਿਕਲ ਸਿਸਟਮ ਕਰਕੇ, ਅਤੇ ਉਹਨਾਂ ਨੇ ਜਿੱਥੇ ਕਸ਼ਟ ਦਾ ਸਹਾਰੇ ਆ ਪਰ ਉਹਨਾਂ ਨੇ ਉਸ ਸਿਸਟਮ ਨੂੰ ਚੈਲੰਜ ਵੀ ਕੀਤਾ, ਬਹੁਤ ਜ਼ਬਰਦਸਤ ਚੈਲੰਜ ਕੀਤਾ। ਅਤੇ ਕਹਿੰਦੇ ਵੀ ਉਹਨਾਂ ਨੇ ਇੱਥੇ ਤੱਕ ਚੈਲੰਜ ਕੀਤਾ ਵੀ ਉਹਨੂੰ ਜਿੱਦਾਂ ਹੁਣ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਪਾਂ ਗੁਰਬਾਣੀ ਦੀ ਪਦਵੀ ਮਿਲ ਗਈ। ਅਤੇ ਤੁਸੀਂ ਸਮਝ ਸਕਦੇ ਵੀ ਅੱਜ ਵੀ ਉਹ ਕਾਸਟ ਜਿਹੜਾ ਸਿਸਟਮ ਆ ਬਹੁਤ ਜ਼ਿਆਦਾ ਅਜੇ ਵੀ ਲੋਕਾਂ 'ਤੇ ਤਸ਼ੱਦਦ ਹੁੰਦੇ ਆ। ਤਾਂ ਉਸ ਦਿਨਾਂ ਦੇ ਵਿੱਚ ਕਿੰਨਾ ਔਖਾ ਹੋਊਗਾ ਸੀ ਭਗਤ ਰਵਿਦਾਸ ਜੀ ਲਈ। ਪਰ ਉਹਨਾਂ ਦੀ ਜਿਹੜੀ ਖੂਬੀ ਸੀਗੀ ਉਹ ਊਚ ਨੀਚ ਨੂੰ ਖਤਮ ਕਰਨਾ ਚਾਹੁੰਦੇ ਸੀ ਮਨਜੀਤ, ਜਿਹੜਾ ਕਿ ਸਾਡੀ ਸਿੱਖ ਫਿਲਾਸਫੀ ਵੀ ਹੈਗੀ ਆ। ਅਤੇ ਉਹ ਜਿੱਥੇ ਇੱਕ ਭਗਤੀ ਦੀ ਗੱਲ ਕਰਦੇ ਸੀ, ਭਗਤੀ ਮਾਰਗ ਤਾਂ ਹੈ ਹੀ ਹੈ ਕਿਉਂਕਿ ਉਹ ਸਹੀ ਭਗਤੀ ਟ੍ਰੈਡੀਸ਼ਨ, ਉੱਥੇ ਸਮਾਜ ਨੂੰ ਬਦਲਣ ਵਾਸਤੇ ਵੀ ਉਹਨਾਂ ਨੇ ਬਹੁਤ ਉਪਰਾਲੇ ਕੀਤੇ। ਤਾਂ ਇੱਕ ਸ਼ਬਦ ਆ ਮਨਜੀਤ, ਆਪਾਂ ਵਿਚਾਰ ਨਹੀਂ ਕਰਨਾ ਕਿਉਂਕਿ ਸਮਾਂ ਹੈ ਨਹੀਂ, ਪਰ ਭਗਤ ਰਵਿਦਾਸ ਜੀ ਦਾ, ਗੁਰੂ ਰਵਿਦਾਸ ਜੀ ਦਾ ਇੱਕ ਸ਼ਬਦ ਆ ਜਿਹੜਾ ਕਿ ਤੁਸੀਂ ਕਹਿ ਸਕਦੇ ਅੱਜ ਅਸੀਂ ਨਾ ਖਾਲਿਸਤਾਨ ਦੀ ਗੱਲ ਕਰਦੇ ਹਾਂ ਜਾਂ ਖਾਲਸੇ ਰਾਜ ਦੀ ਗੱਲ ਕਰਦੇ ਹਾਂ ਜਾਂ ਅਸੀਂ ਅੱਜ ਹਲੇਮੀ ਰਾਜ ਦੀ ਗੱਲ ਕਰਦੇ ਹਾਂ। ਉਹੋ ਹੀ ਸੰਕਲਪ ਰਵਿਦਾਸ ਜੀ ਨੇ 600 ਸਾਲ ਪਹਿਲਾਂ ਕਹਿਤਾ ਸੀ। ਕਹਿੰਦੇ ਬੇਗਮਪੁਰਾ ਸ਼ਹਿਰ ਕੋ ਨਾਮ ਦੁੱਖ ਅੰਦੋਰ ਨਹੀਂ ਤੇ ਠਾਓ। ਕਹਿੰਦੇ ਵੀ ਇਹ ਬੇਗਮਪੁਰਾ ਗਮੀ ਹੁੰਦੀ ਹੈ ਜਿੱਥੇ ਬਹੁਤ ਸੈਡਨੈਸ ਹੋਵੇ, ਸੋਰੋ ਹੋਵੇ। ਕਹਿੰਦੇ ਮੈਂ ਇੱਦਾਂ ਦਾ ਸ਼ਹਿਰ ਬਣਾਉਣਾ ਚਾਹੁੰਦਾ ਜਿੱਥੇ ਕੋਈ ਗਮੀ ਨਾ ਹੋਵੇ, ਕੋਈ ਲੋਕੀ ਖੁਸ਼ ਹੋਣ। ਇਹ ਉਸ ਸ਼ਹਿਰ ਦਾ ਨਾਂ ਹੈ ਜਿੱਥੇ ਕੋਈ ਇੱਦਾਂ ਦੇ ਦੁੱਖ ਨਾ ਹੋਣ। ਹਾਂਜੀ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਕਹਿੰਦੇ ਵੀ ਉੱਥੇ ਕਿਸੇ ਨੂੰ ਕੋਈ ਤੰਗੀ ਨਹੀਂ ਹੋਣੀ, ਦੁੱਖ ਤਕਲੀਫ ਨਹੀਂ ਹੋਣਾ, ਉੱਥੇ ਕਿਸੇ ਤੋਂ ਨਜਾਇਜ਼ ਰਿਸ਼ਵਤਾਂ ਜੋ ਤਸਵੀਜ਼ ਟੈਕਸ ਨਹੀਂ ਇਕੱਠੇ ਕੀਤੇ ਜਾਣ, ਉੱਥੇ ਕੋਈ ਡਰ ਨਹੀਂ ਹੈਗਾ, ਤਾਂ ਉੱਥੇ ਕੋਈ ਡਿੱਗ ਨਹੀਂ ਸਕਦਾ। ਮੈਂ ਸੋਚਦਾ ਹਾਂ ਵੀ ਅੱਜ ਕਿਸਾਨੀ ਮੋਰਚਾ ਜੋ ਉੱਥੇ ਸ਼ੰਭੂ ਬਾਰਡਰ 'ਤੇ ਕਿਸ ਤਰ੍ਹਾਂ ਉੱਥੇ ਜ਼ੁਲਮ ਕੀਤਾ ਜਾ ਰਿਹਾ, ਅਤੇ ਮੈਨੂੰ ਪੂਰਾ ਯਕੀਨ ਹੈ ਵੀ ਭਗਤ ਗੁਰੂ ਰਵਿਦਾਸ ਜੇ ਹੁੰਦੇ ਅੱਜ ਵੀ ਤੇ ਉਹ ਵੀ ਉਸ ਮੋਰਚੇ ਦੇ ਉੱਪਰ ਖੜੇ ਹੁੰਦੇ ਕਿ ਅਬ ਮੋਹੇ ਖੂਬ ਵਤਨ ਗਏ ਪਾਈ, ਉਹਾਂ ਖੈਰ ਸਦਾ ਮੇਰੇ ਪਾਈ ਰਹਾਓ। ਕਹਿੰਦੇ ਵੀ ਮੈਂ ਇੱਦਾਂ ਦਾ ਇੱਕ ਖੂਬ ਵਤਨ ਹੁੰਦਾ ਸ਼ਹਿਰ ਜਿੱਥੇ ਉੱਥੇ ਖੈਰ ਸਦਾ, ਖੈਰ ਹੁੰਦੀ ਆ ਪੀਸ, ਫਾਰਸੀ ਦਾ ਲਫ਼ਜ਼ ਆ। ਖੈਰਤ ਹੁੰਦੇ ਨਾ ਵੀ ਤੁਹਾਨੂੰ ਸ਼ਾਂਤੀ, ਸੇਫਟੀ, ਖੈਰਤ ਹੁੰਦਾ ਵੀ ਤੁਸੀਂ ਸੇਫ ਆ। ਵੀ ਉੱਥੇ ਮੈਂ ਇਹ ਚਾਹੁੰਦਾ ਵੀ ਉੱਥੇ ਸਾਰੇ ਸੁਰੱਖਿਅਤ ਹੋਣ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਆਹੀ। ਉਹ ਪਰਮਾਤਮਾ ਦਾ ਜਿਹੜਾ ਉੱਥੇ ਰਾਜ ਹੋਣਾ, ਕਿਉਂਕਿ ਹਲੇਮੀ ਰਾਜ ਪਰਮਾਤਮਾ ਦਾ ਰਾਜ, ਉੱਥੇ ਤੀਜਾ, ਕਿਉਂਕਿ ਕਹਿੰਦੇ ਦੋਮ ਨਾ ਸੇਮ ਨਾ ਏਕ ਸੋ ਆਹੀ, ਕੋਈ ਦੂਜਾ ਤੀਜਾ ਨਹੀਂ ਹੋਣਾ, ਉੱਥੇ ਸਾਰੇ ਇੱਕ ਹੋਣੇ ਆ। ਹਾਂਜੀ, ਆਬਾਦਾਨ ਸਦਾ ਮੈਂ ਮਸ਼ਹੂਰ, ਉਹਨਾਂ ਗਨੀ ਬਸੈ ਮਮੂਰ। ਉਸ ਸ਼ਹਿਰ ਦੇ ਵਿੱਚ ਉਹ ਇੱਕ ਮਸ਼ਹੂਰ ਸ਼ਹਿਰ ਹੋਊਗਾ, ਉੱਥੇ ਲੋਕੀ ਅਮੀਰ ਹੋਣਗੇ ਕਿਉਂਕਿ ਜਦੋਂ ਤੁਸੀਂ ਗਰੀਬੀ ਖਤਮ ਕਰ ਦੋਗੇ ਊਚ ਨੀਚ ਨਹੀਂ ਹੋਣਾ, ਫਿਰ ਅਮੀਰੀ ਹੈਗੀ ਆ। ਤਿਉਂ ਤਿਉਂ ਸੈਲ ਕਰੇ ਸਿਉ ਭਾਵੈ,
ਮਹਿਲ ਕੋ ਅਟਕਾਵੇ, ਕਹਿੰਦੇ ਵੀ ਉੱਥੇ ਲੋਕ ਖੁਸ਼ਹਾਲ ਦੇ ਨਾਲ ਤੁਰ ਸਕਦੇ, ਫਿਰ ਸਕਦੇ ਆ, ਕਿਸੇ ਨੂੰ ਕੋਈ ਰੁਕਾਵਟ ਨਹੀਂ ਹੈਗੀ। ਤੇ ਉੱਥੇ ਕਿਸੇ ਨੂੰ ਕੋਈ ਰੁਕਾਵਟ ਨਹੀਂ ਹੈਗੀ। ਜਿੱਦਾਂ ਅੱਜ ਕੱਲ੍ਹ ਤਾਂ ਪੰਜਾਬ ਨੂੰ ਉਧਰ ਵੀ ਬਾਰਡਰ ਤਾਂ ਉਧਰ ਵੀ ਬਾਰਡਰ ਤਾਂ ਇੱਕ ਕਿਸਮ ਦਾ ਪ੍ਰਿਜ਼ਨ ਬਣਾਤਾ ਇਸ ਟਾਈਮ ਤੇ। ਕਹਿ ਰਵਿਦਾਸ ਖਲਾਸ ਚਮਾਰਾ ਜੋ ਹਮ ਸਹਾਈ ਸੋ ਮੀਤ ਹਮਾਰਾ, ਕਹਿੰਦੇ ਮੈਨੂੰ ਤਾਂ ਤੁਸੀਂ ਚਮਾਰ, ਮੈਨੂੰ ਤਾਂ ਤੁਸੀਂ ਇੱਕ ਨੀਵਾਂ ਕਹਿਤਾ, ਪਰ ਕਹਿੰਦਾ ਵੀ ਜਿਹੜਾ ਵੀ ਉਸ ਮੇਰਾ ਸਹਾਈ, ਉਹ ਸਿਟੀਜ਼ਨ ਉਸ ਸ਼ਹਿਰ ਦਾ ਹੋਊਗਾ ਬੇਗਮਪੁਰਾ ਦਾ, ਉਹ ਮੇਰਾ ਯਾਰ ਹੋਊਗਾ। ਸੋ ਇਹ ਇੱਕ ਵਾਰ ਫਿਰ ਆਪਾਂ ਸਾਰੇ ਹੀ ਸੰਗਤਾਂ ਨੂੰ ਲੱਖ ਲੱਖ ਵਧਾਈ। ਜੀ ਜੀ। ਗੁਰੂ ਜਾਂ ਭਗਤ ਆਪਾਂ ਨੂੰ ਕੋਈ ਫਰਕ ਨਹੀਂ ਹੈਗਾ। ਵੈਸੇ ਤਾਂ ਗੁਰੂਆਂ ਨੇ ਤਾਂ ਭਗਤਾਂ ਕੀ ਟੇਕ ਤੋਂ, ਸੰਤਾਂ ਕੀ ਓਟ ਨੂੰ, ਗੁਰੂਆਂ ਨੇ ਤਾਂ ਰਵਿਦਾਸ ਨੂੰ ਆਪਣੇ ਤੋਂ ਵੀ ਉੱਚੀ ਪਦਵੀ ਦੇ ਦਿੱਤੀ ਸੀਗੀ। ਤਾਂ ਇਹਦੇ ਵਿੱਚ ਨਹੀਂ ਆਪਾਂ ਫਸਣਾ, ਕਿਉਂਕਿ ਅਸੀਂ ਤਾਂ ਵੈਸੇ ਤਾਂ ਬਰਾਬਰਤਾ ਦੀ ਗੱਲ ਹੁੰਦੀ ਆ। ਮਨਜੀਤ, ਅੱਜ ਦਾ ਜਿਹੜਾ ਟੌਪਿਕ ਹੈ ਨਾ ਬਹੁਤ ਇੱਕ ਗੰਭੀਰ ਹੈ। ਪਿੱਛੇ ਨਾ ਇੱਕ ਖਬਰ ਆਈ ਸੀ ਵੀ ਪੰਜਾਬ ਦੇ ਵਿੱਚ 75% ਨੌਜਵਾਨ ਨਸ਼ਈ ਆ ਜਾਂ ਡਰੱਗ ਖਾਂਦੇ ਆ। 75%। ਬੜਾ ਡਰ ਲੱਗਦਾ when you think of these statistics, ਹਾਂਜੀ। ਤੇ ਆਪਾਂ ਨੂੰ ਇਹ ਵੀ ਪਤਾ ਵੀ ਦੁਨੀਆ ਭਰ ਦੇ ਵਿੱਚ ਵੀ ਇਹ ਤੁਸੀਂ ਕਹਿ ਸਕਦਾ ਡਰੱਗਸ ਜਾਂ ਐਲਕੋਹਲਿਜ਼ਮ ਵੱਧ ਰਹੀ ਆ। ਖਾਸ ਕਰਕੇ ਕਰੋਨਾ ਵਾਇਰਸ ਤੋਂ ਬਾਅਦ ਕਹਿੰਦੇ ਇੱਕ ਹੋਰ ਵੱਧ ਗਿਆ। I've got some data saying that nearly 300 million people worldwide use drugs. That's a 23% increase on the decade before. ਹਾਂਜੀ। ਤੇ ਇਹ ਵੀ ਮੈਂ ਪੜ੍ਹਿਆ, ਕਹਿੰਦੇ alcohol consumption is also on the rise. So drugs ਦੀ ਵੀ ਹੈਗੀ ਆ। And in fact 6 liters of alcohol are consumed per person globally every year. So it's a huge problem. ਇਹ ਪ੍ਰੋਬਲਮ ਸਾਰੀਆਂ ਕੰਮਾਂ ਵਾਸਤੇ। ਕਈ ਵਾਰੀ ਨਾ ਸਿੱਖ ਅਸੀਂ ਕਹਿੰਦੇ ਜੀ ਅਸੀਂ ਸਿੱਖ ਨਹੀਂ ਖਾਂਦੇ, ਅਸੀਂ ਨਹੀਂ ਨਸ਼ੇ ਖਾਂਦੇ। ਠੀਕ ਹੈ, ਸਾਡੀ ਮਰਿਆਦਾ 'ਚ ਸਿੱਖੀ 'ਚ ਕਿਹਾ ਵੀ ਨਹੀਂ ਖਾਣੇ, ਪਰ ਇਹ ਕਹਿਣਾ ਵੀ ਨਹੀਂ ਹੁਣ ਅਸੀਂ ਕਹਿੰਦੇ ਅਸੀਂ ਸਿੱਖਾਂ ਦੇ ਸਿੱਖ ਕਿਸੇ ਤੇ ਜ਼ੁਲਮ ਨਹੀਂ ਕਰਦਾ, ਪਰ ਇਹਦਾ ਮਤਲਬ ਸਾਡੇ ਘਰਾਂ ਦੇ ਵਿੱਚ ਜ਼ੁਲਮ ਨਹੀਂ ਹੁੰਦਾ। ਸੋ ਦੇਅਰਸ ਅ ਬਿਗ ਡਿਫਰੈਂਸ ਬਿਟਵੀਨ ਵਾਟ ਵੀ ਬਿਲੀਵ ਐਂਡ ਦ ਰਿਐਲਿਟੀ। ਤੇ ਸਾਡਾ ਜਿਹੜਾ ਸ਼ੋਅ ਆ, ਅਸੀਂ ਥੋੜਾ ਜਿਹਾ ਇਹ ਰਿਐਲਿਟੀ ਨੂੰ ਮੋੜੇ, ਕਿਉਂਕਿ ਜੇ ਤੁਸੀਂ ਰਿਐਲਿਟੀ ਵੱਲ ਨਾ ਦੇਖੋਗੇ ਤਾਂ ਤੁਸੀਂ ਇਹਦਾ ਇਲਾਜ ਕਿੱਦਾਂ ਕਰੋਗੇ। ਹਾਂਜੀ। ਆਪਾਂ ਐਕਸਪਲੋਰ ਕਰਨਾ ਅੱਜ ਇਹਦੇ ਕਾਰਨ ਕੀ ਹੈਗੇ। ਵੈਰੀ ਕੰਪਲੈਕਸ ਸੋਸ਼ਲ, ਇਕਨੋਮਿਕ, ਮੈਂਟਲ ਹੈਲਥ, ਹੋਰ ਇਕਨੋਮਿਕ ਕਈ ਹੈਗੇ, ਆਪਾਂ ਸਾਰੇ ਐਕਸਪਲੋਰ ਕਰੂੰਗੇ। ਤੇ ਜਿੱਦਾਂ ਆਪਾਂ ਗੱਲ ਕੀਤੀ ਆ ਵੀ ਸਿਰਫ ਐਲਕੋਹਲ ਦੀ ਇਸ਼ੂ ਨਹੀਂ, ਡਰੱਗਸ ਵੀ ਬਹੁਤ ਵੱਡਾ ਇਸ਼ੂ ਹੈਗਾ। ਤੇ ਸਾਡੇ 3 ਜਿਹੜੇ ਗੈਸਟ ਆ, ਤਿੰਨੇ ਹੀ ਇਸ ਫੀਲਡ ਦੇ ਵਿੱਚ ਕਾਫੀ ਹੁਣ ਮਿਹਨਤ ਕਰਦੇ। ਤਾਂ ਇੱਕ ਹੋਰ ਆਪਾਂ ਅੱਜ ਪ੍ਰੋਗਰਾਮ ਜਿੱਥੇ ਇਸ ਚੀਜ਼ ਨੂੰ, ਇਸ਼ੂ ਨੂੰ ਫੜਨਾ, ਡਰੱਗਸ ਐਂਡ ਐਲਕੋਹਲ ਅਬਿਊਜ਼ ਜਾਂ ਐਡਿਕਸ਼ਨ, ਪਰ ਆਪਾਂ ਇਹਦੇ ਨਾਲ ਗੁਰਮਤ ਆਪਾਂ ਨੂੰ ਕਿੱਦਾਂ ਇਹਦੇ ਲਈ ਸਿਹਤ ਦੇ ਸਕਦੀ, ਗੁਰਮਤ ਤੋਂ ਆਪਾਂ ਕਿੱਦਾਂ ਫਿਲਾਸਫੀ ਲੈ ਕੇ ਸਿੱਖ ਸਕਦੇ, ਔਰ ਇਹਦਾ ਹੱਲ ਕੀ ਹੋ ਸਕਦਾ। ਹਾਂਜੀ। ਸੋ ਸਾਡੇ 3 ਗੈਸਟ, ਆਈ ਥਿੰਕ ਵੀ ਸ਼ੁਡ ਇੰਟਰੋਡਿਊਸ ਆਵਰ ਗੈਸਟ। ਜੀ ਬਿਲਕੁਲ। ਹਾਂਜੀ। ਸੋ ਸਭ ਤੋਂ ਪਹਿਲਾਂ ਮੇਰੇ ਇਮੀਡੀਏਟਲੀ ਮਾਈ ਰਾਈਟ ਮੇਰਾ ਸਾਡੇ ਛੋਟਾ ਭਰਾ ਹੀ ਮੈਂ ਕਹਿ ਸਕਦਾ, ਕਮਲਦੀਪ ਸਿੰਘ ਸਮਰਾ। I mean that as well, ਸਾਡੇ ਰਿਸ਼ਤੇਦਾਰੀਆਂ ਚੋਂ। ਹਾਂਜੀ। ਹੀ ਇਜ਼ ਅ ਪੁਲਿਸ ਆਫਿਸਰ, ਫਾਊਂਡਰ ਆਫ ਦ ਵੈਸਟ ਮਿਡਲੈਂਡ ਸਿੱਖ ਪੁਲਿਸ ਐਸੋਸੀਏਸ਼ਨ। And ਇਹਨਾਂ ਦੀ ਜਿਹੜੀ ਸਪੈਸ਼ਲ ਇੰਟਰਸਟ ਹੈਗੀ ਆ ਔਨ alcohol addiction abuse and also violence towards women। ਇਹਨਾਂ ਦੇ ਨਾਲ ਹੀ ਜਜ਼ ਸਿੰਘ ਰਾਏ। Jaz is a British aerospace engineer by trade, but he's the founder of the Sikh Recovery Network. And Jaz ਦੇ ਨਾਲ ਹੀ ਸਾਡੇ ਗੁੱਡ ਭਾਈ ਤਰਸੇਮ ਸਿੰਘ ਖਾਲਸਾ। ਭਾਈ ਤਰਸੇਮ ਸਿੰਘ ਜੀ IT specialist ਹੈਗੇ ਆ, and he's serving the community on many fronts, and he's involved with the Sikh Recovery Network. ਤੇ ਇੱਕ ਦੇ ਦੱਸਦੇ ਨਹੀਂ ਹੈਗੇ, ਪਰ ਜਿਹੜੀ ਸਿੱਖੀ ਟੂ ਦ ਮਾਰਕਸ ਗੁਰਬਾਣੀ ਸਰਚ ਇੰਜਨ ਆ, ਉਹ ਵੀ ਇਹਨਾਂ ਨੇ ਉਹ ਤੁਸੀਂ ਕਹਿੰਦੇ ਮੁੱਢਲੇ ਔਨ ਦ ਕ੍ਰੀਏਟਰਸ ਆਫ ਦੈਟ ਐਸ ਵੈਲ। ਸੋ ਤਿੰਨੇ ਵੀਰਾਂ ਨੂੰ ਅਸੀਂ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਸਟ ਮੈਂ ਤੁਹਾਡੇ ਤੋਂ ਸਟਾਰਟ ਹੁੰਦੇ ਆ। ਜਿੱਦਾਂ ਥੋੜਾ ਸਾਨੂੰ ਦੱਸੋ ਸਿੱਖੀ ਰਿਕਵਰੀ ਨੈਟਵਰਕ ਬਾਰੇ, ਤਾਂ ਤੁਸੀਂ ਆਪਣੇ ਕੰਮ ਬਾਰੇ ਵੀ ਥੋੜਾ ਜਿਹਾ ਇਹਦੇ ਬਾਰੇ ਜ਼ਿਕਰ ਕਰਿਓ। ਸਭ ਤੋਂ ਪਹਿਲਾਂ ਮੈਂ ਤੁਹਾਡਾ ਤਾਂ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਨੂੰ ਇਹ ਮੌਕਾ ਦਿੱਤਾ, ਅਤੇ ਚੈਨਲ ਦੇ ਮਾਲਕਾਂ ਦਾ ਵੀ, ਕਿਉਂਕਿ ਇਹ ਵਿਸ਼ਾ ਜਿਹੜਾ ਆ ਬਹੁਤ ਗੰਭੀਰ ਵਿਸ਼ਾ ਆ, ਅਤੇ ਇਕੱਲੇ ਸਿੱਖਾਂ 'ਤੇ ਨਹੀਂ, ਇਹ ਤਕਰੀਬਨ ਸਾਰੇ ਸੰਸਾਰ ਦੇ ਵਿੱਚ ਇਹ ਬਿਮਾਰੀ ਫੈਲੀ ਹੋਇਆ। ਸਿੱਖ ਰਿਕਵਰੀ ਨੈਟਵਰਕ ਇੱਕ ਨਸ਼ਾ ਛਡਾਓ ਸੰਸਥਾ ਆ, ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਸ ਢੰਗ ਤਰੀਕਿਆਂ ਦੇ ਨਾਲ ਅਸੀਂ ਨਸ਼ੇ ਛੱਡੇ ਆ, ਅਤੇ ਉਹ ਤਰੀਕੇ ਅਸੀਂ ਅਪਣਾ ਕੇ ਕਿ ਹੋਰਨਾਂ ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ ਵੀ ਉਹ ਤਰੀਕੇ ਦੱਸ ਕੇ ਅਸੀਂ ਉਹਨਾਂ ਨੂੰ ਵੀ ਇੱਕ ਸਾਫ਼ ਸੁਥਰੀ ਜ਼ਿੰਦਗੀ ਜਿਉਣ ਦੀ
ਕੋਸ਼ਿਸ਼ ਉਹਨਾਂ ਲਈ ਕਰੀਏ। ਸੋ ਸਿੱਖ ਰਿਕਵਰੀ ਨੈਟਵਰਕ ਦਾ ਜਿਸ ਤਰ੍ਹਾਂ ਪਹਿਲਾ ਲਫ਼ਜ਼ ਜਿਹੜਾ ਸਿੱਖ ਆ ਹੈ ਨਾ, ਸਿੱਖ ਰਿਕਵਰੀ ਨੈਟਵਰਕ, ਜਦੋਂ ਮੈਂ ਨਸ਼ੇ ਛੱਡੇ, ਸ਼ਰਾਬ ਛੱਡੀ ਸੀਗੀ 2009 ਦੇ ਵਿੱਚ, ਅਤੇ ਮੈਂ ਆਲਕੋਹਲਿਕਸ ਐਨੋਨਿਮਸ ਮੀਟਿੰਗਾਂ 'ਚ ਜਾਣ ਲੱਗਾ, ਅਤੇ ਉਹਦੇ ਵਿੱਚ ਜਿਹੜੇ ਸਾਡੇ ਪੰਜਾਬੀ ਭੈਣ ਭਰਾ ਸੀਗੇ, ਕਿਉਂਕਿ ਮੇਰਾ ਗੁਰਦੁਆਰੇ ਨਾਲ ਸੰਬੰਧ ਸੀਗਾ, ਅਤੇ ਉਹਨਾਂ ਨੇ ਮੈਨੂੰ ਕਈਆਂ ਨੇ ਅਪਰੋਚ ਕੀਤੀ। ਉਹ ਕਹਿੰਦੇ ਵੀ ਜਸ ਸਾਡੇ ਗੁਰਦੁਆਰਿਆਂ 'ਚ ਕਿਉਂ ਨਹੀਂ ਇਹ ਮੀਟਿੰਗਾਂ ਹੋ ਸਕਦੀਆਂ, ਕਿਉਂਕਿ ਤਕਰੀਬਨ 75 ਤੇ 80% ਜੇ ਆਲਕੋਹਲਿਕਸ ਐਨੋਨਿਮਸ ਦੀਆਂ ਮੀਟਿੰਗਾਂ ਚਰਚਾਂ ਦੇ ਵਿੱਚ ਜਾਂ ਚਰਚਾਂ ਦੇ ਹਾਲਾਂ ਦੇ ਵਿੱਚ ਹੁੰਦੀਆਂ ਆ। ਸੋ ਆਪਣੇ ਜਿਹੜੇ ਭੈਣ ਭਰਾ ਸੀਗੇ ਉਹ ਚਾਹੁੰਦੇ ਸੀ ਗੁਰਦੁਆਰੇ ਅਸੀਂ ਬਹਿ ਕੇ ਮੀਟਿੰਗਾਂ ਕਰੀਏ। ਤਾਂ ਮੈਂ ਪਹਿਲਾਂ ਵੀ ਕਹਿੰਦਾ ਮੈਂ ਡਰਦਾ ਆਪਣੇ ਗੁਰਦੁਆਰਾ ਸਾਹਿਬ ਗਏ, ਗੁਰੂ ਅਰਜਨ ਦੇਵ ਗੁਰਦੁਆਰਾ, ਉੱਥੇ ਦੇ ਮੌਜੂਦਾ ਪ੍ਰਧਾਨ ਸਰਦਾਰ ਮੇਜਰ ਸਿੰਘ ਖਾਕ, ਉਹਨੂੰ ਮੈਂ ਬੇਨਤੀ ਕੀਤੀ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਬਹਿ ਸਕਦੇ ਆ। 2016 ਤੁਸੀਂ ਇਹ ਮੀਟਿੰਗਾਂ ਸ਼ੁਰੂ ਕੀਤੀਆਂ, ਅਤੇ ਮਹਾਰਾਜ ਦੀ ਕਿਰਪਾ ਇਹ ਸਾਊਥ ਹਾਲ ਵਾਲੇ ਦੀਆਂ ਸੰਗਤਾਂ ਨੇ ਵੀ ਦੇਖੀਆਂ, ਉਹਨਾਂ ਨੇ ਅਪਰੋਚ ਕੀਤੇ, ਅਤੇ ਸਿੰਘ ਸਭਾ ਉੱਥੇ ਇਹ ਮੀਟਿੰਗਾਂ ਸ਼ੁਰੂ ਕੀਤੀਆਂ। ਉਹ ਤੋਂ ਬਾਅਦ ਬਰਮਿੰਘਮ, ਲੈਸਟਰ, ਕਵੈਂਟਰੀ ਸ਼ੁਰੂ ਹੋਈਆਂ। ਪਰ ਇੱਕ ਚੀਜ਼ ਹੋਰ ਸੀਗੀ, ਉਹਨਾਂ ਨੇ ਜਿੱਥੇ ਅਸੀਂ ਗੁਰਦੁਆਰੇ ਮੀਟਿੰਗਾਂ ਕਰਦੇ, ਬਹੁਤ ਸਾਰੇ ਸਿੱਖੀ ਨਾਲ ਜੁੜਨਾ ਚਾਹੁੰਦੇ ਸੀਗੇ, ਹੈ ਨਾ, ਸਿੱਖੀ ਤੋਂ ਦੂਰ ਹੋ ਗਏ ਸੀਗੇ। ਮੈਂ ਵੀ ਬੇਸ਼ੱਕ ਗੁਰਦੁਆਰੇ ਜਾਂਦਾ ਸੀਗਾ, ਸਿੱਖੀ ਤੋਂ ਬਹੁਤ ਦੂਰ ਸੀਗਾ ਮੈਂ। ਸੋ ਬਹੁਤ ਸਾਰੇ ਸਿੱਖੀ ਨਾਲ ਜੁੜਨਾ ਚਾਹੁੰਦੇ ਸੀਗੇ। ਮਹਾਰਾਜ ਦੀ ਕਿਰਪਾ ਹੋਈ ਸਾਡੇ ਨਾਲ, ਭਾਈ ਤਰਸੇਮ ਸਿੰਘ ਵਰਗੇ, ਭਾਈ ਕਮਲਦੀਪ ਸਿੰਘ, ਉਹਨਾਂ ਨੇ ਸਾਨੂੰ ਇਹਨਾਂ ਦੇ ਨਾਲ ਕੋਵਿਡ ਦੇ ਵਿੱਚ ਸਾਡਾ ਮੁਲਾਕਾਤ ਹੋਈ ਇਹਨਾਂ ਦੇ ਨਾਲ, ਅਤੇ ਇਹਨਾਂ ਨੇ ਇਹ ਭਰੋਸਾ ਦਵਾਇਆ ਸਾਨੂੰ ਕਿ ਅਸੀਂ ਤੁਹਾਡੇ ਨਾਲ ਇਹ ਸੇਵਾ ਕਰਾਂਗੇ। ਸੋ ਮੈਂ ਇਹਨਾਂ ਦਾ ਵੀ ਧੰਨਵਾਦੀ ਹਾਂ, ਕਿਉਂਕਿ ਜਿਹੜੀ ਸਿੱਖੀ ਪੱਖੋਂ ਮੇਰੇ 'ਚ ਉਨੀ ਸਮਰੱਥਾ ਹੈ ਨਹੀਂ ਜਾਂ ਇੰਨਾ ਗਿਆਨ ਹੈ ਨਹੀਂ ਮੈਂ ਸਿੱਖੀ ਦਾ ਦੱਸ ਸਕਾਂ। ਜਿਹੜਾ ਮੈਂ ਆਪਣੇ ਪਿੰਡੇ ਦਰਦ ਹੰਢਾਇਆ ਨਸ਼ਿਆਂ ਕਰਕੇ, ਉਹ ਮੈਂ ਦੱਸ ਸਕਦਾ ਹਾਂ, ਹੈ ਨਾ, ਅਤੇ ਦੂਜਿਆਂ ਨੂੰ ਹੌਸਲਾ ਦੇ ਸਕਦਾ ਹਾਂ ਕਿ ਮੈਂ ਕਿੱਦਾਂ ਨਸ਼ੇ ਛੱਡੇ ਆ। ਪਰ ਜਿਹੜੇ ਸਿੱਖੀ ਨਾਲ ਜੁੜਨਾ ਚਾਹੁੰਦੇ ਆ, ਅਤੇ ਉਹ ਇਹ ਮੇਰੇ ਭੈਣ ਭਰਾ ਹੈਗੇ ਆ ਇਹਨਾਂ ਵਰਗੇ, ਅਤੇ ਹੋਰ ਵੀ ਸਾਡੇ ਨਾਲ ਜਿਹੜੇ ਅੰਮ੍ਰਿਤਧਾਰੀ ਆ ਜੁੜੇ ਆ, ਅਤੇ ਉਹ ਵੀ ਸਾਡਾ ਸਹਿਯੋਗ ਦਿੰਦੇ। ਤੁਸੀਂ ਜਿੱਦਾਂ ਹੁਣ ਤੁਸੀਂ ਓਪਨਲੀ ਮੀਡੀਆ ਦੇ ਵਿੱਚ ਸਾਰੀ ਪਾਸੇ ਤੁਸੀਂ ਆਪਣੇ ਜੀਵਨ ਦੇ ਬਾਰੇ ਵੀ ਦੱਸਦੇ ਆ ਵੀ ਤੁਸੀਂ ਕਿੱਦਾਂ ਜੋ ਤੁਹਾਡੇ ਨਾਲ ਹਾਲਾਤ ਹੋਈ ਆ, ਤਾਂ ਪਰ ਕੀ ਆਪਣੇ ਕਮਿਊਨਿਟੀ ਦਾ ਵੀ ਆਪਾਂ ਇੱਕ ਸ਼ਰਮ ਮੰਨਦੇ ਆ, ਹੈ ਨਾ, ਵੀ ਆਪਣਾ ਦਿਲ ਖੋਲਣਾ ਜਿਹੜਾ ਆਪਣਾ ਪਰਿਵਾਰ ਦੀ ਬੇਇੱਜ਼ਤੀ ਹੋ ਗਈ, ਸਾਡੀ ਬੇਇੱਜ਼ਤੀ ਹੋਈ, ਸਾਡੀ। ਹੁਣ ਤੁਸੀਂ ਇਹ ਜਿਹੜੀ ਸ਼ਰਮ ਕਿੱਦਾਂ ਲਾਈ ਕਿੱਦਾਂ ਆ, ਕਿਉਂਕਿ ਬਹੁਤੇ ਲੋਕ ਬਹੁਤ ਔਖਾ ਆ ਗੱਲ ਕਰਨੀ, ਸ਼ਰਮ ਕਰਕੇ ਹੀ ਨਹੀਂ ਮੋਰੇ ਆਉਂਦੇ। ਸ਼ਰਮ ਭਾਜੀ ਲਾਣੀ ਪੈਂਦੀ ਆ, ਜੇ ਮੈਂ ਨਾ ਲਾਦਾ ਤਾਂ ਮੈਂ ਉਹਨੂੰ ਭਾਵੇਂ ਸ਼ਾਇਦ ਮਰਿਆ ਹੁੰਦਾ, ਕਿ ਮੈਂ ਲਕੋਈ ਜਾਣਾ ਸੀ। ਜਿਗਰਾ ਕਿੱਦਾਂ ਪਿਆ ਜਿੱਦਾਂ ਮੈਨੂੰ ਐਵੇਂ ਕਹਿੰਦਾ, ਮੈਨੂੰ ਮੇਰਾ ਤਕਰੀਬਨ ਸਾਰੇ ਡਰਬੀ ਦੇ ਵਿੱਚ ਮੈਂ ਰਹਿੰਦਾ, ਬਚਪਨ ਤੋਂ ਹੀ ਮੇਰਾ ਉੱਥੇ ਜਨਮ ਹੋਇਆ ਸੀਗਾ, ਅਤੇ ਜਦੋਂ ਮੈਂ ਸ਼ਰਾਬ ਮੇਰੀ ਵੱਧ ਗਈ ਸੀਗੀ ਸਾਰਿਆਂ ਨੂੰ ਪਤਾ ਲੱਗ ਗਿਆ ਸੀਗਾ। ਬੇਸ਼ੱਕ ਮੈਂ ਵੀ ਲੁਕਾਉਂਦਾ ਸੀਗਾ, ਮੇਰੇ ਮਾਪੇ, ਮੇਰੀ ਮਦਰ, ਭੈਣਾਂ ਭਰਾ ਵੀ ਉਹ ਝੂਠ ਬੋਲਦੇ ਸੀਗੇ ਕਿ ਠੀਕ ਆ। ਸਾਰੇ ਇਸ ਗੱਲੋਂ ਸ਼ਰਮ ਮੰਨਦੇ ਹਨ, ਮਹਿਸੂਸ ਕਰਦੇ ਆ, ਹੈ ਨਾ। ਜੇ ਕੋਈ ਹੋਰ ਬਿਮਾਰੀ ਹੁੰਦੀ ਪਰਿਵਾਰ ਕਹਿੰਦਾ ਸਾਡੀ ਗੱਲ ਬਾਹਰ ਨਿਕਲਿਆ। ਪਰ ਮੈਂ ਦੇਖਿਆ ਜਦ ਤੁਹਾਡੀ ਮੰਮੀ ਜਿੱਦਾਂ ਆਪਾਂ ਪਿੱਛੇ ਗਏ ਸੀਗੇ, ਉਹ ਅੰਮ੍ਰਿਤਧਾਰੀ ਵੀ ਹੈਗੀ ਮੰਮੀ, ਔਰ ਉਹ ਫਿਰ ਵੀ ਪੁੱਤ ਨੂੰ ਪਿਆਰ ਕਰਦੀ ਪੁੱਤ ਦੇ ਨਾਲ। ਬੇਸ਼ੱਕ ਉਹਨੇ ਬਹੁਤ ਕੁਛ ਦੁੱਖ ਦੇਖਿਆ, ਪਰ ਉਹ ਕਹਿੰਦੇ ਮੈਨੂੰ ਮੇਰੀ ਅਰਦਾਸਾਂ ਹੀ ਗੁਰੂ ਮੇਰੀ ਅਰਦਾਸਾਂ ਹੀ ਪੂਰੀਆਂ ਕਰੀ ਜਾਂਦੇ। ਨਹੀਂ ਸਹੀ ਗੱਲ ਹੈ। ਮੁੰਮ ਹਜੇ ਵੀ ਕਹਿੰਦੇ ਵੀ ਮੁੰਮ ਤਾਂ ਹਜੇ ਵੀ ਯਕੀਨ ਨਹੀਂ ਕਰਦੇ। ਉਹਨਾਂ ਨੂੰ ਮੇਰੇ ਖਿਆਲ ਮੇਰੇ ਤਕਰੀਬਨ ਸਾਰੀ ਫੈਮਿਲੀ ਨੂੰ, ਮੇਰੀ ਦਾਦੀ ਵੀ ਹਜੇ ਹੈਗੀ ਆ, ਅਤੇ ਉਹਨਾਂ ਨੂੰ ਆਸ ਨਹੀਂ ਸੀਗੀ ਕਿ ਮੈਂ ਬਚ ਜਾਣਾ। ਉਹਨਾਂ 'ਤੇ ਇਹੀ ਸੀਗਾ ਕਿ ਸਾਰੇ ਪਾਸੇ ਉਹਨਾਂ ਨੇ ਦੇਖ ਲਿਆ ਸੀਗਾ, ਅਤੇ ਮੈਂ ਨਹੀਂ, ਇਹ ਤਾਂ ਮਹਾਰਾਜ ਦੀ ਕਿਰਪਾ ਹੋਈ ਆ, ਅਤੇ ਮੈਂ ਸਹੀ ਰਸਤੇ ਪੈ ਗਿਆ। ਪਰ ਜਿੰਨਾ ਚਿਰ ਇੱਕ ਬੰਦਾ ਨਾ ਆਪ ਬਹੁਤ ਸਾਰੇ, ਜਦੋਂ ਮੈਂ ਪਹਿਲਾਂ ਸਟੇਜਾਂ 'ਤੇ ਬੋਲਣ ਲੱਗਾ, ਗੁਰਦੁਆਰਿਆਂ 'ਤੇ ਜਾ ਕੇ, ਚੈਨਲਾਂ 'ਤੇ, ਮੈਨੂੰ ਇੱਕ ਮੇਰਾ ਦੋਸਤ ਹੈ ਬਚਪਨ ਤੋਂ, ਅੰਮ੍ਰਿਤਧਾਰੀ ਹੈ ਸਿੰਘ, ਰਾਈਟ, ਉਹਨੂੰ ਮੈਨੂੰ ਘਰ ਆ ਕੇ ਮੈਂ ਘਾਹ ਕੱਟਦਾ ਸੀਗਾ, ਅਤੇ ਉਹਨੇ ਗੱਡੀ ਖੜੀ ਕੀਤੀ ਅਤੇ ਗੱਲਾਂ ਕਰਦੇ, ਉਹ ਕਹਿੰਦਾ ਜਦ ਕਹਿੰਦਾ ਥੋੜ੍ਹੀ ਬਹੁਤੀ ਸ਼ਰਮ ਤਾਂ ਕਰ। ਮੈਂ ਕਿਹਾ ਸਿੰਘ ਕਿਉਂ? ਕਹਿੰਦਾ ਵੀ ਤੂੰ ਕਿਉਂ? ਕਹਿੰਦਾ ਚੈਨਲ 'ਤੇ ਜਾ ਕੇ ਆਪਣੀ ਦੱਸਣਾ। ਮੈਂ ਕਿਹਾ ਵੀ ਜਿੱਦਣ ਮੈਂ ਸ਼ੌਪ ਨੂੰ ਜਾਂਦਾ ਸੀਗਾ ਬੋਤਲ ਲੈਣ, ਸਮਰ ਦੇ ਦਿਨਾਂ ਦੇ ਵਿੱਚ ਗੋਡਿਆਂ ਤੱਕ ਕੋਟ ਪਾਇਆ ਹੁੰਦਾ ਸੀਗਾ, ਉਹਦੇ ਲਕੋਕ, ਮੈਂ ਕਿਹਾ ਜੇ ਉਦੋਂ ਨਹੀਂ ਸੀ ਸ਼ਰਮ, ਅਤੇ ਹੁਣ ਮੈਨੂੰ ਕਹਦੇ ਹੁਣ ਤਾਂ, ਹੈ ਨਾ। ਜੇ ਮੈਂ ਸ਼ਰਮ ਯਾਰ ਨਾ ਲਾਦਾ, I genuinely believe I would be dead by now. I wouldn't be here today. Absolutely. ਸੋ ਇਹ ਵੀ ਇੱਕ ਜਿਗਰਾ ਪੈਂਦਾ ਆ ਜਿਹੜੀ ਤੁਸੀਂ ਇਹ ਗੱਲ ਕਰਨੀ, ਕਿਉਂਕਿ ਇਹ ਹੌਸਲੇ ਨਾਲ ਕਰ ਹੁੰਦੀ ਹੈ, ਨਹੀਂ ਤਾਂ ਆਮ ਬੰਦੇ ਤੋਂ ਕਰਨੀ ਹੁੰਦੀ। ਸੋ ਤੁਹਾਡਾ ਬਹੁਤ ਇਹਦੇ 'ਚ ਚੰਗੀ ਗੱਲ ਹੈ। ਸੋ ਕਮ ਸਿੰਘ, ਮੈਂ ਤੁਹਾਡੇ ਵੱਲ ਆਉਣਾ ਆ, ਜਿੱਦਾਂ how and why did you got involved in this work? Okay. So you constantly look at problems, like जो कौम की problem हैगी है ना, and alcohol is a big issue that we're aware of. And मेरे वर्गा सोचा कि किसी बीमारी हैगी शराब दी है ना, इन्होंने रूल्स बंद करके 2 दिन रहने दो, है ना, that's the typical thing. You think like you lock the door, leave them there, है ना, आपे फिर उतर जूगी, but that can actually kill people in alcohol, है ना, like you can kill somebody.
So even with the understanding of being a police officer, I've got nearly 20 years in service. So my understanding was, I understand we deal with drunk people, and So that was your field, sort of? No, just general policing. Oh, right, in general okay. policing, you know, you go to someone's house where there's alcohol issues, Yeah. and ਫਿਰ ਸਾਨੂੰ ਹੁੰਦਾ ਕਿ ਪਤਾ ਹੀ ਆ ਕਿ you know a problem What's ਕਿੱਥੇ going on? ਦੂਰ ਆ. Yeah. But without going into too much detail, as a family member, ਉਹਨਾਂ ਨੂੰ ਵੀ ਰੋਗ ਲੱਗਿਆ ਸੀਗਾ ਸ਼ਰਾਬ ਦਾ. ਹਾਂਜੀ, ਤਾਂ ਫਿਰ ਉਹ ਆਪਾਂ ਦੇਖਿਆ ਫਿਰ ਇਹਨੂੰ ਕਿ ਆਪਾਂ you know ਇਹ ਮਦਦ ਕਿੱਦਾਂ ਕਰੀਏ. ਫਿਰ ਜੱਜ ਨਾਲ ਕੰਟੈਕਟ ਕੀਤਾ, ਫਿਰ ਜਦੋਂ ਜੱਜ ਆਇਆ ਇਹਨੇ ਸਾਥ ਦੇ ਦਿੱਤਾ, ਫਿਰ ਉੱਥੋਂ ਸਾਨੂੰ ਸਿੱਖਿਆ ਹੋਈ ਕਿ ਆ ਪ੍ਰੋਬਲਮ ਤਾਂ ਕਾਫੀ ਵੱਡੀ ਆ. ਤਾਂ ਆਪਾਂ ਦੇਖਦੇ ਹਾਂ ਕੋਈ ਬਾਹਰਲਾ ਕੋ ਆ ਕੇ ਕੋਈ ਮਦਦ ਕਰੇ, ਹਾਂਜੀ, ਪਰ ਹੈਗੀ ਪ੍ਰੋਬਲਮ ਸਾਡੀ ਆ, ਸਾਡੀ ਕਮਿਊਨਿਟੀ ਦੀ। ਹਾਂਜੀ, ਤਾਂ ਪ੍ਰੋਬਲਮ ਵੀ ਨਹੀਂ ਇਦਾਂ ਕਿ ਅੱਜ ਕੱਲ੍ਹ ਦੀ ਪ੍ਰੋਬਲਮ ਆ, ਬਹੁਤ ਚਿਰ ਦੀ ਪ੍ਰੋਬਲਮ ਆ, ਪਰ ਆਪਾਂ ਕਦੀ ਇਹਨੂੰ ਧਿਆਨ ਹੀ ਨਹੀਂ ਇਹਦੇ ਦਿੱਤਾ। ਗੱਲ ਨਹੀਂ ਕੀਤੀ ਕਦੇ। ਹਾਂਜੀ, ਤਾਂ ਫਿਰ ਆਪਾਂ ਫਿਰ ਜੱਜ ਨਾਲ ਵੀ ਗੱਲਾਂ ਕੀਤੀਆਂ ਕਿ ਆਪਾਂ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਜੇ ਤੂੰ ਠੀਕ ਹੈ ਤੂੰ ਸੇਵਾ ਕਰ ਰਿਹਾ ਆ, ਪਰ ਇਹ ਤੋਂ ਵੀ ਹੋਰ ਸਾਨੂੰ ਕਰਨਾ ਚਾਹੀਦਾ, ਕਿਉਂਕਿ the problem is massive. It's a big issue, yeah. And it's like, you know, if I give you an example of like, you know, dealing with people with alcohol, ਜਿੱਦਾਂ ਕਸਟਡੀ ਬਲਾਕ ਵਿੱਚ ਨਾ ਜਦੋਂ ਕੋਈ ਡਰਿੰਕ ਡਰਾਈਵਿੰਗ ਦਾ ਕੋਈ ਆਵੇ, ਖਾਸ ਸਾਡੇ ਕਈ you know ਸਾਡੇ ਬਹੁਤ ਹੁੰਦੇ ਆ ਡਰਿੰਕ ਡਰਾਈਵਰਸ ਹੈ ਨਾ, ਪੰਜਾਬੀ ਸਿੱਖ ਹੈ ਨਾ, ਤਾਂ ਉਹ ਜਦੋਂ ਆਉਂਦੇ ਹੈ ਨਾ ਤਾਂ ਉਹ ਜਿੱਦਾਂ ਦਿਲ ਨੂੰ ਹੁੰਦਾ ਕਿ ਯਾਰ ਆਪਣਾ ਬੰਦਾ ਆ ਗਿਆ ਇੱਥੇ ਨਾ, ਪਰ ਉਹ ਫਿਰ ਦੇਖ ਕੇ ਹੈਰਾਨ ਕਿਆ ਹੁੰਦੀ ਕਿ the type of attitude they have, ਹੈ ਨਾ। ਹੁਣ ਜਾਤ ਦੀ ਤੁਸੀਂ ਗੱਲ ਕੀਤੀ, ਭਗਤ ਵੀ ਦੱਸਦੀ ਹੈ ਨਾ, ਕਈ ਵਾਰੀ ਹੋਇਆ ਕਿ ਆਪਣੇ ਜੱਟ ਆ ਕੇ ਨਾ ਬੜਕਾ ਮਾਰਦੇ ਆ ਕਸਟੀ ਜਾ ਕੇ, ਮੈਂ ਬੋਤਲ ਪੂਰੀ ਪੀ ਕੇ ਆਇਆ, ਜਾਂ ਕੋਈ ਬਹਾਦਰੀ ਪ੍ਰਾਊਡ ਹੁੰਦੇ ਆਪਣੇ ਆਪ ਹੈ ਨਾ। and there's so many times there's ਇੱਕ ਸੀਗਾ, I mean it's ਮੇਰੇ ਸਾਹਮਣੇ ਉਹ ਪੱਗ ਆਪ ਲਾ ਕੇ ਸਿੱਟੀ really across the custody block. What a disrespect. Right, so the issue is massive, and I think one of the instance which I remember, and we went to an incident of domestic violence, because ਜਿਹੜੀ alcohol ਦੀ ਆਪਾਂ ਗੱਲ ਕਰਦੇ ਨਾ, ਇਹਦੇ ਨਾਲ ਹੋਰ ਬਹੁਤ ਮਸਲੇ ਹੁੰਦੇ ਆ, ਬਹੁਤ ਜ਼ਿਆਦਾ ਲਿੰਕ ਹੁੰਦੇ ਆ, ਹੈ ਨਾ। So like with domestic violence and ਹੁਣ ਚੋਰੀ ਚਾੜੀ ਵੀ is one, there's a lot. And I remember going to a job and a domestic violence, ਹੈ ਨਾ, ਉੱਥੇ ਪਹੁੰਚੇ ਜਾਂ ਜੋ ਰੋਡ ਕੀਤੀ, ਉਹ ਆਪਣਾ ਮੁੰਡਾ ਸੀਗਾ, ਉਹ ਬਾਹਰ ਨਿਕਲਿਆ, ਕਹਿੰਦਾ ਮੈਂ ਅੱਕਿਆ ਪਿਆ, ਹੈ ਨਾ। ਤਾਂ ਮੈਂ ਕਿਹਾ ਕੀ ਹੋਇਆ, my colleague went inside, ਮੈਂ ਉਹਨਾਂ ਗੱਲ, ਉਹ ਕਹਿੰਦਾ ਮੈਂ ਸਾਰੀ ਦਿਹਾੜੀ ਕੰਮ ਤੇ ਜਾਂਦਾ ਆ, ਟੈਕਸੀ ਚਲਾਉਂਦਾ ਸੀ ਨਾ, ਕਹਿੰਦਾ ਟੈਕਸੀ ਚਲਾਉਂਦਾ, ਜਦੋਂ ਘਰ ਜਾਂਦਾ ਉਹ ਕਹਿੰਦਾ ਘਰ ਵਾਲੀ ਦੀ ਪੀਤੀ ਹੁੰਦੀ ਆ, ਫਿਰ ਕਲੇਸ਼ ਕਰਕੇ ਫਿਰ ਮੈਨੂੰ ਕੁੱਟਦੀ ਆ, ਘਰ ਵਾਲੀ ਉਹਨੂੰ ਕੁੱਟਦੀ ਆ, ਉਹ ਪਿੰਦੀ ਆ, ਹੈ ਨਾ। ਇਹ ਇਦਾਂ ਹੁੰਦਾ this is something, because I've worked in this field myself. So these misconceptions we have ਨੇ ਕਿ ਆਦਮੀ ਪੀਂਦਾ, and that's a problem, ਮਰਦਾਂ ਦੀ ਬਿਮਾਰੀ ਹੈ ਨਾ। So it is an eye open for me, ਹੈ ਨਾ। ਘਰ ਨਿਆਣੇ ਵੀ ਘਰ ਛੋਟੇ ਸੀਗੇ, so it makes you realize, you know, there's been a number of incidents that make me realize actually it's a huge problem, and why we wait for, you know, and there's an organisation that did some field work in Birmingham, and you know what they found was in Sandwell, in Birmingham, that the Punjabi Sikhs were the highest amount of people are coming into the NHS with alcohol-related diseases. So this organisation did a report on it, and as a result of the report, they got some funding. But ये funding है, ये पैसा मिलता, it doesn't get, उसे London ये लोना चाहिए था, right? So a lot of these masala we have in the community now, we look at others to say कोई हालत है, it's a problem that we understand, and we need to be actually doing something ourselves. Where does the root starts from? This alcohol. That's ਜੜ ਕੀ ਕਿੱਥੋਂ ਸ਼ੁਰੂ ਹੋਈ ਹੈ? ਆਪਾਂ ਕਈ ਵਾਰੀ ਬਹੁਤ ਛੇਤੀ ਕਹਿੰਦੇ ਕਿ trauma, ਆਪਾਂ ਲਫ਼ਜ਼ ਬਹੁਤ ਛੇਤੀ ਵਰਤਦੇ ਕੋਈ trauma ਕੁਛ ਨਾ ਕੁਛ ਹੋਇਆ ਹੈ ਨਾ। But we in the last year so ਆਪਾਂ ਗੱਲ ਕਰਦੇ ਕਿ actually, you know, we need to categorize, ਹੈ ਨਾ, because ਜੇ ਆਪਾਂ ਕਹੀਏ high problem ਆ, then we're looking for a solution just for that problem, but actually the problem ਜਿੰਨੇ ਬੰਦੇ ਆ ਉਹਨੇ problems ਆ, ਤਾਂ ਕਈ ਹੈਗੀ ਆ ਕਿ you know ਬਚਪਨ 'ਚ ਕੋਈ ਗੱਲ ਹੋਊਗੀ ਜਾਂ ਫਿਰ ਵੀ ਜ਼ਿੰਦਗੀ 'ਚ ਕੋਈ ਮੁਸ਼ਕਲਾਂ ਆਉਂਦੀਆਂ ਆ, but some people, it's crazy, isn't it? It's just progressive drinking. But do you think, I mean, you talked about jattan da jida gaane josh dikhaalde apna. To what extent do you think our Punjabi culture is also you know responsible for this? It's huge. It's the thing with this, and when we talk about these problems, it's not as if we don't know about them. People might refuse to talk about it, but it is a big thing. You know, we glorify it. And I remember hearing somebody say once, they go, with Punjabi Sikhs, drinking is like a competitive sport. Yeah. And actually competitive. Oh, maybe been there, like, you know, I'm not right now, but when I used to drink, I remember going to the pub and friends would pile up, you know, I was a slow drinker, and people would keep piling, they go, you're two behind us. So you have to catch up with each other. Yeah, and it's a competitive thing, you know? And unfortunately, even with the weddings as well, and there's people I've heard lately who said, ਮੁੰਡੇ ਵਾਲੇ ਕਹਿੰਦੇ ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਬਸ ਪਾਰਟੀ ਸੋਹਣੀ ਹੋਣੀ ਚਾਹੀਦੀ ਆ। ਇੱਦਾਂ ਵੀ ਕਹਿੰਦੇ ਆ, ਕੰਮ ਇੱਦਾਂ ਵੀ ਕਹਿੰਦੇ ਜਦੋਂ ਮੁੰਡਾ ਕਰਿਆ ਹੋ ਜਾਂਦਾ ਆ, maybe 15 or 16,
ਉਹ ਤੂੰ ਗਲਾਸੀ ਲਾ ਲਾ, ਹੁਣ ਤੇਰੀ ਉਮਰ ਆ ਜਿੱਦਾਂ, ਹੁਣ ਤੂੰ ਇਹ ਵੀ ਦੇਖ ਲੈ ਟੇਸਟ ਕਰਕੇ ਜਿੱਦਾਂ, ਤੇ ਆਫਰ ਦਮ ਜਿਹੜੇ ਉਹਨਾਂ ਦੇ ਪੇ ਹੁੰਦੇ ਆ। ਸੋ ਐਨੀਵੇ ਤਰਸੇਮ ਸਿੰਘ ਜੀ, ਤੁਸੀਂ ਵੀ ਦੱਸੋ ਤੁਸੀਂ ਕਿੱਦਾਂ ਜੁੜੇ ਇਸ ਕੰਮ ਦੇ ਨਾਲ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਾਡਾ ਇੰਟਰੋਡਕਸ਼ਨ ਹੋਇਆ ਸੀ ਜਸ ਸਿੰਘ ਨਾਲ। ਹਾਂਜੀ। ਤੇ ਜਿਹੜੀ ਪ੍ਰੋਬਲਮ ਪਹਿਲਾਂ ਸੀਗੀ ਸਿੱਖੀ ਦੀ ਸੀ, ਬਈ ਸਿੱਖੀ ਨੂੰ ਕਿੱਦਾਂ ਅਡਾਪਟ ਕਰਨਾ ਇਸ ਸਿਸਟਮ ਦੇ ਵਿੱਚ। ਕੋਈ 12 ਸਟੈਪਸ ਆ ਨਾ ਐਲਕੋਹਲਿਕ ਅਨੋਨਿਮਸ ਦੇ, ਤੇ ਸਟਾਰਟ ਤਾਂ ਉੱਥੇ ਹੋਈ ਸੀ ਵੀ ਇਹ 12 ਸਟੈਪ ਜਿਹੜੇ ਹੈਗੇ ਆ ਇਹਨਾਂ ਨੂੰ ਸਿੱਖੀ ਦੇ ਹਿਸਾਬ ਦੇ ਨਾਲ ਉਹ ਯੂਜ਼, ਸਿੱਖੀ ਲੈਂਸ ਕਹਿ ਲਓ, ਉਹ ਸਿੱਖੀ ਨੂੰ ਕਿੱਦਾਂ ਯੂਜ਼ ਕਰੀਏ, ਕਿਉਂਕਿ ਗੱਲ ਹੁੰਦੀ ਸੀ ਹਾਇਰ ਪਾਵਰ ਦੀ ਹੈ ਨਾ। ਇਨੀਸ਼ੀਅਲੀ ਦੇयर इज अ ਹਾਇਰ ਪਾਵਰ। ਉਹ ਥੋੜਾ ਲੂਜ਼ ਕਨਸੈਪਟ ਸੀ ਸਾਡੇ ਲਈ। ਸੋ ਵੀ ਸੇ ਵਾਹਿਗੁਰੂ, ਵੀ ਸੇ ਵਾਹਿਗੁਰੂ, ਹੈ ਨਾ। ਜੇ ਹਾਇਰ ਪਾਵਰ ਕਹੀਏ ਤਾਂ ਥੋੜਾ ਜਿਹਾ ਲੂਜ਼ ਜਿਹਾ ਹੋ ਜਾਂਦਾ ਹੈ। ਸੋ ਸਾਰਾ ਟਾਈਟਨ ਅਪ ਕਰਕੇ ਦੇਖਿਆ ਪਹਿਲਾਂ, ਤੇ ਬਿਗ ਬੁੱਕ ਆ, ਉਹਨੂੰ ਬਿਗ ਬੁੱਕ ਕਹਿੰਦੇ ਆ। ਉਹਨੂੰ ਥੋੜਾ ਸਟੱਡੀ ਕਰਕੇ ਮੈਨੂੰ ਦੇਖਣਾ ਪਿਆ ਵੀ ਇਹਦਾ ਮਤਲਬ ਕੀ ਆ, ਵਾਟਸ ਦ ਪਰਪਸ ਆਫ ਦ ਸਟੈਪਸ, ਬਿਕਾਜ਼ ਪਹਿਲਾਂ ਉਹ ਤਾਂ ਸੈਂਟੈਂਸਸ ਸੀਗੇ। ਸੋ ਇਟਸ ਹਾਰਡ ਟੂ ਸੇ ਵਾਟ ਡਸ ਦੈਟ ਐਕਚੁਅਲੀ ਮੀਨ, ਟੂ ਗਿਵ ਯੋਰਸੈਲਫ ਅਪ ਟੂ ਵਾਹਿਗੁਰੂ, ਟੂ ਦ ਹਾਇਰ ਪਾਵਰ, ਵਾਟਸ ਦ ਕਨਸੈਪਟ ਬਿਹਾਈਂਡ ਇਟ, ਨਾ। ਸੋ ਉਹ ਸਾਰਾ ਪਹਿਲਾਂ ਦੇਖ ਕੇ, ਪਰ ਉਹ ਅਲਾਈਨਮੈਂਟ ਸਿੱਖੀ ਨਾਲ ਸੀਗੀ ਐਨੀਵੇ, ਬਿਕਾਜ਼ ਇਟਸ ਕ੍ਰਿਸਚੀਅਨ ਬੇਸਡ ਐਜ਼ ਵੈਲ। ਸੋ ਉਹ ਫੇਥ ਤਾਂ ਹੈਗਾ ਉਹਦੇ ਵਿੱਚ ਇਨਸਾਈਡ ਆਫ ਇਟ, ਕਿਉਂਕਿ ਈਚ ਸਟੈਪ ਇੱਕ ਗੁਣ ਐਸੋਸੀਏਟ ਹੈ ਵਿਦ ਈਚ ਸਟੈਪ। ਪਹਿਲੀ ਚੀਜ਼ ਹੈਗੀ, ਫॉर ਇੰਸਟੈਂਸ ਜਸਟ ਸਟਾਰਟ ਵਿਦ ਵਨ ਬਿਕਾਜ਼ ਡੋਂਟ ਗੋ ਟੂ ਲੌਂਗ, ਨਾ। ਪਹਿਲੀ ਸਟੈਪ ਜਿਹਦਾ ਹੈਗੀ ਇਸ ਐਕਸੈਪਟੈਂਸ, ਭਾਣਾ ਮੰਨਣਾ, ਆਈ ਹੈਵ ਗॉट ਅ ਪ੍ਰੋਬਲਮ। ਯੂ ਹੈਵ ਟੂ ਰੈਕਗਨਾਈਜ਼ ਇਟ ਯੋਰਸੈਲਫ। ਹਾਂਜੀ। ਜੇ ਦਿਸ ਇਜ਼ ਯੂਜੂਅਲੀ ਦ ਪ੍ਰੋਬਲਮ ਜਿਹਦੇ ਰਿਟਰੀਟਸ ਵੀ ਹੋਏ ਆ। ਹਾਂਜੀ। So do you think that a lot of people would blame others for their problems? Does that ਕਿਸੇ ਦੋਸਤ ਮਾਰਾ ਬਾਣੀ ਚ ਕਹਿੰਦੇ ਕਿ ਵੀ ਜਿਹੜਾ ਵੀ ਦੱਦਾ ਦੋਸ਼ ਨਾ ਦੇਈ, ਦੋਸ਼ ਨਾ ਦੀ ਅਵਨਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸਤ ਨਾ ਦੀ ਜਬਰ ਜਨਾ। ਸੋ ਮਾਰਾ ਸਾਹਿਬ ਉਹੀ ਕਹਿੰਦੇ ਆ। ਹਾਂਜੀ। ਫਿਰ ਜਿਹੜੇ ਕਹਿੰਦੇ ਸਾਡੇ ਕਰਮ ਮਾੜੇ ਆ, ਸਾਡੇ ਕਰਮਾਂ ਚ ਸੀ, ਅਸੀਂ ਕੁਛ ਕਰਨ ਜੋਗੀ ਨਹੀਂ ਹੈਗੇ, ਪਰਮਾਤਮਾ ਕਰ ਰਿਹਾ, ਸਾਡਾ ਲਿਖਿਆ ਇਦਾਂ। ਉਹਨੂੰ ਕਿਦਾਂ ਤੁਸੀਂ ਫਿਰ ਹਾਊ ਡੂ ਯੂ ਰੈਕਨਸਾਈਲ ਦੈਟ ਵਿਦ ਸੈਲਫ ਰਿਸਪੌਂਸਿਬਿਲਿਟੀ? ਸੋ ਪ੍ਰੋਬਲਮਸ ਦੋ ਤਿੰਨ ਹੈ। ਸਮ ਯੂ ਕੈਨ ਕੈਟੇਗਰਾਈਜ਼ ਸਮ ਪੀਪਲ ਐਜ਼ ਉਹ ਕਹਿ ਰਹੇ ਵੀ ਪ੍ਰੋਬਲਮ ਹੈ ਨਹੀਂ। First they don't recognize it. Yeah, they don't recognize. They're saying I just have a bad day, you know. For instance, we've heard people say that as well, just having bad days. But really they're alcoholics, you know. ਇਹ ਦੂਜੀ ਪ੍ਰੋਬਲਮ ਹੈਗੀ ਹੈ ਮੇਰੇ ਕਰਮ ਇਦਾਂ ਮਾੜੇ ਆ, ਹੈ ਨਾ। The other problem ਹੈਗੀ ਆ, you can even have ਜਿਹੜਾ ਹੈਗਾ a person ਬਹੁਤ ਨੈਗੇਟਿਵ ਹੋਵੇ, ਪ੍ਰੋਬਲਮ ਮੇਰੇ ਤੇ ਆਉਂਦੀਆਂ ਰਹਿੰਦੀਆਂ। Like escape. This is like an escape for them. It's an escape, ਹੈ ਨਾ। ਸੋ ਖਾਸ ਕਰ lot of the things around coping mechanisms, ਹੈ ਨਾ। ਹੁਣ ਜੇ ਸਿੱਖੀ ਦੀ ਗੱਲ ਆ, ਸਾਡਾ ਸਭ ਤੋਂ ਵੱਡਾ coping mechanism ਕੀ ਆ? ਹੁਣ ਜੇ ਸਾਡੇ ਕੋਲ ਪ੍ਰੋਬਲਮ ਆਉਂਦੀ ਆ, ਲੈਟਸ ਸੇ ਤੁਸੀਂ ਅਰਦਾਸ ਕਰਦੇ ਆ, ਅਰਦਾਸ ਅਸੀਂ ਕਰਦੇ ਆ, ਜਾਂ ਮਹਾਰਾਜ ਦੀ ਬਾਣੀ ਨਾਲ ਜੁੜਦੇ ਆ, ਤੇ ਕੀਰਤਨ ਕਰਦੇ ਆ, ਸੰਗਤ ਵਿੱਚ ਜਾਂਦੇ ਆ। ਸੋ ਸਾਡੇ ਕੋਪਿੰਗ ਮੈਕੈਨਿਜ਼ਮ ਮਾਂ ਨੇ ਬਹੁਤ ਦਿੱਤੇ ਸਾਨੂੰ। ਬਟ ਅਨਫੋਰਚੂਨੇਟਲੀ when we talk, ਜਿਹੜਾ ਪੰਜਾਬੀ ਕਲਚਰ ਆ, ਪੰਜਾਬੀ ਜਿਹੜੇ ਸਿੱਖ ਹੈਗੇ ਆ ਨਾ, ਉਹਨਾਂ ਨੂੰ they don't use those things, ਉਹ ਯੂਜ਼ ਨਹੀਂ ਕਰਦੇ ਉਹਨਾਂ ਚੀਜ਼ਾਂ ਨੂੰ। ਉਹ ਕਹਿੰਦੇ ਜੇ ਵੀ ਪ੍ਰੋਬਲਮ ਆ ਗਈ ਤਾਂ ਸ਼ਰਾਬ ਪੀ ਲਓ ਹੋਰ। ਭਾਜੀ ਮੇਬੀ ਦੇ ਨਾ ਅਵੇਅਰ ਅਬਾਊਟ, ਹਾਂਜੀ, ਪਤਾ ਨਹੀਂ ਉਹਨਾਂ ਨੂੰ ਗੁਰਬਾਣੀ ਦਾ ਵੀ ਜਿੱਦਾਂ ਕਿ ਅਸੀਂ ਅਸਿਊਮ ਕਰਦੇ ਵੀ ਗੁਰਦੁਆਰੇ ਜਾਂਦੇ ਐਵਰੀ ਸੰਡੇ ਵੀ ਇਹਨਾਂ ਨੂੰ ਸਿੱਖੀ ਬਾਰੇ ਕੁਝ ਪਤਾ ਹੋਊਗਾ। ਨਾ, ਉਹ ਇਹ ਵੀ ਵੱਡੇ ਮਿਸਕਨਸੈਪਸ਼ਨਸ ਹਨ, ਕਿਉਂਕਿ ਸਾਡੇ ਰਿਪੋਰਟਾਂ ਜਿਹੜੀ ਨਿਕਲਦੀਆਂ ਆ, ਹੁਣ ਭਾਜੀ ਨੇ ਵੀ ਰਿਪੋਰਟ ਜਿਹਨਾਂ ਇਹਨਾਂ ਦੀ ਹੈਗੀ ਆ ਵੀ 64% of men drink and 54% of women, Punjabi majority of women, majority of Punjabi women। ਮੈਂ ਨਾ ਥੋੜੀ ਸੰਗਤਾਂ ਨੂੰ I just want to underline that because ਕਈ ਵਾਰੀ ਇਹ ਵੀ ਬਹੁਤ ਵੱਡਾ ਇੱਕ ਲਿਖਾ ਪੈਂਦਾ ਸਾਨੂੰ, ਹਨਾ, ਵੀ ਬੰਦੇ ਜਿਹੜੀ ਲੇਟੈਸਟ ਡੇਟਾ ਆ ਵੀ 64% men and 55% women, 56 ਕਿਉਂਕਿ ਔਰਤਾਂ ਕਹਿੰਦੀਆਂ ਵੀ ਸਾਨੂੰ ਬਰਾਬਰਤਾ ਚਾਹੀਦੀ ਹੈ, ਪਰ ਇੱਥੇ ਤੁਸੀਂ ਨਾ ਹੀ ਬਰਾਬਰਤਾ ਲਓ ਤਾਂ ਚੰਗੀ ਗੱਲ ਆ ਮੇਰਾ ਖਿਆਲ, ਹਨਾ। ਕਿਉਂਕਿ ਇਹਦੇ ਤੇ ਜੇ ਹੁਣ ਦੂਜਾ ਖੂਹ ਚ ਡਿੱਗਿਆ ਤਾਂ ਤੁਸੀਂ ਵੀ ਜਾ ਕੇ ਵੀ ਮੇਰਾ ਵੀ ਹੱਕ ਆ ਖੂਹ ਸ਼ਰਮਾਂ ਦੀ, ਇਹ ਚੰਗੀ ਗੱਲ ਨਹੀਂ ਹੈਗੀ। ਸੈਕੰਡ ਚੀਜ਼ ਹੈਗੀ ਹੈ ਜਸਟ ਫਰਮ ਅ ਸਿੱਖੀ ਪਰਸਪੈਕਟਿਵ, ਆਪਣਾ ਜੇ ਪੰਥ ਦੀ ਗੱਲ ਆ ਇਨ ਇੰਗਲੈਂਡ, ਸੈਕੰਡ ਚੀਜ਼ ਅੰਡਰ 29% go Gurdwara now, according to the Sikh report. Okay, so it's only 29%. Minority. So when we say ਅਸੀਂ ਗੁਰਦੁਆਰੇ ਜਾ ਕੇ ਕੁਝ ਸਿੱਖਣਾ ਹੈ, 70% ਆਉਣੇ ਮੰਗਾਉਂਦੇ ਤੇ ਮੇਰੇ ਖਿਆਲ 29% ਵਿੱਚ ਕਾਫੀ ਸਿਆਣੇ ਵੀ ਹੋਣੇ ਆ। ਜਿਹੜੇ ਯੰਗਰ ਜਨਰੇਸ਼ਨ ਤਾਂ ਜਾਂਦੇ ਨਹੀਂ ਗੁਰਦੁਆਰੇ। ਤੇ ਤੀਜੀ ਗੱਲ ਹੈਗੀ ਜਿਹੜੀ ਕੰਸੈਂਸਸ ਦੀ ਗੱਲ ਆ, the UK consensus, the consensus is saying that of the Sikhs who identified as Sikhs by birth, let's say, 13.9% are Muslim by religion and 9 point something percent are ridiculous. So 25% almost, quarter of the Panth is not even Sikh in England, है ना? So जे ਅਸੀਂ ਸੋਚੀਏ, we think that the Sikhi thing's working. It's not working. It's not working. I'm raising red flags everywhere. That's a wake-up call. But that's a wake-up call both
for our leaders, obviously, For our but community. the way, the function and the purpose of the Gurdwara itself. And this And idea that somehow if you attend Gurdwara, then somehow Sikhi will just kind of follow you. No, and that's not the case. And so actually, Gurdwara, I've been in committees for a long time in Gurdwara. And you Gurdwara must understand the whole system. Unfortunately, ਸਾਡੇ ਪੰਥ ਵਿੱਚ ਪਤਾ ਕੀ problem it looks like, again from the Sikhi perspective on the alcohol problem as well, is that the people who got the skills ਉਹ ਮੋਰੇ ਨਹੀਂ ਹੋ ਰਹੇ. ਉਹ ਆਪਣੀ ਕਮਾਈ ਕਰਦੇ ਆ. Yeah, ਉਹ ਕਮਾਈ ਵੀ ਕਰਦੇ, I'm thinking even skills wise ਕਈ professionals ਹੈਗੇ ਆ ਬੱਚਿਆਂ ਨੇ, I mean even your ਬੱਚੇ professional ਹੋਣੇ generally, the professionals then, but they're not coming forward, being given opportunities, or I don't know, you know, we can, there's a different visha and a different topic about leadership in the Panth, but the main thing coming back to Sikhi is Sikhi has got a massive solution. बहुत बड़ा solution, क्योंकि माया भी मादा. When we look at all these steps, it applies to us. ਜਦੋਂ ਤੁਸੀਂ ਅੰਮ੍ਰਿਤ ਛਕਿਆ ਆ, you've probably followed the same steps. ਪਹਿਲਾ ਪਾਣਾ ਮਨ acceptance ਪੇ, you know what, ਮੈਂ ਵਿਛੜਿਆ ਆ, I need some system. Second thing is, ਜਦੋਂ second step ਹੁੰਦਾ ਹੈ, it's about having hope, ਹੈ ਨਾ, ਪੇ ਆਸਾ ਰੱਖਣੀ ਪੇ ਵਾਹਿਗੁਰੂ ਮੈਨੂੰ ਬਚਾ ਸਕਦਾ ਹੈ from alcohol, and we saying it from maya, ਹੈ ਨਾ. ਤੀਜੀ ਚੀਜ਼ ਹੈਗੀ ਆ to have faith, ਪੇ ਵਾਹਿਗੁਰੂ ਮੇਰੇ ਅੰਗ ਸੰਗ ਆ. That's what we're trying to instill, the same thing in the people who are alcoholics. ਫਿਰ courage ਆ ਜਾਂਦਾ ਹੈ to say I've got defects. You know, that for using that courage to say, you know, I'm going to be honest about my defects. If you get to those stages, most people can stop alcohol. And sangat, you get sangat as well, don't you? But even the disconnect, I mean, we talk about disconnect to Sikhi, you know, and I think sometimes you don't have right, so we have an understanding that Kisare Jande ya, right? Japanese how Jande ya, how the structure of Sikhi is, you know. We've had an individual, you know, and within the group, you know, who said after they built some confidence to say, Japji Sahib ki hai, where do I find it? Okay. Right? And so, you know, sometimes you've taken, what do you want about Japji Sahib, where do you find it? And Japji Sahib, Guru Nanak Dev Ji wrote to Japji Sahib, it's the beginning of Guru, I don't know. That's the level we're at now. So sometimes when we're saying that, you know, people have issues, the very thing we say part karya kar, right? So we understand it, what people have, but there are people in the Sikh community who don't understand the basics. So although we talk about back to basics, you know, myself and Baisa talk about it's no longer about going back to basics. It's about going back to foundation level. Can I tell you, right from the beginning, Mera Kiyara, he's a prison chaplain, Sikh here. He said he went to the prison and he goes to the hospitals as well. And actually, it was in the hospital, and there was this young couple, Sikh couple, and he's I think the girl, she was like maybe having depression or something, and he talked to the lad. He said, you know, with the chaplain, if there's anything we can do, he says, what can you? He said, ardas kar dena. He said, what's ardas? Sikh guy says ardas ki. He didn't even know what ardas was. So we do assume a lot of things. Jazz. मैं पहला दर्शकों ਨੂੰ ਦੱਸਣਾ, we're going to open up the calls now. ਅਸੀਂ ਟੈਲੀਫੋਨ ਕਾਲਸ ਵੀ ਲੈ ਸਕਦੇ ਹੁਣ, ਸੋ ਤੁਸੀਂ ਜੇ ਕਾਲ ਕਰਨਾ, ਸਾਡੇ ਤਿੰਨ ਹੀ ਐਕਸਪਰਟਸ ਹੈਗੇ, ਗੁਰਸਿੱਖ ਹੈਗੇ, ਤੁਹਾਨੂੰ ਨਾਂ ਦੇਣ ਦੀ ਕੋਈ ਲੋੜ ਨਹੀਂ ਜੇ ਤੁਸੀਂ you ਨਹੀਂ don't ਦੇਣਾ have to ਚਾਹੁੰਦੇ name, you don't have to give your name. ਅਸੀਂ ਪੁੱਛੂਗੇ ਵੀ ਨਹੀਂ, ਤੁਸੀਂ anonymously ਵੀ ਕਰ ਸਕਦੇ ਆ, ਕੋਈ ਐਡਵਾਈਸ ਹੋਵੇ ਜਾਂ ਤੁਸੀਂ ਆਪਣੀ ਐਕਸਪੀਰੀਅੰਸ ਦੱਸਣੀ ਚਾਹੋਗੇ, you can share your experience as well, because today we'll go until 9:30 today. We've got plenty of time. ਤੇ ਅਸੀਂ ਚਾਹੁੰਦੇ ਆ ਵੀ ਅਵੇਅਰਨੈਸ ਰੇਜ਼ ਕਰੀਏ, ਸਾਡਾ ਇਹ ਮਕਸਦ ਆ. And Jaz, I mean, we kind of, you know, we already established that it's a big problem in the community, and maybe we are starting to wake up in that. But how does it actually affect families? I mean, we can talk about how it affects the person who's actually in there, but how does it affect the families? I think the mainstream services, you know, some of the services that are commissioned by the government in the areas. I know in Birmingham, CGL, you've got Aquarius and others, right? You've got Turning Point and others as well. They did a research, and they found that for every one addict, 5 family members are affected, right? But ਜੇ ਤੁਸੀਂ ਹੁਣ ਸਿੱਖਾਂ ਦੇ ਵਿੱਚ ਨਾ ਪੰਜਾਬੀ ਫੈਮਲੀਆਂ ਦੇ ਵਿੱਚ ਤੁਸੀਂ ਦੇਖੋ, right? ਇੱਕ ਬੰਦੇ ਦੇ ਮਗਰ ਹਨਾ ਗੋਰਿਆਂ ਨੇ ਮਤਲਬ ਜਿਹੜਾ ਖੋਜ ਕੀਤੀ ਸੀ, ਉਹ ਕਹਿੰਦੇ ਇੱਕ ਐਡਿਕਟ ਜਾਂ ਨਸ਼ਈ ਦੇ ਮਗਰ 5 ਜੀ ਉਹ ਵੀ ਬਿਮਾਰ, ਜ਼ਿੰਦਗੀ ਉਹਨਾਂ ਦੀ ਵੀ ਬਰਬਾਦ ਹੋ ਜਾਂਦੀ ਹੈ, ਉਹ ਵੀ ਬਿਮਾਰ ਹੋਏ ਹੁੰਦੇ ਆ, ਰਾਈਟ? ਬਟ ਜੇ ਤੁਸੀਂ ਆਪਣਿਆਂ 'ਚ ਦੇਖੋ ਨਾ, ਏਸ਼ੀਅਨ ਖਾਸ ਕਰਕੇ ਏਸ਼ੀਅਨ ਪੰਜਾਬੀ ਹੋਣ, ਜਿਹੜੇ ਮਰਜ਼ੀ ਹੋਣ, ਦੇਖੋ ਜੀ, ਮੇਰੀ ਮਦਰ ਸੀਗੀ, ਮੇਰਾ ਫਾਦਰ ਸੀਗਾ, ਮੇਰੀ ਦਾਦੀ ਸੀਗੀ, ਮੇਰੇ ਭੈਣ ਭਰਾ, ਮੇਰੇ ਚਾਚੇ ਮਾਮੇ, ਦੇਖੋ ਤੁਸੀਂ ਜਦੋਂ ਗਿਣਨ ਲੱਗ ਪੈਂਦੇ ਗਿਣਤੀ ਨਹੀਂ ਮੁੱਕਦੀ, ਜਿਹੜੇ ripple effects, yeah. So this is a family illness, ਇਹ ਫੈਮਿਲੀ ਬਿਮਾਰੀ ਆ,
ਸੋ ਹੁਣ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਨਾ ਕਿ ਠੀਕ ਆ ਜਿੱਥੇ ਅਸੀਂ ਨਸ਼ਈਆਂ ਦੀ ਮਦਦ ਕਰਦੇ ਹਾਂ ਉਹ ਫੈਮਲੀਆਂ ਵੀ ਬਿਮਾਰ ਹੋਈਆਂ ਆ ਮਾਈ ਮਦਰ ਵਾਸ ਮਾਈ ਡੈਡ ਵਾਸ ਕਿਉਂਕਿ ਉਹਨੂੰ ਇਕੱਲੇ ਦੀ ਮਦਦ ਚਾਹੀਦੀ ਜਿਹਨੂੰ ਨਸ਼ੇ ਦੀ ਬਿਮਾਰੀ ਹੋਵੇ ਇਹ ਪਰਿਵਾਰ ਦੀ ਆ ਸਾਰੀ ਜਿੱਦਾਂ ਯੂ ਹੈਵ ਟੂ ਵਰਕ ਵਿਦ ਦ ਫੈਮਿਲੀ ਸੋ ਮੇਰੀ ਮੰਮੀ ਨੇ ਮੈਨੂੰ ਕਈ ਵਾਰੀ ਕਹਿਣਾ ਵੀ ਤੂੰ ਮੇਰਾ ਭਰਾ ਮੇਰੇ ਤੋਂ 5 ਸਾਲ ਛੋਟਾ ਕਦੇ ਉਹ ਮੂੰਹ ਨਹੀਂ ਲਾਈ ਸ਼ਰਾਬ ਹੈ ਨਾ ਕੋਈ ਨਸ਼ੇ ਤੇ ਉਹਨੂੰ ਕਹਿੰਦਾ ਵੀ ਤੂੰ ਦੇਖ ਇਹ ਵੀ ਤੇਰੇ ਨਾਲ ਦਾ ਜੰਮਿਆ ਆ ਤੇ ਮਤਲਬ ਜਦੋਂ 4 ਸਾਲ ਬਾਅਦ ਨਾ ਅਸੀਂ ਅਖੰਡ ਪਾਠ ਕਰਾਇਆ ਸੀ ਗੁਰੂ ਅਰਜਨ ਦੇਵ ਡਰਬੀ ਤੇ ਉੱਥੇ ਇੱਕ ਬੀਬੀ ਮੁੰਮ ਦੇ ਨਾਲ ਸੇਵਾ ਕਰਦੀ ਸੀ ਤੇ ਉਹਦਾ ਮੁੰਡਾ ਵੀ ਅਲਕੋਹਲਿਕ ਸੀਗਾ ਤੇ ਕੁਝ ਵੀਕਾਂ ਬਾਅਦ ਮੁੰਮ ਘਰ ਆਈ ਤਾਂ ਉਹ ਕਹਿੰਦੀ ਵੀ ਉਹ ਮੁੰਡਾ ਕਿੱਦਾਂ ਮੈਂ ਕਿਹਾ ਮੁੰਮ ਇੱਦਾਂ ਹੀ ਆ ਉਹ ਕਹਿੰਦੀ ਉਹ ਜਾਣ ਕੇ ਥੋੜ੍ਹਾ ਕਰਦਾ ਕਹਿੰਦੀ ਬਿਮਾਰੀ ਮੈਨੂੰ ਬੜੀ ਮਨ ਨੂੰ ਖੁਸ਼ੀ ਹੋਈ ਕਿ ਮੁੰਮ ਨੂੰ ਹੁਣ ਸਮਝ ਆ ਗਈ ਹੈ ਕਿ ਬਿਮਾਰੀ ਆ so it takes years just we've got calls so what we're going to do is we're going to keep taking calls and then we'll so I'll bring you in after the call ਹਾਂਜੀ ਪਹਿਲੀ ਕਾਲ ਵਾ ਜਾਂਦੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ hello ਜੀ Hi, I'm a female watching the show. I'm part of the SRN Recovery Network. Fateh ji, welcome to the show. What would you like to say on, I mean, you know. I'd like to say that I can relate to what has just been said. I've been watching you guys very closely. I'm a 26-year-old female from East Midlands. I have a addiction with alcohol. My whole family are Amritari. Hence why I'm going to remain anonymous, but I can completely relate to what everything has just been said by all three, Cam Baji, Jazz, Tassim Baji. I feel like they have picked me up. I come from a family where I have suffered addiction from a past family member, and I have struggled with that for the last probably 4 years of my life. So I came across SRN, so I think it's important as well for you guys to just get the message out there that it's not just for like Appani Bande and like it's females as well that are struggling. And we find it 10 times as hard to reach out because it's like people are going to look at you. There's more stigma. There's more stigma attached to women. Kind of thing. So it's like it's so hard to reach out, and you know, like even to call you guys now, I find it very difficult. No, it's very courageous that you're running. I feel like with SRN, especially with Jazz Baji, he's helped me a lot, and I think I've gone through a period of sobriety, and it's been the longest period of sobriety I ever had, like prior to joining SRN. So before then, I was like never sober. I was just a functioning alcoholic. It was an extremely difficult thing to do, and like I said, being like from a family of Amritari parents and grandparents, you feel like they're going to look at you and say goody good on the stuff like that. You get judged. I feel like we should be spreading this message for females that are just my age, younger, older, whatever, but just basically understand that this is one step at a time, and recovery is a process. And as the same Baji was saying, it's like 12 steps that I follow, and the first step is acknowledging that you can't help it. So, I'm not saying I turn up to functions and stuff, like completely sharabbi and stuff like that, but it's the anxiety that you carry with that. Okay, so it's a big hidden. Thank you so much for picking up the phone and giving your thoughts. I mean, you already mentioned that earlier on that there's a huge hidden problem amongst Sikh women, maybe Sikh elderly. Is there any age groups, or does it go across professionals, non-professionals? Do we know anything about that? Yeah, it's I mean, just before I go on to that, I just want to say that so my generation, I'm in my 40s, right, mid-40s. So my generation will say, lucky for me, my parents were Amritari from day one, but a lot of people in our generation say my dad was an alkie. Right, they'll say my dad was an alkie. There was domestic violence in the house, and they'll talk about that. So they hold on to some of that trauma. The scary thing that we're finding is because our BB are drinking barabar to our men, if not more units a week, right? There's going to be a generation that's up and coming who won't be saying like our generation did say that my dad was an alkie and there was kades in the house. They will be saying my mum and dad
had a drink problem Yeah. and there was glaze in the Because house. there's always underlying issues when someone start drinking. Yeah. Well, there is, like, but I think sometimes that's the misconception as well. Sometimes it's just progressive drinking because it's become the norm, you know? Like, for instance, I remember someone at work saying that they was But drinking. when you're socialising Yeah. in workplaces, It becomes the norm, yeah. Yeah. ਲਓ ਜੀ ਲੈਟਸ ਗੋ ਟੂ ਆਰ ਨੈਕਸਟ ਕਾਲ, then I'm going to come to you Tarsim. ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਹੈਲੋ ਜੀ, ਵਾਹਿਗੁਰੂ ਜੀ ਕਾ ਸਾਰਾ ਫਿਰ ਜੀ। ਹਾਂਜੀ ਵਾਹਿਗੁਰੂ। ਭਾਜੀ ਤੁਸੀਂ ਲਾਈਵ ਆ, what would you like to say? I would just like to say, when you spoke of great courage, it's good to hear that. Yeah. Because sorry, it's a bit late to listen on the phone and watching you on TV, watching the show live, but Yeah, try not to listen to the TV, just focus on the call, yeah, because otherwise you get a delay there. Just go in another room maybe, because otherwise you'll get a delay. ਮੇਰੀ ਆਵਾਜ਼ ਆਉਂਦੀ ਪਰ Yeah, ਤੁਸੀਂ Okay, ਬੋਲਦੀ yeah, ਜਾਓ, we can hear you. yeah, just listen to me live, ਹਾਂਜੀ। yeah, just want to say DRN have really helped me as Baji Seva ਜਿਹੜੇ ਕਰ ਰਹੇ ਆ, it is a problem. I've got a problem, but Baji has helped me a lot. And I'd like to say that, you know what, don't be scared, speak to CRN, they're there to help. Yeah. And your seva kar rahe is a very good thing. Yeah, and what Right. about, I mean, I don't know what stage you are or what, you know, I don't want to get into the detail, but we're talking Indeed. today also about how Sikhi can help people who are recovering. Sikhi can help. So how have you kind of received, how has Sikhi helped you then maybe to? So Sikhi helped me massive. When I was going through a bad stage, Yeah. ਜਿੱਦਾਂ ਮੈਂ ਸਵੇਰ ਨੂੰ ਉੱਠ ਕੇ ਗੁਰਦੁਆਰੇ ਮੈਂ ਸਵੇਰੇ ਗੁਰੂ ਗ੍ਰੰਥ ਜਪ ਕੇ ਗੁਰਦੁਆਰੇ and ਮੈਨੂੰ ਆਸਾ ਦੀ ਬਾਤ ਹੋਈ। Yeah. I used to suffer later on during the day. Yeah. I think your line's a bit, it's not very it's good, but I breaking, think we've yeah. got the gist of that. So thanks very much for ringing Thank you in ji, so ਵਾਹਿਗੁਰੂ ਜੀ much. ਕਾ Thank you. ਖਾਲਸਾ, Thank you. Tarsim Singh ji, ਆਪਾਂ Sikhi bilkul, it can obviously can help. In fact, when you were talking earlier on, I was thinking about my own journey into Sikhi. I was about 16, 17 years old. I mean, I never drank really, but that's the kind of vulnerable age, isn't it? And I used to have a lot of friends, Gore bhi apne Punjabi bhi sige, and I was always a bit idealistic actually. I was always wanting to improve the world. But when I saw that their lifestyles weren't very good, I was thinking, how can these people improve the world? They can't even improve their own lives. And so actually that's what drove me to Sikhi, because Sikhi gave you that kind of personal discipline as well as the idealism. Lord, yeah, we've got another call. Hanji, Vaheguru Ji Ka Khalsa, Vaheguru Ji Ki Fateh. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ। ਤੁਸੀਂ ਅੱਜ ਦੇ ਸ਼ੋਅ ਤੇ ਕੀ ਕਹਿਣਾ ਚਾਹੋਗੇ? ਮੈਂ ਜਸ ਭਾਜੀ ਤਰਸੇਮ ਭਾਜੀ ਨਾਲ ਕਮਲ ਭਾਜੀ ਦੀ ਧੰਨਵਾਦ ਕਰਨਾ ਚਾਹੁੰਦਾ ਹਾਂ। ਮੇਰਾ ਨਾਮ ਮਨਦੀਪ ਆ, ਨਾਲ ਮੈਨੂੰ ਹੋ ਗਏ 5-6 ਮਹੀਨੇ ਹੋਏ ਉਹਨਾਂ ਦੀ ਮਦਦ ਲੈਂਦਾ, ਨਾਲ 5 ਮਹੀਨੇ ਹੋਣ ਵਾਲੇ ਆ ਮੈਨੂੰ ਸ਼ਰਾਬ ਛੱਡੀ ਨੂੰ। ਹਾਂਜੀ ਹਾਂਜੀ, ਕਿੱਦਾਂ ਲੱਗਦਾ ਦੀਪ, ਕਿੱਦਾਂ ਲੱਗਾ ਹੁਣ ਤੁਹਾਨੂੰ, ਕਿੱਦਾਂ ਇਹ ਜੋ What's the difference before and 6 now? ਮਹੀਨਿਆਂ 'ਚ ਕੀ ਫਰਕ Yeah. ਪਿਆ? ਤੇ ਮੈਨੂੰ ਮੈਂ ਪਿਛਲੇ ਸਾਲ ਸ਼ੁਰੂ ਕੀਤਾ ਸੀ, ਟਰਾਈ ਕੀਤਾ ਸੀ ਛੱਡਣ ਨੂੰ। ਇਹ ਨਾਲ ਪਹਿਲਾਂ ਜੁੜਿਆ ਸੀ, ਚੱਲ ਪਰ ਇੰਨਾ ਫਰਕ ਤਾਂ ਪਿਆ ਸੀ ਜਿਹਦਾ ਮੈਂ ਘੱਟ ਪੀਣ ਲੱਗ ਗਿਆ ਸੀ, ਪਰ ਫਿਰ ਹਰ 2-3 ਹਫ਼ਤੇ ਮੈਂ ਫਿਰ ਗਲਾਸੀ ਲਾਉਣਾ ਪੈਂਦਾ ਸੀ। ਫਿਰ ਅਕਤੂਬਰ 'ਚ ਜਸ ਭਾਜੀ ਨੂੰ ਮਿਲਿਆ ਸੀ, ਫਿਰ ਮੈਂ ਰਿਟਰੀਟ ਤੇ ਗਿਆ ਸੀ ਨਾਲ। ਉਸ ਤੋਂ ਬਾਅਦ ਮੈਨੂੰ ਜਿਹਦਾ ਕਾਫੀ ਫਰਕ ਪਿਆ ਨਾ, ਮੈਨੂੰ ਉਦੋਂ ਦਾ ਮੈਨੂੰ ਸੋਫੀ ਤੇ ਨਾ ਮੈਂ ਸਿੱਖੀ ਨਾਲ ਥੋੜਾ ਜ਼ਿਆਦਾ ਜੜ ਗਿਆ, ਨਾਲ ਹੁਣ ਪਾਠ ਵੀ ਕਰਨ ਲੱਗ ਗਿਆ। ਜਿਹਦਾ ਨੂੰ ਜਪਜੀ ਸਾਹਿਬ ਕਰਦੇ, ਫਿਰ ਰਹਿਰਾਸ ਕਰਦੇ ਆ, ਸੌਣ ਤੋਂ ਪਹਿਲਾਂ ਸੋਹਿਲਾ ਕਰਦੇ ਆ। ਨਾਲ ਮੈਂ 10 ਸਾਲ ਵਾਲੇ ਪਾਠ ਕੀਤਾ ਨਹੀਂ, ਪਹਿਲਾਂ ਕਰਦਾ ਨਹੀਂ ਸੀ, ਪਰ ਹੁਣ ਜਿੱਦਾਂ ਅਸੀਂ 90 ਦਿਨਾਂ ਦੇ ਕਰਦੇ ਆ। ਮਹਾਰਾਜ ਇੱਕ ਦਿਨ ਮੈਂ ਕੰਮ ਦਾ ਫਿਰ ਉਪਰਾ ਲੱਗਦਾ ਆ। ਨਹੀਂ ਬਿਲਕੁਲ ਦੀਪ, ਮਹਾਰਾਜ ਤਾਂ ਚੱਕਦੇ, ਜੋ ਕੋਈ ਡਿੱਗਿਆ ਨੂੰ ਚੱਕਦੇ ਆ, ਜਿਹੜੇ ਆਪ ਖੜੇ ਉਹਨਾਂ ਨੂੰ ਮਹਾਰਾਜ ਦੀ ਲੋੜ ਹੀ ਨਹੀਂ ਹੈਗੀ ਜੇ ਡਿੱਗੇ ਤੁਹਾਡੇ ਵਰਗੇ। ਧੰਨਵਾਦ ਤੁਹਾਡਾ, ਤੁਸੀਂ ਫੋਨ ਕੀਤਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ। ਤਰਸੇਮ ਸਿੰਘ, ਇੱਕ ਗੱਲ ਇੱਥੇ ਆਉਂਦੀ ਆ, ਜਿੱਦਾਂ ਫੋਨ ਤੇ ਵੀ ਆਪਾਂ 2 ਮਿੰਟਾਂ 'ਚ ਫੋਨ ਲੈਂਦੇ ਆ ਵੀ ਕਈ ਵਾਰੀ ਅਸੀਂ ਸੋਚਦੇ ਵੀ ਜਿਹੜੇ ਅੰਮ੍ਰਿਤਧਾਰੀ ਆ ਵੀ ਇਹ ਬਚ ਗਏ ਆ, ਇਹ ਹੁਣ ਪੱਧਰਾ ਇਹਨਾਂ ਰਾਹ ਪੱਧਰਾ ਹੋ ਗਿਆ, ਪਰ ਜਿੱਦਾਂ ਝਲਕੀਆਂ ਮਿਲ ਰਹੀਆਂ ਵੀ ਅੰਮ੍ਰਿਤਧਾਰੀ ਘਰਾਂ ਦੇ ਵਿੱਚ ਵੀ ਇਸ਼ੂ ਹੈਗਾ ਆ। ਹਾਂਜੀ, ਅੰਮ੍ਰਿਤਧਾਰੀ ਸਿੱਖ ਵੀ
ਕਈ ਵਾਰੀ ਨਸ਼ੇ ਕਰਨ ਲੱਗ ਪੈਂਦੇ ਆ ਛੋਟੀ ਉਮਰ ਵਿੱਚ ਵੀ। ਤੇ ਪ੍ਰੋਬਲਮ ਇਹ ਹੈਗੀ ਜਦੋਂ ਸਿੱਖ ਦੀ ਗੱਲ ਕਰਦੇ ਹੋ ਜਿਹਨਾਂ ਦੇ ਅਮਰ ਛਕਿਆ ਅਮਰ ਛਕਿਆ ਜਿਹਨਾਂ ਉਹਨਾਂ ਵੀ ਜਿਹਨਾਂ ਛਕਿਆ ਵੀ ਆ ਉਹਨਾਂ ਨੂੰ ਉਹ ਵੀ ਪੀਣ ਲੱਗ ਪੈਂਦੇ ਸਭ ਹੈ ਨਾ। ਸੋ ਪ੍ਰੋਬਲਮ ਤਾਂ ਇਸ਼ਕ ਪ੍ਰਬਲ ਹੈ ਨਾ ਇਸ ਦੀ ਜੇ ਮਾਇਆ ਹੈਗੀ ਐਂਡ ਦਿਸ ਦ ਸ਼ਰਾਬ ਇਨਫਲੂਐਂਸ ਕਹਿ ਲਓ ਇਟਸ ਵੈਰੀ ਵੈਰੀ ਬਰੋਡ ਐਂਡ ਇਟਸ ਐਵਰੀਵੇਅਰ। ਹੁਣ ਸਾਡੇ ਸਭ ਤੋਂ ਵੱਡਾ ਕੰਟਰਡਿਕਸ਼ਨ ਕਹਿ ਲਓ ਅਜੀਬ ਜਿਹੀ ਗੱਲ ਆ ਹਾਸੂ ਹਾਣੀ ਵਾਲੀ ਵੀ ਗੱਲ ਹੈਗੀ ਆ ਤਾਂ ਆਵਰ ਓਨ ਕਲਚਰ ਪਹਿਲਾਂ ਕਹਿ ਰਹੀ ਆ ਪੀ ਕੇ ਬੰਦਾ ਬਣਦਾ ਨਾ ਫਿਰ ਕਹਿੰਦੇ ਹੁਣ ਛੱਡੋ ਸ਼ਰਾਬ ਫੇ ਬੰਦਾ ਬਣ ਜਾ ਬੰਦਾ ਬਣ ਜਾ ਸ਼ਰਾਬ ਛੱਡ ਦੇ ਹੁਣ ਬਟ ਸੇਮ ਬੰਦਾ ਬਣ ਜਾ ਟੂ ਡਰਿੰਕ ਇਟ ਫਰਸਟ। ਜਦੋਂ ਅਸੀਂ ਛੋਟੇ ਵੀ ਸੀ ਵੀ ਵੈਂਟ ਟੂ ਦ ਪਬ ਐਜ਼ ਵੈਲ ਅਸੀਂ ਵੀ ਪੱਬਾਂ ਨੂੰ ਗਏ ਪੱਬ ਅਸੀਂ 12 ਜਣੇ ਸੀਗੇ ਉਹ ਪੁਆਇੰਟ ਰੱਖ ਦਿੱਤਾ ਸਾਰੇ ਐਵਨ ਡਰੰਕ ਕਹਿੰਦੇ ਬੰਦੇ ਬਣ ਗਏ ਹੁਣ ਉਹ ਕਹਿੰਦਾ masculinity, it's like a test of masculinity, wasn't it? And Punjabism mixing with sharab is a very dangerous thing and we never really say that because Punjabi which what's our culture? Our culture saying Punjabi is a strong person, ਉਹ ਕਦੇ ਡਾਊਨ ਨਹੀਂ ਹੁੰਦਾ ਉਹ ਰੋਂਦਾ ਨਹੀਂ ਹੈਗਾ ਉਹ ਕਦੇ ਇਮੋਸ਼ਨ ਨਹੀਂ ਹੁੰਦਾ it's a terminator it's a terminator but the thing is ਉਹ ਖੂਬੀ ਵੀ ਆ ਉਹਦੇ ਵਿੱਚ ਸਾਡੇ ਰਾਜ ਇਸੇ ਕਰਕੇ ਮਿਲਿਆ ਸੀ from that ਉਹ ਦ੍ਰਿੜਤਾ ਜੇ ਮਹਾਰਾਜ ਨੇ ਦੇਖ ਲਈ ਸੀ ਇਹ ਵੀ ਸਹੀ ਗੱਲ ਆ ਪੰਜਾਬੀਆਂ 'ਚ ਹੈਗੀ ਹੈ ਦ੍ਰਿੜਤਾ ਹਨਾ but at the same time when it's abused ਫਿਰ ਉਹ ਬਹੁਤ ਟੈਂਸ਼ਨ ਤੇ ਬਹੁਤ ਖਰਾਬ ਹੋ ਜਾਂਦਾ। ਲਓ ਜੀ ਆਪਾਂ ਇੱਕ ਹੋਰ ਕਾਲ ਵੈਲਕਮ ਬਾਖਾਂ ਜੀ ਨਾਲ ਦੀ ਨਾਲ ਕਾਲਾਂ ਲੈਣ ਨਾਲ ਦੀ ਨਾਲ ਵੈਲਕਮ ਇੰਡੀਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੈਲੋ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ ਵੀਰ ਜੀ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਤੇ? My name's Kaz. I'm a recovering alcoholic. I just wanted to ring in and speak about my experience. Fire away. And so I turned to Sharab after death. I lost my sister when we were young. My dad died. So alcohol became the answer for me. But then I'm 15 months clean and sober. In these 15 months, my life was completely transformed. And with the help of the guys on your panel, the same Project Camp I did Jazz, they've helped me so much with Safe Recovery Network, the retreats. And, you know, learning about Sikhi as well, becoming more engaged with the religion. So every morning I do part, every single morning, do jobs aside. And, you know, like, it's helped me in my life, it's helped my relationships, and the desire to drink has completely gone. So really, this is a message to anybody watching this show who's struggling, male or female. There's no shame in wanting to better your lives and change your lives. There's no shame, as Cam mentioned earlier. You know, we're all having these charities to help people, and they've helped me. They've helped many people within the meetings every Friday. But I'll just urge anybody struggling to get in touch. Yeah, absolutely. Thanks very so much for sharing. ਮੈਂ ਟੈਕਟੀ ਨੂੰ ਦੱਸਣਾ ਸਕਰੀਨ ਸਾਡੀ ਬੰਦ ਹੋਣ ਵਾਲੀ ਹੈ ਤਾਂ ਇਹਨੂੰ ਤੁਸੀਂ ਔਨ ਕਰ ਦਿਓ। ਹਾਂਜੀ ਜਸਟ ਤੁਸੀਂ ਵੀ ਇਹ ਜਰਨੀ ਤੋਂ ਨਿਕਲੇ ਆ ਜਿੱਦਾਂ alcoholic ਤੋਂ ਤਾਂ ਜਿੱਦਾਂ ਕਹਿੰਦੇ to tap into someone else's brain to help him, that's a skill as it is. So how it's quite a skill to tap into someone's head. I think when you've been through it yourself, you understand that person and what an addict needs, an alcoholic or a drug addict. It doesn't need sympathy. Sometimes the sympathy can be a validation for their drinking. Exactly. What they need is empathy. When I went to my first meeting in 2009, there were 7 people in that room. And for the first time, I felt at home because these other 6 people understood what I was going through. When I was sharing my story, everyone was nodding. So that helped you as well? That helped me. I wasn't getting that before. ਹੁਣ ਜਦੋਂ ਮੈਂ ਪਿੰਦਾ ਸੀਗਾ ਮੈਂ ਸਿੰਘਾਂ ਨੇ ਗੁਰਦੁਆਰੇ ਤੋਂ ਵੀ ਆਉਣਾ ਤੇ ਗ੍ਰਾਂਤੀ ਸਿੰਘਾਂ ਵੀ ਨਹੀਂ ਆਉਣਾ ਜਿਨ੍ਹਾਂ ਨਾਲ ਮੇਰੀ ਜਾਣ ਪਛਾਣ ਸੀਗੀ ਹਨਾ ਤੇ ਕੁਝ ਸਿੰਘਾਂ ਨੇ ਕਹਿਣਾ ਬਈ ਜਸ ਜੇ ਤੂੰ ਨਹੀਂ ਤੇ ਛੱਡ ਹੁੰਦੀ ਵੀ 2 ਘੁੱਟ ਲਾ ਕੇ ਸੌ ਜਾਇਆ ਕਰ ਤੂੰ ਕਾਹਨੂੰ ਖੱਪ ਖਾਣਾ ਪਾਉਂਦਾ ਰਾਈਟ ਇਹ ਅੰਮ੍ਰਿਤਧਾਰੀ ਸੀਗੇ ਉਹਨਾਂ ਦਾ ਕਸੂਰ ਨਹੀਂ ਸੀਗਾ I'm not blaming them. Oh no, it's not about blame game. ਉਹ Terrible advice. It's not understanding. they don't understood it ਹਨਾ ਉਹਨਾਂ ਨੂੰ ਸਮਝ ਨਹੀਂ ਸਕੀ ਉਹ ਕਹਿੰਦੇ ਸੀ ਕਿ ਵੀ ਤੂੰ 2 ਘੁੱਟ ਪੀ ਕੇ ਤੂੰ ਖੱਪ ਖਾਣਾ ਨਾ ਪਾ ਕਰ ਹਨਾ ਘਰ ਵਾਲੀ ਨੂੰ ਜਾਂ ਚੁੱਪ ਰਹਿ ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ 2 ਘੁੱਟ ਸਾਡੇ ਲਈ ਜਿੰਨਾ ਚੱਕਰ ਬੋਤਲ ਨਹੀਂ ਮੁੱਕਦੀ ਉਹਨਾਂ ਚੱਕਰ ਸਾਨੂੰ ਨੀਂਦ ਨਹੀਂ ਸੀ ਆਉਂਦੀ ਤਾਂ ਫਿਰ ਸਵੇਰ ਲਈ ਦੂਜੀ ਬੋਤਲ ਤਿਆਰ ਹੁੰਦੀ ਸੀਗੀ so you know when you get that empathy when you get that understanding Bhai Sahib he's been in the retreats with us at the workshop and the Cam has and what we have in that room is people is total understanding ਮੈਨੂੰ ਬਹੁਤ ਖੁਸ਼ੀ ਆ ਜਿੱਦਾਂ ਤਰਸੇਮ ਸਿੰਘ ਦਾ ਕੰਮ ਦੀ ਵੀ ਜਿੱਦਾਂ ਨਾ ਗੁਰਸਿੱਖ
ਜਿੱਦਾਂ ਇੱਕ ਦੂਜੇ ਦੀ ਬਿਲਕੁਲ। ਮਦਦ So Benji, ਕਰਦੇ ਆ the thing with that is the disconnect between the Monasek and the ਹਾਂਜੀ। Amritari is there's a gap, right? Yeah. So you imagine the gap between someone who's an alcoholic to an Amritari. That Can you gap is imagine huge. that? So when we did our first camp, some of the guys that that came on, they thought, oh, well, when they saw both of us, what are these Agyanis ki karte hai? this is my point Right, this and is my point. it's about breaking those barriers down because something one guy said to me once, he goes thank you because you told me how to speak to Vaheguru. Right, That's because what we think is, powerful. but what we Yeah. think, because what we think is, that you need to do ardas, the formal ardas. That's the way you communicate. But really, we can talk to the apni gal kar rahe ਹਾਂਜੀ, hain. ਹਾਂਜੀ। We encourage people to talk like this to Vaheguru. Like, ਮੈਂ ਤਾਂ ਸੇਮ ਥਿੰਗ ਕਿਉਂਕਿ ਆਪਾਂ ਗੱਲ ਕਰਦੇ ਚਲੋ ਕਾਲ ਐਨ ਦੈਨ ਆਈ ਵਿਲ ਕਮ ਟੂ ਯੂ Yeah. ਜਸਟ ਲੈਫਟ ਅਵੇ ਫॉर ਮਾਈ ਕੁਐਸਚਨ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹੈਲੋ ਜੀ Hello, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਹਾਂਜੀ ਸਵਾਗਤ ਹੈ ਹਾਂਜੀ My name is Saranjeet and I'm calling from Plymouth. ਯਾ yeah What I would like to say is Sikh women that drink alcohol. ਯਾ Education is important on that stage, ਯਾ and I find that a lot of Sikh women go to weddings, parties, doing all the functions that they normally do. I think there's a part where we're missing here. ਯਾ Parents do, women especially, need to be educated. Because like their children are now doing it, ਯਾ their daughters are doing it, their sons are doing it. What they're not understanding is how important it is for us Sikhs to come away from the alcohol. absolutely Because it's not really helping us Sikh women. no that's I mean you're really important we've lifted the lid you're lifting the Yeah. lid so thanks for ringing in Yeah. and It has to happen. yeah Only purely because rehabs. I mean, okay, there are Sikh women out there that are drinking massively, but they're not coming forward, and they have got issues. They've got problems with alcohol, but it's gone so far that we need to still try and rein them back in. I think we should do a Because the special alcohol has actually destroyed women. we'll do a special program Yeah, where we'll just we'll have do, women yeah. only and then they can address this but I just wanted to pick up ਮੈਂ issue ਕੰਮ ਤੋਂ ਮੈਂ ਜਾਣਾ ਇਸੇ ਗੱਲ ਤੋਂ ਕੁਝ ਤੁਸੀਂ ਕੰਮ ਕੀਤਾ ਨਾ ਜਿੱਦਾਂ ਬੀਬੀਆਂ ਦੇ ਨਾਲ like women and girls yeah around the alcohol or the alcohol no, so that's around just looked into issues around domestic violence and that. And was it domestic violence? Right, sorry. No. okay the same thing ji ਅਮਰਤਾਰੀ ਕਿਉਂਕਿ I'm going to come back to that ਕੀ ਸ਼ਾਇਦ ਸਾਨੂੰ ਕਹੋਗੇ ਵੀ ਤੁਸੀਂ ਯਾਰ ਇਹ ਨਸ਼ਈਆਂ ਦੇ ਕੀ Yeah, ਕਰਨਾ ਇੱਕ ਜਾ ਵਾਰੀ ਗੱਲਾਂ ਕਰਦੇ ਕੇ ਤੁਸੀਂ ਸੀ। ਆਪਣੀ ਸੰਗਤ ਕਰੋ ਨਾਮ ਜਪੋ ਗੁਰੂ ਕੇ ਸਿੱਖਾਂ ਦੀ ਸੰਗਤ ਕਰੋ ਹਾਊ ਡੂ ਯੂ ਕੈਨ ਵੀ ਇਹ ਮਾੜੀ ਸੰਗਤ ਚੋਂ ਨਾ ਹੀ ਚਾਹੋ ਵੀ ਤੁਹਾਨੂੰ ਨਾ ਕਦੇ ਇਹ ਤੁਸੀਂ ਵੀ ਪੁੱਠੇ ਕੰਮ ਕਰਨਾ ਪਊਗਾ Yeah. I don't know whether you've had any of those reactions or whether that's a question in your mind why should a good Sikh be concerned about these things ਕਈ ਵਾਰੀ ਜਦੋਂ ਗੁਰਬਾਣੀ ਨੂੰ ਪੜ੍ਹੀ ਇਟ ਡਿਪੈਂਡਸ ਹਾਊ ਯੂ ਰੀਡ ਹੈ ਨਾ ਕਈ ਵਾਰੀ ਜਦੋਂ ਕਬੀਰ ਜੀ ਵੀ ਕਹਿੰਦੇ ਸਾਕਤ ਸੰਗ ਨਾ ਕੀਜੇ ਦੂਰ ਜਾਈਏ ਭਾਗ ਨਾ ਉਧਰ ਪਾਸੇ ਚੱਲ ਜਾਓ ਉੱਥੇ ਦਾਗ ਲੱਗ ਜਾਣਾ ਆ ਨਾ ਆਈ ਥਿੰਕ whenever we talk about this ਜਦੋਂ ਸਿੱਖ ਕਿਸੇ ਨਾਲ ਬਹਿੰਦਾ ਆ you got two options ਜਾਂ ਤੁਸੀਂ ਉਹਨਾਂ ਦੀ ਸੰਗਤ ਕਰੋ ਜਾਂ ਤੁਹਾਡੀ ਕਰਨ ਹੈ ਨਾ there's a difference there's a fine line there ਦੋ ਸਿੱਖ ਬਹਿੰਦੇ ਆ ਵਿਚਾਰ ਜੇ ਤੁਸੀਂ ਵਿਚਾਰ ਸਿੱਖੀ ਤੇ ਰੱਖਣੀ ਆ ਵੀ ਉਹ ਤੁਹਾਡੀ ਸੰਗਤ ਕਰ ਰਹੇ ਆ ਥੋੜੇ ਤੇ ਦਾਗ ਨਹੀਂ ਲੱਗ ਸਕਦਾ ਲੱਗਦਾ unless you got home ਹੈ ਨਾ ਉਹ ਤਾਂ ਹੋ ਸਕਦਾ ਪਰ ਅਸੀਂ ਦੂਜੇ ਪਾਸੇ ਲਈ if you start becoming like the ਸਾਕਤ that's what ਗੁਰਬਾਣੀ ਵਰਜਦੀ ਆ ਸਾਨੂੰ ਵੀ ਸਾਕਤ ਸੰਗ ਉਹਨਾਂ ਦੀ ਸੰਗਤ ਨਾ ਕਰੋ ਹਨਾ ਮੈਂ ਇਦਾਂ ਨਹੀਂ ਕਹਿ ਰਿਹਾ ਵੀ ਉਹ ਸਾਰੇ ਮਾੜੇ ਮੈਂ ਇਦਾਂ ਲੱਗਦਾ ਸਾਨੂੰ when you think alcoholic ਬਹੁਤ ਡਿਗਿਓ ਬੰਦੇ ਹੋਣੇ no personality ਇੰਨੇ ਮਾੜੇ ਹੋਣੇ ਆ ਚੋਰ ਹੋਣੇ ਸਾਰੇ ਸੁਣਦੇ ਨਾਲ professionals ਹੁੰਦੇ ਆ ਬਹੁਤ what I found with them is ਬਹੁਤ genuine ਆ when we sat in the retreat ਜੋ ਮੈਂ ਉੱਥੇ ਦੇਖਿਆ ਜਿਹੜੀ honesty ਉੱਥੇ ਦੇਖੀ ਆ I'm saying this is ਮਾਰਨ ਨੂੰ ਸਨਮੁਖ ਹੋ ਕੇ ਮੈਂ ਕਹਿ ਰਿਹਾ the honesty I saw in some of the individuals I've not seen in Gursikh Gursikh to admit your ਗਲਤੀਆਂ like that and that is what you could study ਲਈ ਸਿੱਖਿਆ ਉਹ that it just because a person wherever they are ਉਹਨਾਂ ਦੇ ਵਿੱਚ ਵੀ ਜੋਤ ਹੈ ਨਾ ਮਹਾਰਾਜ ਦੀ and what you're trying to do is say ਤੂੰ ਜੋਤ ਨਾਲ ਨਹੀਂ ਜੁੜਿਆ you've accidentally let's say you've gone somewhere else to the wrong place come back ਜਿੱਦਾਂ ਮਹਾਰਾਜ ਵੀ ਕਹਿੰਦੇ ਆਪਣੇ ਘਰ ਨੂੰ ਆ ਜਾ ਬਿਲਕੁਲ ਘਰ ਨੂੰ ਆ ਜਾ ਵਾਪਸ ਹੈ ਨਾ ਦੱਸੋ ਸਾਡਾ ਕੰਮ ਇਹੀ ਆ ਸਾਡਾ ਕੰਮ ਇਹ ਆ ਬਈ the fundamental part of this whole thing is to say recognize yourself ਹੈ ਨਾ ਤੁਸੀਂ ਕੌਣ ਆ when you see that
ਥੋੜੀ ਜੋਤ ਦਾ ਪਤਾ ਦਸਮ ਲੱਗਦਾ ਸਿੰਘ ਜੀ ਜਦੋਂ ਤੁਸੀਂ ਗੱਲ ਕਰਦੇ ਮੈਨੂੰ ਭਗਤ ਪੂਰਨ ਸਿੰਘ ਵੀ ਜਿਹੜਾ ਮੇਰੇ ਮਨ ਚ ਆਇਆ ਵੀ ਉਹ ਵੀ ਇੱਕ ਗੁਰਸਿੱਖ ਸੀਗੇ ਪਰ ਉਹਨਾਂ ਮਹਾਰਾਜ ਨਹੀਂ ਕਹਿੰਦੇ ਨੀਚੋਂ ਅੰਦਰ ਨੀਚ ਜਿੱਥੇ ਨੀਚ ਸਮਾਧੀਆਂ ਤਿੱਥੇ ਇਹ ਵੀ ਚਲੋ ਨੀਚ ਨਹੀਂ ਸੀ ਮੰਨਦੇ ਕਿਉਂਕਿ ਆਪਾਂ ਪਰ ਉਹ ਤੁਹਾਨੂੰ ਨੀਵੇਂ ਹੋਣਾ ਪੈਂਦਾ ਨਹੀਂ ਪਰ ਉਹ ਨੀਚੇ ਹੋ ਗਏ ਆ ਕਿਉਂਕਿ ਕਰਮਾਂ ਦੇ ਨਾਲ ਮਹਾਰਾਜ ਬਾਣੀ ਕਹਿੰਦੇ ਸਾਡੇ ਕਰਮ ਨੀਚ ਹੁੰਦੇ ਆ ਸਾਡੀ ਜਾਤ ਅਸੀਂ ਨਹੀਂ ਮੰਨਦੇ ਪਰ ਸਾਡੇ ਕਰਮ ਨੀਚ ਹੁੰਦੇ ਹੁਣ ਜਦੋਂ ਬੰਦਾ ਇੰਨਾ ਥੱਲੇ ਡਿੱਗ ਪਿਆ ਪਰ ਮੈਂ ਸੋਚਦਾ ਸੀਗਾ ਅਸੀਂ ਗੁਰੂ ਨਾਨਕ ਦੀ ਰੀਸ ਤਾਂ ਨਹੀਂ ਕਰ ਸਕਦੇ ਪਰ ਗੁਰੂ ਨਾਨਕ ਦੀ ਸਿੱਖਿਆ ਤੋਂ ਤਾਂ ਵੀ ਸਕਦੇ ਗੁਰੂ ਨਾਨਕ ਪਾਸ਼ਾ ਕੋਟੇ ਰਾਖਸ਼ਾਂ ਵਰਗਿਆਂ ਨੂੰ ਭਾਈ ਸੱਜਣ ਠੱਗ ਵਰਗਿਆਂ ਨੂੰ ਉਹਨਾਂ ਨੂੰ ਵੀ ਸਹੀ ਰਸਤੇ ਪਾਤਾ ਸੋ ਇਹ ਐਗਜ਼ਾਮਪਲ ਹੈਗੀ ਪਰ ਠੀਕ ਹੈ ਤੁਸੀਂ ਆਪ ਪੱਕੇ ਹੋ ਫਈ ਤੁਸੀਂ ਕਿਸੇ ਨੂੰ ਕਿਸੇ ਦੀ ਮਦਦ ਕਰ ਸਕਦੇ ਕਿਸੇ ਦਾ ਸਾਡੀ ਵੀ ਕਮਾਈ ਚਾਹੀਦੀ ਆ it's experiences what I mean with the camps as well like by sub saying you see how genuine people are there na the openness so you ਪਰ ਕਿ ਪੰਜਾਬੀ ਕਿ ਨੰਗਾ ਹੋਣਾ ਪੈਂਦਾ ਨਾ right these people open up and they've got nothing to hide and because they're amongst maybe they've got nothing to lose so they've got nothing to hide exactly and because they're amongst like-minded people who understand them they get it you know I mean some of the nun I mean on the second retreat you know I remember once when we did Rera Sahib right the power in that room was amazing. Really? And this is what they've created as well, and so it's about giving them opportunities. Actually, you know what, you are entitled to follow this journey as well. To see, you know, because it's about identity as well. But the person who doesn't feel like a father anymore, doesn't feel like a son or a partner, no? Then they question themselves, what use am I to anyone, right? But what we're saying is actually Sikhis, thoda hak hai ga. And you're given the opportunity to say, you know what, you still have an identity. But you know, in that crisis. They say in management, they say a crisis is always an opportunity. And it's almost as if that's what's happening to these people. They've got nothing to lose now. Yeah, they might as well. So they might as well open themselves up. Yeah. And I think that the important thing about the retreats was in having both the same thing and Kam there and Bal, you know, and other Amritaris. These, you know, we could have done this retreat on our own, right? Just had it as a retreat and people turned up there. Yeah. But the love they felt from two Amritaris, you know. It was just amazing and that's brought them closer to Sikhi. They didn't judge them, no, there was no judgment there. And they were open arms like but maybe there is an issue here by the same thing ji ਕਿਉਂਕਿ ਅਸੀਂ ਵੀ ਹੁਣ ਅੰਮ੍ਰਿਤਧਾਰੀ ਹੈਗੇ ਅਸੀਂ ਵੀ ਕਈ ਸਾਲ ਮੈਨੂੰ ਤਾਂ 40 ਸਾਲ ਤੋਂ ਉੱਪਰ ਹੋ ਗਿਆ ਅੰਮ੍ਰਿਤ ਛਕੇ ਨੂੰ 45 ਸਾਲ ਹੋ ਗਏ ਹੁਣ 46 years ਤੇ ਮੈਂ ਕਿਉਂਕਿ it feels like this has been a transformative experience for you coming into this space. ਅਸੀਂ ਵੀ ਇਸ ਜਗ੍ਹਾ ਦੇ ਵਿੱਚ ਕੰਮ ਕੀਤਾ ਆ ਤਾਂ ਮੈਂ ਤਾਂ ਸ਼ੁਰੂਆਤ ਤੋਂ ਕਈ ਵਾਰੀ ਮੈਂ ਵੀ ਮਹਿਸੂਸ ਕਰਦਾ ਹੁੰਦਾ ਵੀ ਭਾਵੇਂ ਕੋਈ ਅੰਮ੍ਰਿਤਧਾਰੀ ਆ ਭਾਵੇਂ ਨਹੀਂ ਅੰਮ੍ਰਿਤਧਾਰੀ ਇਹਦਾ ਤਾਂ ਤੁਹਾਨੂੰ ਨਹੀਂ ਪਤਾ ਲੱਗਦਾ ਉਹਦੇ ਅੰਦਰ ਕੀ ਹੈਗਾ ਇਹ ਤਾਂ ਮਹਾਰਾਜ ਦੇ ਆਪ ਹੀ ਜਾਣਦੇ ਆ ਤੇ ਕਈ ਵਾਰੀ ਸਾਡੇ ਸਿੰਘਾਂ 'ਚ ਵੀ ਕਈ ਵਾਰੀ ਸਾਡੇ 'ਚ ਹਉਮੈ ਹੋ ਜਾਂਦੀ ਆ ਵੀ ਅਸੀਂ ਹੁਣ ਸਾਡਾ ਪਾਰ ਉਤਾਰਾ ਹੋ ਗਿਆ ਅਸੀਂ ਤਰ ਗਏ ਆ ਤਾਂ ਆਪਾਂ ਕੀ ਹੁਣ ਦੂਜੇ ਦੁਨਿਆਵੀ ਕੰਮਾਂ 'ਚ ਕੀ ਫਸਣਾ ਤਾਂ ਇਹ ਵੀ ਆਪਾਂ ਨੂੰ ਵੀ ਇੱਕ ਸਿੱਖਿਆ ਬਹੁਤ ਵੱਡੀ ਮਿਲਦੀ ਆ ਮੇਰਾ ਖਿਆਲ ਆ ਜਦੋਂ ਨਾ ਜੱਬੇ ਪਾਣ ਲੱਗ ਗਿਓ ਤੱਬੇ ਰੋਸ ਜਾਗਿਓ ਮੇਰਾ ਖਿਆਲ ਕਈਆਂ 'ਚ ਇਹ ਵੀ ਹੁੰਦਾ ਜਦੋਂ ਤੁਹਾਡੇ ਘਰ ਦੇ ਵਿੱਚ ਵੀ ਜਦੋਂ ਤੁਹਾਡੇ ਆਪ ਪੁੱਤ ਕਈ ਵਾਰੀ ਹੁਣ ਮੈਨੂੰ ਇੱਕ ਹੋਰ ਗੱਲ ਹੈਗੀ ਆ ਸ਼ਾਇਦ ਇਹ ਕਰਨੀ ਵੀ ਔਖੀ ਆ ਵੀ ਇੱਕ ਤਾਂ ਚਲੋ ਅੰਮ੍ਰਿਤਧਾਰੀ ਹੋ ਸਕਦੇ ਜਿੱਦਾਂ ਹੁਣ ਕਈ ਤਾਂ ਹੁਣ ਅੰਮ੍ਰਿਤ ਛਕਦੇ ਵੀ ਨਸ਼ੇ ਤੋੜਨ ਲਈ ਇਹ ਵੀ ਹੁੰਦਾ ਤਾਂ ਕਈ ਵਾਰੀ ਛਕਾ ਵੀ ਦੇਈਦਾ ਤਾਂ ਸ਼ਾਇਦ ਉਹਨਾਂ ਕੋਲ ਸਪੋਰਟ ਸਿਸਟਮ ਹੈ ਨਹੀਂ ਸੰਗਤ ਹੈ ਨਹੀਂ ਕਈ ਤਰ ਵੀ ਜਾਂਦੇ ਆ ਐਸੀ ਗੱਲ ਨਹੀਂ ਪਰ ਇੱਕ ਹੋਰ ਨਵੀਂ ਚੀਜ਼ ਦੇਖੀ ਆ ਵੀ ਅੰਮ੍ਰਿਤ ਵੀ ਛਕਿਆ ਆ ਫਿਰ ਵੀ ਡਰੱਗਸ ਜਾਂ ਇਹ ਕੰਮ ਹੁੰਦੇ ਆ ਇਹ ਨਵੀਂ ਚੀਜ਼ ਮੈਂ ਅੱਗੇ ਨਹੀਂ ਦੇਖੀ ਜਿਹੜੇ ਉਹ ਕਹਿੰਦੇ ਫਿਰ ਅੰਮ੍ਰਿਤ ਛਕ ਕੇ ਤਾਂ ਇਹ ਕਰਦੇ ਤਾਂ ਕੀ ਫਰਕ ਪੈ ਗਿਆ ਇਹਨੂੰ ਵੀ ਆਪਾਂ ਕਿੱਦਾਂ ਰੋਕ ਸਕਦੇ ਆ ਕਿਉਂਕਿ ਇਹ ਹੁਣ ਕਈ ਵਾਰੀ ਸਾਨੂੰ ਗਲ ਪੈਂਦੇ ਜੇ ਆਪਾਂ ਗੱਲ ਕਰੀਏ ਔਖਾ ਹੈ ਕਿ ਕਈ ਵਾਰੀ ਜੇ ਮਰਿਆਦਾ ਇਜ਼ ਅ ਬਿਟ ਆਫ ਅ ਲੂਸ ਵਰਡ ਉਹਦੇ ਵਿੱਚ ਉਹ ਕਹਿੰਦੇ ਸੀ ਪ੍ਰਾਤਨ ਮਰਿਆਦਾ ਕੱਢ ਲਈ ਆ ਪ੍ਰਾਤਨ ਮਰਿਆਦਾ all of these things you got to understand ਜਦੋਂ ਇਸ ਸਰੀਰ ਤੇ ਨਾ ਸਰੀਰ ਨੂੰ ਕਾਬੂ ਕਰ ਲੈਂਦੀ ਚੀਜ਼ you can't control that ਹੈ ਨਾ ਬਹੁਤ ਔਖਾ even ਹੁਣ ਗੁਰੂ ਸਾਹਿਬ says enough ਹੈ ਜੇ ਨੇਤਰਾਂ ਨਾਲ ਦਿਸਦਾ ਆ ਕੰਨਾਂ ਨਾਲ ਸੁਣੀਦਾ ਆ ਜੀਵਨਾਂ 'ਚ ਬੋਲਦੇ ਆ that nasha is enough ਹੈ ਨਾ that nasha is too much ਉਹ too much ਹੈ ਜੇ ਮਾਇਆ ਮਦ is Guru Sahib's talked about it all the way through what's ਭਰਮ ਭੁਲੇਖਾ ਕਿ all those things ਐਸੀ ਚੀਜ਼ ਕਰਕੇ ਆ ਅਸੀਂ ਭੁਲੇਖੇ 'ਚ ਪੈ ਗਏ ਸੌਂ ਗਏ ਆ in this nasha ਹੈ ਨਾ so ਉਹਨੂੰ ਉਸ ਚੀਜ਼ ਨੂੰ ਸਟਾਪ ਕਰਨਾ ਇਟਸ ਆਲ ਅਬਾਊਟ ਐਜੂਕੇਸ਼ਨ ਹੈ ਨਾ ਐਜੂਕੇਸ਼ਨ ਜਿਹੜੇ ਹੁਣ ਪ੍ਰਚਾਰ ਵੀ ਆਰੰਭ ਹੋਇਆ ਆ ਅਰਾਊਂਡ that thing ਉਹ ਠੀਕ ਮੈਨੂੰ ਠੀਕ ਨਹੀਂ ਲੱਗਦਾ people can contact me later if they got a problem with what I'm saying and no problem ਹੈ ਨਾ ਉਹ ਪ੍ਰਚਾਰ ਠੀਕ ਨਹੀਂ ਹੈਗਾ because what we're seeing here is a human being even when they're done amrit ਅਸੀਂ vulnerable ਆ we're still vulnerable and and the effect of
the television and the YouTubes and the social media the and surroundings, it's gone. It's much Especially worse. the youth, young people particularly. ਹੁਣ ਜਿੱਦਾਂ ਤੁਸੀਂ ਕਿਹਾ 46 45 years ਹੋ ਗਏ ਤੁਸੀਂ ਜਿਹੜਾ ਅੰਮ੍ਰਿਤ ਨੂੰ ਵੀ 30 years ਹੋ ਗਏ but look at the difference from when I did Amrit to now ਜਦੋਂ ਕਿ Amrit ਛਕਿਆ I mean, I was 6 when I had my chule and I see that journey and see the now journeys. ਹੁਣ ਤੁਸੀਂ ਬੱਚਾ ਸੋਚੋ ਬੱਚਾ is going to be born now in 10 years time 15 years time ਉਹਨੂੰ ਕਿੰਨੀਆਂ ਪ੍ਰੋਬਲਮ ਆਉਣੀਆਂ ਉਹਨੂੰ ਕੋ so when we talk about that we don't need to add another dimension to our Amrit Rani Veni around having nashe, and we don't need that. I know that's not welcome from where I'm sitting anyway. You know? So I would say that's what I would say around that. But what do I want to say? A couple of topics here. जो तो jazz काम भी करते हैं ना, काम भी. I can't do it the way these guys do it, है ना? Because when you have an individual who's got a problem, he effectively is becoming part of their family. Yeah. और सेवा पता कि सेवा बहुत डिफरेंट है सिੱਖੀ सेवा is different ਹਾਂਜੀ ਜਿਹੜੀ ਇਹ ਸੇਵਾ ਹੈਗੀ ਕਰਦੇ I don't do what he does and I can't do it because effectively ਜਦੋਂ phone call ਆਂਦਾ ਹੈ someone's got a problem he's effectively merging into that family and he's jumping in and effectively taking the problem on and empathy is that when you jump into the shoes sympathy is a different thing isn't it we say that's a totally different thing being empathetic to the problem ਬਹੁਤ ਵੱਡੀ ਗੱਲ ਆ and to have put yourself in their shoes exactly you put yourself in their family effectively to understand the how many phone calls he has है ना ਮੈਨੂੰ ਸਮਝ ਨਹੀਂ ਆਉਂਦੀ how he does his job ਆਪਣੀ ਜੌਬ ਪਤਾ ਨਹੀਂ ਕਿਦਾਂ ਕਰਦੇ ਹੈ ਨਾ ਬਿਗ ਫੋਨ ਕਾਲ ਆਉਂਦੇ ਆਪਾਂ ਨੂੰ ਪੁੱਛ what are we asking how do you survive I mean in a sense you are a survivor that's part your what is it that makes you wake up every day ਇੰਨਾ ਦੁੱਖ ਤੁਸੀਂ ਆਪਣਾ ਵੀ ਦੁੱਖ ਇਹ ਹੋਰਨਾਂ ਦਾ ਦੁੱਖ ਹੈ ਨਾ ਇਹ ਬਹੁਤ ਵੱਡਾ ਕੰਮ ਹੈ I think ਇਹ ਮਹਾਰਾਜ ਕਰਾਉਂਦਾ ਹੈ ਨਾ ਜੋ ਕਰਦਾ ਹੈ ਮਹਾਰਾਜ ਵਰਕਸ ਥਰੂ ਅਸ ਹੈ ਨਾ ਤੇ ਇਹ ਮਹਾਰਾਜ ਕਰਦਾ ਬਾਕੀ ਆ ਜੇ ਮਹਾਰਾਜ ਨੇ ਮੈਨੂੰ ਇੱਕ ਨਵਾਂ ਜੀਵਨ ਦਿੱਤਾ ਹੈ ਨਾ ਮੈਂ ਸਮਝਦਾ ਕਿ ਮੈਂ ਮੁੜ ਕੇ ਮਰ ਕੇ you know I've crossed over I believe I crossed the amount of blackouts the amount of times I went to hospital I got done for drink driving 3 times and the last one was you know I don't know how I got out of there alive so if Maharaj has given me this opportunity I could easily be sat at home today and I could have watched Liverpool play Chelsea today but I was on the train but Maharaj ne and this is one of the steps step 12 is to carry the message on freely you know it's not for any personal gain or any financial gain it's to help you saw my mum you probably saw the pain in her eyes and my family right when I see those mums and jad ਮੈਂ ਉਹਨਾਂ ਦੇ ਘਰ ਜਾਂਦਾ ਉਹਨਾਂ ਭੈਣਾਂ ਨੂੰ ਦੇਖਦਾ ਉਹਦੇ ਘਰ ਵਾਲੀਆਂ ਨੂੰ ਦੇਖਦਾ ਜਾਂ ਘਰ ਵਾਲਿਆਂ ਨੂੰ ਦੇਖਦਾ I see the same pain maybe because you see that because you've been through that journey and you've seen your children your wife and your mom and the family extended what happened and the journey you've been through and you can tap into that sort of thing and then you can help others come I'm just wondering because I mean we've about hun ਘੰਟਾ ਹੋ ਗਿਆ we'll keep going on a bit longer because I think there's some issues still to bring out you know we are now have got a lot more Sikhs now involved in professional work in the past there were very few but now we have social workers we have health people we have doctors lawyers police officers how can professionals come forward into this space what help can they offer I think it's a case where I think this answer about how we can use our professionalism in everything regards what's happening with Gorm as well, there's a couple of things because historically professionals tend to kind of keep away from the outer Sikh circles maybe for good or bad reasons but you know if we don't they're the cream of our community how can we bring them into this space like you are so like I'm a police officer right now if I can't benefit my community then I'm just a police officer me being a Sikh police officer it means nothing right as professionals what we need to realise na sanu koi paise di ghart hai in our community or no the actual professionalism we have people in every single field but sometimes these people don't get the opportunity to actually get involved because they might not look the part or they don't know the right people so they don't get involved and something what we do in our organisations we stick to the people we know we're preaching to the people that we know as well and there's outreach work that needs to be done now it's a case where we have what I find amazing where you know we get opener and the mindset we use at work we don't use it for the community so so it is about utilising what the mindset you know our skill sets in order like for instance you know Amrit Singh in Punjab I have a lot of respect for him and I'm not saying about whole bunny perde but the fact when we say he you know nashe shad hota hai right everyone kam kitta si right so people talk about nashe shad hota and you know and but what people understand is theek ho gaya na
the message is still the same. Tika, he's in prison, but his message still stands. The problem still stands. And the thing what people need to understand is everyone has a role to play. We have to all get involved because these issues are huge. We're just scratching the surface here. And what we shouldn't be waiting. We need to be looking at the horizon to think, you know, utte pedal on raya, aj tiyari kariye, not the fact that, you know, it happens tomorrow. And think, you know what, kos kar lende change rehende. ਮੈਂ ਨਾ ਕੰਮ ਤੁਸੀਂ ਗੱਲ ਭਾਈ ਅਮਰਪਾਲ ਸਿੰਘ ਦੀ ਗੱਲ ਕੀਤੀ ਆ, ਇਹ ਬਹੁਤ ਇੰਪੋਰਟੈਂਟ ਆ ਕਿਉਂਕਿ ਅਸਾਂ ਮੈਂ ਪਹਿਲਾ ਸਵਾਲ ਪਾਇਆ ਸੀਗਾ ਵੀ ਵਾਟ ਆਰ ਦ ਕਾਜ਼ਸ ਫॉर ਦਿਸ। ਕਈ ਆ ਕਾਜ਼ਸ, ਪਰ ਮੈਂ ਦਾਅਵੇ ਨਾਲ ਕਹਿੰਦਾ ਵੀ ਸਰਕਾਰਾਂ ਦੇ ਵੀ ਇਹਦੇ ਵਿੱਚ ਹੱਥ ਹੈਗਾ, ਕਿਉਂਕਿ ਜਿਹੜੀ ਸਰਕਾਰਾਂ ਆ ਨਾ ਉਹ ਕਹਿੰਦੀਆਂ ਤਾਂ ਕੁਛ ਆ, ਪਰ ਕਈ ਵਾਰੀ ਜਿਹੜੇ ਸਰਕਾਰੀ ਲੋਕ ਹੁੰਦੇ ਖਾਸ ਕਰਕੇ ਇੰਡੀਆ ਦੇ ਵਿੱਚ ਇੱਥੇ ਵੀ ਉਹ ਵਿੱਚ ਉਹਨਾਂ ਦਾ ਹੱਥ ਵੀ ਹੁੰਦਾ, ਕਿਉਂਕਿ ਆ ਜਿਹੜੇ ਅਲਕੋਹਲ ਕੰਪਨੀਜ਼ ਆ ਪਹਿਲਾਂ ਜਿਹੜੇ ਸਮੋਕਿੰਗ ਦਾ ਬੜਾ ਹੱਥ ਹੁੰਦਾ ਸੀ ਇਹਨਾਂ ਦਾ, ਹੁਣ ਸੋ ਇਹਨਾਂ ਦੇ ਕਈ ਵਾਰੀ ਪਿੱਛੇ ਬਿਜ਼ਨਸ ਇੰਟਰਸਟ ਹੁੰਦੇ ਆ, ਤਾਂ ਇਹ ਤਾਂ ਚਾਹੁੰਦੇ ਹੁਣ ਇੱਥੇ ਵੀ ਲੋਕੀ ਨਸ਼ੇ ਪੀਣ ਖਾਣ, ਇਟਸ ਬਿਗ ਮਨੀ। ਹੁਣ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਉਹ ਇੰਨੇ ਠੇਕੇ ਆ ਪੰਜਾਬ ਦੇ ਵਿੱਚ, ਤਾਂ ਉਹ ਪੰਜਾਬ ਗਵਰਨਮੈਂਟ ਸਭ ਤੋਂ ਜ਼ਿਆਦਾ ਜਿਹੜਾ ਟੈਕਸ ਆ ਉਹ ਠੇਕਿਆਂ ਤੋਂ ਲੈਂਦੇ ਆ, ਸੋ ਉਹਨਾਂ ਨੇ ਤਾਂ ਇਹ ਕੰਮ ਕਰਨਾ। ਤਾਂ ਭਾਈ ਅਮਰਤਪਾਲ ਸਿੰਘ ਨੇ ਵੀ ਸ਼ਾਇਦ ਇਹ ਜਿਹੜਾ ਮੋਰਚਾ ਲਾਇਆ ਸੀਗਾ ਉਹ ਤਦੇ ਇਹਨੂੰ ਜੇਲ੍ਹ 'ਚ ਬਾੜਤਾ ਵੀ ਸਾਡੇ ਤੁਸੀਂ ਠੇਕੇ ਸਾਡੀ ਬਿਜ਼ਨਸ ਆਈ ਥਿੰਕ ਯੂ ਹੈਵ ਟੂ ਪੁੱਟ ਸਮ ਬਲੇਮ ਟੂ ਦ ਸਟੇਟਸ at the same thing. You can't simply just blame the individual, no? Well, it's us and it's fireman problem, isn't it? That, you know, UK ਦੇ ਵਿੱਚ ਕਿਤਾ, if you look at UK, ਜਿਹੜਾ ਆਪਣਾ smoking ਦਾ ਸੀਗਾ, ਪਹਿਲਾਂ used to be every corner shop used to have you know the advertising, speed racing, everything had advertising on it. Then all of a sudden it's a problem. Now you start taxing it and saying put warning labels on it. ਜਦੋਂ money ਉੱਥੋਂ ਚਾਹੀਦੀ ਨਹੀਂ ਹੁੰਦੀ, ਫਿਰ then it becomes a government approach, you know. And it's same with gambling. ਇੱਥੇ super casino ਬਣ ਲੱਗੇ ਸੀਗੇ ਇੰਗਲੈਂਡ ਵਿੱਚ, they didn't stop it, but they wanted to create an epidemic so they can then fix an epidemic. So governments that ਕਰਦੇ ਹੁੰਦੇ ਆ like this anyway. You know why arrested by Amritpal? I mean arrest ਕਿਉਂ ਕੀਤਾ? All he was doing ਜਿੱਦਾਂ ਕੰਮ ਨੇ ਕਿਹਾ ਉਹ ਨਸ਼ੇ ਛਡਾਉਂਦਾ ਸੀ, ਨੌਜਵਾਨਾਂ ਨੂੰ ਕਿਹਾ ਸੀ ਵੀ ਤੁਸੀਂ ਸਿੱਖੀ ਵੱਲ ਆ ਜਾਓ, that's all he was doing. That's right. ਅੰਦਰ ਸਰਕਾਰ ਨੇ ਉਹਨੂੰ ਅੰਦਰ ਦੇ ਦਿੱਤਾ। Also, you mentioned that as well. You know, the thing we need to realise as well. So we have this issue around here. ਸਰਕਾਰਾਂ ਦੀ ਗੱਲ ਕਰ ਸਕਦੇ ਪਰ ਪੰਜਾਬ ਨਾ ਇੱਥੇ ਜਿਹੜੀ ਗੱਲ ਹੈ is a bit different ਨਾ, right? But what we need to understand is with the amount of ਆਪਣੇ ਜਿਹੜੇ ਇੰਡੀਆ ਤੋਂ ਆਏ ਹੋਏ ਨਾ, ਪੰਜਾਬ ਤੋਂ ਇੱਥੇ ਆਏ ਹੋਏ ਆ, unfortunately some of the art that they brought here as well. So there's an increase in people using theme and dode as well, right? Yeah. So there's those things on top of the issue. Not only that though, I mean, just there's prescription medicines as well. There's a huge. I think you will honestly you can go on prescription. देखो सानू ना टेलीफोन, you know, मैं ਗੁਰਦੁਆਰਾ ਸਾਹਿਬ ਮੈਂ ਤਾਂ ਨਹੀਂ ਲੈਣਾ ਗੁਰਦੁਆਰਾ ਸਾਹਿਬ ਦਾ ਨਾ ਸਟੇਜ ਤੋਂ ਮੈਂ ਬੋਲਦਾ ਸੀਗਾ ਨਾ, ਮੈਂ ਕੀ ਗੱਲ ਕੀਤੀ, ਮੈਂ ਕਿਹਾ ਵੀ ਸਾਡੇ ਅੰਮ੍ਰਿਤਧਾਰੀਆਂ ਦੇ ਵੀ ਫੋਨ ਆਉਂਦੇ ਆ, ਤਾਂ ਮੈਨੂੰ ਬਾਅਦ 'ਚ ਇੱਕ ਦੋ ਸਿੰਘਾਂ ਨੇ ਕਿਹਾ ਵੀ ਤੂੰ ਐਦਾਂ ਨਾ ਕਿਹਾ ਕਰ। ਮੈਂ ਕਿਹਾ ਤੁਹਾਨੂੰ ਕਹਿਣਾ ਸੀਗਾ ਮੈਂ ਹੋਰ ਦਾ ਡਾਇਲੌਗਸ ਐਂਡ ਓਪਨੈਸ, ਮੈਂ ਉਹਨੂੰ ਪੁੱਛਿਆ ਮੈਂ ਕਿ ਮੈਂ ਹੋਰ ਕਿੱਦਾਂ ਕਹਾਂ, ਕਿੱਦਾਂ ਆਪਾਂ ਕਰ ਸਕਦੇ ਆ ਨਾ, ਉਹਨੂੰ ਫਿਰ ਆਪਣੇ ਤਰੀਕੇ ਦੇ ਨਾਲ ਕਿ ਗੱਲ ਤਾਂ ਉਹੀ ਸੀਗੀ, ਪਰ ਜਿਹੜੀ ਹਕੀਕਤ ਆ ਜਿਹੜੀ ਸੱਚਾਈ ਆ ਉਹਨੂੰ ਕਿੱਦਾਂ ਕੋਈ ਉਹਨੂੰ ਹਾਊ ਡਿਡ ਯੂ ਕਨਵਿੰਸ ਹਿਮ ਵੀ ਨਹੀਂ ਗੱਲ ਕਰਨੀ ਚਾਹੀਦੀ, ਕਿਉਂਕਿ ਗੱਲ ਤਾਂ ਹੈਗੀ ਡਾਇਲੌਗ ਦੀ। that was the only ਗੁਰਦੁਆਰਾ ਜਿੱਥੇ ਮੈਨੂੰ ਕਿਹਾ, ਬਾਕੀ ਮੈਂ ਇੱਕ ਵਾਰੀ ਨੋਟਿੰਗਮ ਗਿਆ ਸੀਗਾ ਸਿੰਘ ਸਭਾ ਗੁਰਦੁਆਰਾ ਨੋਟਿੰਗਮ, ਉੱਥੇ ਬੋਲਿਆ ਤਾਂ ਉੱਥੇ ਕੁਝ ਬਜ਼ੁਰਗਾਂ ਨੇ ਥੱਲੇ ਰੌਲਾ ਪਾ ਦੇ। ਜਦੋਂ ਮੈਂ ਦੂਈ ਵਾਰੀ ਗਿਆ ਤੇ ਮੇਤੇ ਵੀ ਰਿਹਾ ਹੁੰਦਾ, ਮੇਤੇ ਕਹਿ ਹੋ ਕੇ ਸਟੇਜ ਤੋਂ ਮੈਂ ਕਿਹਾ ਵੀ ਕੁਝ ਬੰਦਿਆਂ ਨੇ ਇਤਰਾਜ਼ ਕੀਤਾ, ਬੀਬੀ ਉੱਠ ਕੇ ਕਹਿੰਦੀ ਤੂੰ ਬੋਲ, ਕਹਿੰਦੀ ਜੇ ਇੱਥੇ ਨਹੀਂ ਅਸੀਂ ਬੋਲੂਗੇ ਤਾਂ ਹੋਰ ਬੋਲਣਾ ਕਿੱਥੇ ਆ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ, ਮਹਾਂਪੁਰਖਾਂ ਨੇ ਆਪਣੇ ਸੰਤਾਂ ਨੇ, ਸੰਤ ਭਿੰਡਰਾਂ ਵਾਲਿਆਂ ਨੇ 84 ਦਾ ਜਿਹੜਾ ਘੱਲੂਘਾਰਾ ਸੀ ਉਹ ਤੋਂ ਪਹਿਲਾਂ ਵੀ ਇੱਕ ਉਹਨਾਂ ਨੇ ਮੋਰਚਾ ਆਰੰਭਿਆ ਸੀਗਾ, ਜਿਹਦਾ ਉਹਨਾਂ ਨੇ ਧਰਮ ਯੁੱਧ ਮੋਰਚਾ ਉਹਦਾ ਨਾਂ ਦਿੱਤਾ ਸੀਗਾ, ਹਨਾ, ਰਾਈਟ। ਉਹਦੇ ਵਿੱਚ ਵੀ ਉਹਨਾਂ ਨੇ ਕੀ ਕੀਤਾ ਸੀਗਾ, ਉਹਨਾਂ ਨੇ ਜਾ ਕੇ ਪਿੰਡ ਪਿੰਡ ਪ੍ਰਚਾਰ ਕੀਤਾ ਸਿੱਖੀ ਦਾ, ਤਾਂ ਉਹੀ ਗੱਲ ਜਿਹੜੀ ਅੰਮ੍ਰਿਤਪਾਲ ਸਿੰਘ ਕਰਦੇ ਸੀਗੇ ਸੰਤਾਂ ਨੇ ਕੀਤੀ ਸੀਗੀ, ਤੇ ਕਿਹਾ ਨਸ਼ਿਆਂ ਤੋਂ ਬਚੋ ਤੇ ਮੁੜ ਕੇ ਸਿੱਖੀ ਵੱਲ ਨੂੰ ਆਓ, ਰਾਈਟ। ਉਹਨਾਂ ਨੇ ਆਹੀ ਕੁਝ ਕੀਤਾ ਸੀਗਾ, ਰਾਈਟ। ਇਟਸ ਅ ਮੈਸਿਵ ਪ੍ਰੋਬਲਮ। ਤੁਸੀਂ ਦਵਾਈਆਂ ਦੀ ਗੱਲ ਕਰਦੇ, ਅੰਮ੍ਰਿਤਧਾਰੀ ਸਿੱਖਾਂ ਦੇ, ਰਾਈਟ, ਜਿਹੜੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਵਿੱਚ ਆ, ਉਹਨਾਂ ਦੇ ਮੈਨੂੰ ਫੋਨ ਆਏ ਆ, ਉਹ ਕਹਿੰਦੇ ਵੀ ਵੀ ਮੈਂ ਇਹ ਗੋਲੀਆਂ ਤੇ ਟਰਾਮਾਡੋਲ, ਕੋਡੀਨ, ਜਿਹੜੇ ਸਟਰੋਂਗ ਪੇਨ ਕਿਲਰਸ ਆ ਉਹਨਾਂ ਤੇ ਲੱਗੇ ਹੋਏ, ਉਹ ਕਹਿੰਦੇ ਵੀ ਸਾਤੇ ਯੂ ਨੋ ਲੈਂਦੀਆਂ ਨਹੀਂ ਗੋਲੀਆਂ। ਮੈਂ ਕਿਹਾ ਵੀ ਤੁਸੀਂ ਹੌਲੀ ਹੌਲੀ ਜਿੱਦਾਂ ਅਸੀਂ ਨਸ਼ੇ ਘਟਾਉਂਦੇ, ਸ਼ਰਾਬ ਘਟਾਈਏ, ਡਰੱਗ ਘਟਾਈਏ, ਰਾਈਟ, ਇੱਦਾਂ ਉੱਤੇ। ਦੂਸਰੀ ਇੱਕ we're talking about pandemics here, right? The next pandemic is cocaine, right? We talk about alcohol, cocaine is just like it's just as bad. And if you go to these banqueting suites ਜਿੱਥੇ ਵਿਆਹ ਸ਼ਾਦੀਆਂ ਹੁੰਦੇ ਆ, ਰਾਈਟ, ਉਹ ਤੋਂ ਬਾਅਦ ਤੁਸੀਂ ਦੂਏ ਦਿਨ ਜਾਂ ਉਦੋਂ ਸ਼ਾਮ ਨੂੰ ਚਲ ਜਾਓ ਬੀਬੀਆਂ ਦੀਆਂ ਟਾਇਲਟਾਂ 'ਚ ਤੇ ਬੰਦਿਆਂ ਦੀਆਂ ਟਾਇਲਟਾਂ 'ਚ, ਯੂ ਸੀ ਨਿਸ਼ਾਨੀਆਂ, ਰਾਈਟ। ਹੁਣ ਅਸੀਂ ਆਪਣੇ ਕੋਲੋਂ ਤਾਂ ਨਹੀਂ ਬਣਾ ਕੇ ਕਹਿੰਦੇ, ਤੁਸੀਂ ਜਿਨ੍ਹਾਂ ਦੇ ਹਾਲ ਆ ਤੁਸੀਂ ਉਹਨਾਂ ਨੂੰ ਪੁੱਛ ਲਓ,
ਤਰਸੇਮ ਸਿੰਘ ਮੈਂ ਕਾਫੀ ਕੁਝ ਦੇਖਿਆ ਲਾਈਫ ਦੇ ਵਿੱਚ ਨਾ, ਪਰ ਮੈਨੂੰ ਆਪ ਜਿੱਦਾਂ I'm shocked when I hear about my Punjabi brothers and sisters taking drugs, doing drugs. I can't comprehend it. I don't know whether we live a life of denial. Maybe we do. That's what it is. And it becomes very difficult to even talk. We haven't even got a language to talk about it. We tend to have very negative words for addict. You know, Amliya. In fact, there's a whole humour about that. Macaulay on there, but maybe the Macaulay sada apna hi jande hain. But even the word ਉਹਨੂੰ दारू ਕਿਹਾ ਜਾਂਦਾ ਹੈ ਨਾ, it's called the medicine, ਨਾ ਉਹ medicine ਕਿੱਦਾਂ ਹੋਇਆ, ਉਹ दारू ਪੀਤਾ ਹੈ ਸ਼ਰਾਬ। ਜਿਹੜੀ problem, you know, where it gets a little bit more concerning, you know, 18 to 24-year-olds, what the spike ਹੈਗਾ ਹੈ, we understand that, but in the report ਜਿਹੜਾ impacts of alcohol consumption, this report here, the 55 to 75 gallo 65 plus year-olds, there's a spike there too. So what's going on there then? So this is the thing. So getting deeper into some of that data is really important now, and these guys really should be trying to do a follow-up report on that, but the thing here is, if you look at the reasons why people are drinking, why do they I mean, we initially think it's trauma, and like, I think the Paji Garisi earlier, trauma is one element. Peer pressure. There's socializing. After work, they say, "Oh, let's go out." Some people just have it at home. So wine the glass. The BBN have wine the glass. You know, what I'm saying is, I've got 5 sisters. My first 3 sisters, utte BBN asi jandiyan to the Pangade bit. The second 2 youngest sisters, then the BBS started going there. Well, now it become a social norm. A social norm is to say, Bacardi the bottle, BBS the table, the bande the table, same cheese. It doesn't matter. It doesn't matter. Because it was a taboo around drinking. मैं तो कहते ना how can we've got the power of the media. ਸਾਡਾ ਕੰਮ ਨਹੀਂ ਹੈਗਾ ਰਿਪਰੈਜ਼ੈਂਟਰ ਸਾਨੂੰ we just have to facilitate. ਮੈਂ ਕਹਿੰਦਾ ਜਿਹੜੇ ਨਾ ਤੁਸੀਂ ਆ ਵਿਆਹ ਸ਼ਾਦੀਆਂ ਕਰਦੇ ਆ ਜਿੱਥੇ ਇੰਨੇ ਤੁਸੀਂ ਨਸ਼ੇ ਉੱਥੇ ਤੁਸੀਂ ਦੋਸ਼ੀ ਆ, ਨਾਲੇ ਤੁਸੀਂ ਕੌਮ ਦਾ ਪੈਸਾ ਖੂਚ ਛੱਡਦੇ ਆ, ਤਾਂ ਨਾਲੇ ਤੁਸੀਂ ਜ਼ਹਿਰ ਖਿਲਾ ਰਹੇ ਆ ਕੌਮਾਂ ਨੂੰ, ਪਰਿਵਾਰ ਦਾ ਬਦਨਾਮੀ ਕਰ ਰਹੇ ਆ, ਤੇ ਬੱਚਿਆਂ ਨੂੰ ਤੁਸੀਂ ਵੀ ਜਨਰੇਸ਼ਨ ਦਾ ਔਰ ਇਹ ਮੈਂ ਝਿਜਕਦਾ ਨਹੀਂ ਹੈਗਾ, ਨਾਲੇ ਤੁਸੀਂ ਫਖਰ ਕਰਦੇ ਵੀ ਦੇਖੋ ਅਸੀਂ ਮਾਣ ਕਿੰਨਾ ਕੀਤਾ। ਇਹ ਫੋਕਾ ਮਾਣ ਆ, ਇਹ ਕੋਈ ਮਾਣ ਨਹੀਂ ਹੈਗਾ, ਇਹ ਤਾਂ ਉਪਮਾਨ ਆ ਸਾਡੀ ਕੌਮ ਦਾ, ਤੇ ਇਹਦੇ ਰਿਜ਼ਲਟ ਤੁਸੀਂ ਦੇਖ ਸਕਦੇ ਹੋ ਕੀ ਹੈਗੇ ਆ। ਨਾਲੇ ਕਹਿੰਦੇ ਹੁੰਦੇ ਸਿੱਧਾ ਸਾਡੇ ਸਿਆਣੇ ਇਹ ਜਿਹੜੇ ਕਰਦੇ ਇਦਾਂ ਦੇ ਕੰਮ, ਉਹ ਕਹਿੰਦੇ ਨੇ ਸਾਡੇ ਬੱਚੇ ਕਿੱਦਾਂ ਇਧਰਲੇ ਪਾਸੇ ਚੱਲ ਗਏ, ਤੁਸੀਂ ਉਹਨਾਂ ਨੂੰ ਲਾਉਣੇ ਆ। ਤਾਂ ਇਹ ਕਈ ਵਾਰੀ ਕਹਿੰਦੇ ਨੇ ਬੜੀ ਗੱਲ ਆ, ਕਹਿੰਦੇ ਆਪਾਂ ਦੂਜੇ ਦੇ ਘਰ ਅੱਗ ਲੱਗੀ ਤਾਂ ਸਾਨੂੰ ਕੋਈ ਨਹੀਂ, ਸਾਨੂੰ ਨਹੀਂ ਫਿਕਰ ਹੈ, ਪਰ ਜਦੋਂ ਘਰਾਂ ਨੂੰ ਅੱਗ ਲਾਵੇ ਤੁਹਾਡੇ ਘਰ ਨੂੰ ਵੀ ਅੱਗ ਲੱਗ ਜਾਂਦੀ ਆ। ਅਸੀਂ ਆਪਣੇ ਘਰਾਂ ਨੂੰ ਅੱਗ ਆਪ ਲਾਉਂਦੇ ਆ, ਆਪਣੇ ਘਰਾਂ ਨੂੰ ਅੱਗ ਲਾ ਬੱਚੇ ਦੇਖੋ। ਮੈਂ ਉਹਨਾਂ ਪਰਿਵਾਰਾਂ 'ਚ ਗਏ, ਸਾਡੇ ਰਿਸ਼ਤੇਦਾਰਾਂ 'ਚੋਂ ਵੀ ਆ ਜਿਨ੍ਹਾਂ ਨੇ ਆਪ ਉਹਨਾਂ ਬੱਚਿਆਂ ਨੂੰ ਕਹਿ ਕੇ ਸ਼ਰਾਬ ਪਿਲਾਉਂਦੇ ਸੀਗੇ, ਹਨਾ, ਜਿੱਦਾਂ ਤੁਸੀਂ ਕਹਿੰਦੇ ਵੀ ਬੜੀ ਵਡਿਆਈ ਸਮਝਦੇ ਸੀਗੇ, ਉਹਲੇ ਦੇਖ ਲਓ ਮੁੰਡਾ ਪੀਣ ਲੱਗ ਪਿਆ ਹੁਣ, ਤੇ ਜਦੋਂ 30-35 ਸਾਲਾਂ ਦਾ ਹੋ ਗਿਆ, ਵਿਆਹ 'ਚ ਵੀ ਡਿਵੋਰਸ ਹੋ ਗਿਆ ਤੇ ਕੰਮ ਵੱਧ ਗਿਆ, ਫਿਰ ਰੋਂਦੇ ਆ। ਇੱਕ ਪੰਜਾਬੀ ਗਾਇਕ ਨੇ ਗਾਣਾ ਗਾਇਆ ਸੀ, ਕਹਿੰਦਾ ਵੱਡਿਆ ਸ਼ਰਾਬੀਆ ਵੇ, ਮੈਂ ਹਾਂ ਸ਼ਰਾਬ ਤੇਰੀ, ਗਿਣ ਗਿਣ ਤੇ ਤੋਂ ਮੈਂ ਬਦਲੇ ਲਾਉਂਗੀ, ਅੱਜ ਤੂੰ ਮੈਨੂੰ ਪੀਂਦਾ ਆ ਤੇ ਕੱਲ ਨੂੰ ਮੈਂ ਤੈਨੂੰ ਪੀਉਂਗੀ, ਹੈ ਨਾ। ਉਹੀ ਗੱਲ ਹੋ ਗਈ ਆ, ਮੇਰੇ ਨਾਲ ਵੀ ਇਹੀ ਹਾਲ ਸੀਗਾ। ਰਾਈਟ, ਪਹਿਲਾਂ ਤਾਂ ਅਸੀਂ ਆਪਣੇ ਜਿੱਦਾਂ ਸ਼ੌਂਕ ਲੈ ਰਾਈਟ ਪੀਂਦੇ ਸੀਗੇ, ਫਿਰ ਉਹ ਵੱਧ ਗਈ, ਮਤਲਬ ਸ਼ਰਾਬ ਹੀ ਪੀਂਦੀ ਹੈ ਫਿਰ ਤੁਹਾਨੂੰ, ਰਾਈਟ। ਅਸੀਂ ਸਾਨੂੰ ਹਜੇ ਵੀ ਸਮਝ ਨਹੀਂ ਆਈ ਆ, ਰਾਈਟ। ਮੈਂ ਹੁਣ ਕਈਆਂ ਨੇ ਮੈਨੂੰ ਇੱਥੇ ਬੈਠੇ ਨੂੰ ਕਹੀ ਜਾਣ ਲੈ, ਹੁਣ ਇਹਨੂੰ ਗੱਲਾਂ ਆਉਂਦੀਆਂ ਤਾਂ ਅੱਗੇ ਇੰਨੀ ਪੀਂਦਾ ਸੀਗਾ ਤਾਂ ਹੁਣ ਇਹ ਹੈ ਨਾ ਮੱਤਾਂ ਦੇਣ ਰਹੇ ਆ, ਪਰ ਅਸੀਂ ਤਾਂ ਇਹ ਕਹਿੰਦੇ ਵੀ ਤੁਹਾਡੇ ਘਰ ਬਚ ਜਾਣ, ਮੁੰਡੇ ਕੁੜੀਆਂ ਬਚ ਜਾਣ। 30-35 ਸਾਲਾਂ ਦੇ 30-35 ਦੇ the youngest one that I know since we've been sporting, 23 ਸਾਲਾਂ ਦਾ ਮੁੰਡਾ ਪੂਰਾ ਹੋ ਗਿਆ ਸੀਗਾ, ਹੁਣ 26 ਸਾਲਾਂ ਦੀ ਕੁੜੀ ਦਾ ਤੁਹਾਨੂੰ ਫੋਨ ਆਇਆ ਆ। ਤੁਸੀਂ ਇੰਨੀ ਮਦਦ ਕਰਦੇ ਆ, ਗੱਲਾਂ ਦੀ ਗੱਲ ਨਹੀਂ, ਤੁਸੀਂ ਕਰਕੇ ਦਿਖਾਉਂਦੇ ਆ ਵੀ ਕਿਸੇ ਦੀ ਮਦਦ ਕਰਦੇ ਆ, ਉਹਨਾਂ ਨੂੰ ਤਾਰਦੇ ਆ ਲੋਕਾਂ ਨੂੰ। ਭੈਣ ਜੀ this is reality now, ਇਹ ਆਪਾਂ ਕੋਈ ਬਣਾ ਕੇ ਨਹੀਂ ਇਹ ਕੇਸ ਤੁਹਾਨੂੰ ਦੱਸਣ ਰਹੇ ਹਾਂ, ਰਾਈਟ। ਇਹਨਾਂ ਨੇ ਦੇਖਿਆ ਭਾਈ ਸਾਹਿਬ ਨੇ ਵੀ 26 ਸਾਲ ਦੀ ਕੁੜੀ, 27 ਸਾਲਾਂ ਦੀ ਕੁੜੀ ਜਿਹਦੇ ਆਪ ਘਰ ਦੇ ਵਿੱਚ ਇੱਕ ਬਿਮਾਰੀ ਬੀਤ ਚੁੱਕੀ ਆ, ਤੇ ਉਹ ਵੀ ਇਸ ਬਿਮਾਰੀ ਦੀ ਸ਼ਿਕਾਰ ਬਣ ਗਈ ਆ। And if you look at what the impression we give to the communities, so when you go to companies together, people say, what you do in the weekend, I've got a wedding, oh, you'll be partying then, because ਕਹਿੰਦੇ you lot drink a lot, you know, you with the turban, you're the big drinkers. They say the word Sikhs love their drink. ਕਿੰਨੀ ਸ਼ਰਮ ਵਾਲੀ ਗੱਲ ਹੈ ਨਾ, we say ਉਹ ਕਹਿੰਦੇ ਅਸੀਂ ਲੁੱਕ ਫੋਰਵਰਡ ਕਰਦੇ ਤੁਹਾਡੀ ਵੈਡਿੰਗਸ ਤੇ, ਸ਼ਰਮ ਵਾਲੀ ਗੱਲ ਹੈ। ਇੰਟਰਸਟਿੰਗ ਗੱਲ ਇਹ ਸੀਗੀ, ਜਦੋਂ ਅਸੀਂ ਪੁੱਛਿਆ ਸਾਰਿਆਂ ਨੂੰ,
one first, before I say that, the first one of the people who came to the first retreat, he passed away because of alcohol as well, है ना? So ये real गल है ना? But when we ਜਦੋਂ ਸਾਰਿਆਂ ਨੂੰ ਪੁੱਛੀਦਾ ਆ, does Guru Granth Sahib say you can drink or not? Most people say it doesn't talk about it. ਅੱਛਾ, है ना? ਜਿਹੜੇ retreat ਨੂੰ ਆਏ ਸੀਗੇ, they said that they don't think Guru will talk about it. So ਗੁਰਬਾਣੀ ਤਾਂ ਬਹੁਤ specifically ਕਹਿ ਰਹੀ ਹੈ ਨਾ, ਗੱਲ ਕਰਦੇ ਆ ਮਹਾਰਾਜ ਜਿਤ ਪੀਤੇ ਮਤ ਦੂਰ ਹੋਏ ਨਾ, ਲਿਖਿਆ ਸਾਰਾ ਬਲ ਪਵੇ ਵਿੱਚ ਆਏ। ਹਾਂਜੀ, we put that in the journal as well. ਆਪਨ ਪੜਾਇਆ ਨਾ ਪਛਾਣੀ ਖਸਮੋ ਧੱਕੇ ਖਾਏ ਨਾ, so we say the Guru saying ਮਹਾਰਾਜ ਨੇ ਵਰਜਿਆ ਆ, you can't drink it, you're not supposed to be drinking it. As Sikh ਜਿੱਦਾਂ ਭਾਜੀ ਕਹਿ ਰਹੇ ਆ, we're walking around saying ਜਿੰਨੀ ਅਸੀਂ how much we can handle, ਕੋਈ handle ਨਹੀਂ ਕਰ ਸਕਦਾ, but the Guru saying you're not supposed to touch it, ਜੇ ਚੀਜ਼ ਨੂੰ ਹੱਥ ਨਹੀਂ ਲਾਉਣਾ, ਉਹਦਾ ਅਸੀਂ ਮਾਣ ਕਰਦੇ ਆ। Then afterwards when we look at it, the contradiction, like I say, contradiction ਆਹੀ ਆ, ਮੌਤ ਤਾਂ ਸਾਰਿਆਂ ਨੂੰ ਆਉਣੀ ਆ, ਫਿਰ ਜੇ ਲੇਖਾ ਇਸ ਚੀਜ਼ ਦਾ ਲੇਖਾ ਵੀ ਆ, that's what ਅਸੀਂ we trying to make them understand those ਗੱਲਾਂ। ਦੇਖੋ ਜੀ, ਗੁਰਬਾਣੀ ਦੇ ਵਿੱਚ ਇੱਕ ਸੱਚਾ ਮੱਧ ਆ ਤੇ ਇੱਕ ਝੂਠਾ ਮੱਧ ਆ, ਠੀਕ ਆ? ਤੇ ਜਿਹੜਾ ਨਾਮ ਰਸਾਇਣ ਜੋ ਪੀਵਤੇ ਬਿਖਲੀ, ਉਹ ਸੱਚ ਅਮਲੀ ਆ। ਜਿਹੜਾ ਜਾਨੀ ਕਿ ਨਾਮ ਚੰਗੇ ਕੰਮ ਕਰਦਾ, ਰੱਬ ਦਾ ਕੰਮ ਕਰਦਾ, ਭਲਾ ਕਰਦਾ, ਉਹ ਸੱਚ ਅਮਲੀ ਆ। ਇਹ ਜਿਹੜੇ ਦੂਜਾ ਅਮਲੀ ਹੈ ਨਾ, ਕਿ ਦੁਰਮਤ ਮੱਧ ਜੋ ਪੀਵਤੇ ਬਿਖਲੀ ਪਤ ਕਮਲੀ, ਕਹਿੰਦੇ ਇਹਨੂੰ ਤੁਸੀਂ ਇੱਕ ਤਾਂ ਦੁਰਮਤ ਮੱਧ ਹੈਗਾ ਕਾਮ, ਕ੍ਰੋਧ, ਲੋਭ, ਹੰਕਾਰ, ਵਿਸ਼ੇ ਵਿਕਾਰਾਂ 'ਚ ਵੀ ਫਸਣਾ। ਪਰ ਤੁਹਾਨੂੰ ਪਤਾ ਨਸ਼ੇ ਜਿਹੜੇ ਹੈ ਨਾ, ਇਹਨਾਂ ਦੇ ਨਾਲ ਹੀ ਜੁੜਦੇ ਹੀ ਆ, ਕਿਉਂਕਿ ਜਿੱਥੇ ਨਸ਼ਾ ਹੁੰਦਾ ਉੱਥੇ ਵਿਸ਼ੇ ਵਿਕਾਰ ਵੀ ਹੋ ਜਾਂਦੇ ਆ। ਹੁਣ ਇੱਕ ਕੋਈ ਆਪਣੇ ਆਪ ਨੂੰ ਭਾਵੇਂ ਉਦਾਂ ਚੁੱਪ ਚਾਪ ਜਾਂਦਾ, ਜਦੋਂ ਦੋ ਪੀ ਲੈਂਦਾ ਫੇਰ ਬੜਕੀਆਂ ਮਾਰਦਾ ਵੀ ਬਹੁਤ ਏਦਾਂ ਕਰਕੇ ਵੀ ਮੈਂ ਤਾਂ ਹੁਣ ਹੈ। ਸੋ ਹੈ ਤਾਂ ਲਿੰਕ, ਜਿੱਦਾਂ ਕਈਆਂ ਨੇ ਜਸਟੀਫਾਈ ਕੀਤਾ ਵੀ ਗੁਰਬਾਣੀ ਦੀ ਤਾਂ ਹੈਗੀ ਜੋ ਸਪਿਰਿਚੁਅਲਿਟੀ, ਇਹਨਾਂ ਦੇ ਨਾਲ ਕੋਈ ਲੈਣਾ। ਪਰ ਗੁਰੂ ਸਾਹਿਬ ਨੇ ਤਾਂ ਜਿੱਥੇ ਸਾਨੂੰ ਅੰਦਰਲੀ ਓਬਵੀਅਸਲੀ ਸਿੱਖਿਆ, ਅੰਦਰਲੀ ਜਿਹੜੀ ਸਾਡੀ ਕੋਈ ਲਾਈਫ ਸਟਾਈਲ ਦੇ ਬਾਰੇ ਵੀ ਗੁਰੂ ਸਾਹਿਬ ਨੇ ਦੱਸਿਆ ਹੀ ਸਾਨੂੰ, ਔਰ ਹਿੰਟ ਵੀ ਕਰਦੇ, ਪਾਨ ਸੁਪਾਰੀ ਖਾਤੀਆਂ, ਮੁਖੀੜੀਆਂ ਲਾਈਆਂ, ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਇਦਾਂ ਨਹੀਂ ਹੈ ਕਿ ਮਹਾਰਾਜ ਨੇ ਨਹੀਂ ਕਿਹਾ, ਅੰਨੇ ਫਿਰ ਰਹਿਣੀ ਬਹਿਣੀ ਤਾਂ ਬਹੁਤ ਕਲੀਅਰ ਆ, ਤੇ ਪੁੱਠਾ ਹੁੱਕਾ, ਚਰਸ, ਤਮਾਕੂ, ਗਾਂਜਾ, ਟੋਪੀ, ਤਾਰੀ, ਖਾਕੂ, ਜ਼ਿੰਦਗੀ ਔਰ ਨਾ ਕਬਹੂ ਦੇਖੇ ਰਹਿ ਤੋਂ ਅੰਤ ਸੋ ਸਿੰਘ ਵੀ ਸਿੱਖ। ਸੋ ਗੁਰਬਾਣੀ ਤੇ ਰਹਿ ਤੇ ਉਹ ਪੂਰਾ ਦੱਸ ਰਹੇ ਤੁਹਾਨੂੰ, ਬਾਲਾ ਵੀ ਅੰਦਰ ਨਾਲ ਇਦਾਂ ਵੀ ਕਹਿ ਸਕਦੇ ਆ। ਚਲੋ ਜੇ ਤੁਸੀਂ ਜੇ ਹੁਣ ਸ਼ਰਾਬ ਪੀਣੀ ਚੰਗੀ ਸੀ ਤੁਹਾਡੇ ਵਾਸਤੇ ਜਾਂ ਕੋਈ ਵੱਡੀ ਪ੍ਰੋਬਲਮ, ਤਾਂ ਗੁਰੂਆਂ ਨੇ ਸ਼ਾਇਦ ਕਹਿਣਾ ਸੀ ਵੀ ਤੁਸੀਂ ਪੀਵੋ, ਉੱਥੇ ਤਾਂ ਕਿਤੇ ਕਿਹਾ ਹੀ ਨਹੀਂ ਵੀ ਪੀਵੋ ਤੁਸੀਂ। ਸੋ ਬਾਈ ਡਿਫਾਲਟ ਵੀ ਤੁਸੀਂ ਕਹਿ ਸਕਦੇ ਆ। ਹਾਂਜੀ, ਉਨੀ ਦੁਨੀਆ ਤੋੜੇ ਬੰਦਨਾ, ਅੰਨ ਪਾਣੀ ਥੋੜਾ ਖਾਇਆ, ਇਹਨਾਂ ਚੀਜ਼ਾਂ ਮਹਾਰਾਜ ਨੇ ਕਿਹਾ ਉਹ ਚੀਜ਼ਾਂ ਜਿਹੜੇ ਖਾਣੀਆਂ ਵੀ ਆ, ਅਸੀਂ ਬਹੁਤ ਕੁਝ ਨਹੀਂ ਖਾਣਾ, ਸਿੱਖਣ ਦਾ ਕੰਮ ਹੈ ਨਾ, ਬਹੁਤ ਪੀਣਾ, ਬਹੁਤ ਖਾਣਾ। There needs to be a hard line on it as well. I think there's some things we need a bit of a hard. I think enough's enough now. I think we accommodate it too much. I mean, I hear people say that, you know, ਸ਼ਰਾਬੀ ਕੱਲ ਗੁਰਦੁਆਰਾ ਐਸੇ ਆਪਾਂ ਹੈ ਨਾ ਕੱਢ ਦਿੱਤਾ, ਹੈ ਨਾ, how dare he come to ਗੁਰਦੁਆਰਾ ਸ਼ਰਾਬ ਪੀ ਕੇ, right? And it's twofold, right? Because if you can't go to Guru Granth when you need, ਤੁਸੀਂ ਜਾਣਾ ਕਿੱਥੇ ਆ? Now the contradiction is ਉਹ ਕੱਲਾ ਬੰਦਾ ਆਪਾਂ ਕੱਢਿਆ ਕੇ ਵਾਰੀ ਪੀਤੀ ਸੀ ਨਾ, but before the wedding, do ਨਾ ਵਿਆਹ ਵਾਲੇ ਦਿਨ smell the ਦਰਬਾਰ and how it smells with the alcohol for the night before. Well, look, you've been a bit clever because they think keep a day in between, but the fact is sort of systems hale hegi hai na, and the darbar smells because udo apa kiya anand kaaj karna, and there's a lot that comes with it, right? Apa kis nu kende nahi tu itho nikal ja, right? So I think there's a conversation that we need to be having, and we're not trying to be spoil people's enjoyment, whatever it is, you know? But enough is enough. It's causing massive issues. We haven't even scratched the surface yet, you know. But ਜਿੱਦਾਂ ਤੁਸੀਂ ਗੱਲ ਕਰਦੇ ਆ ਗੁਰਦੁਆਰਿਆਂ ਦੀ, ਹੁਣ ਗੁਰਦੁਆਰੇ ਜਿਹੜੇ ਆ ਉਹ ਕਹਿੰਦੇ ਆ, ਜੋ ਤੁਸੀਂ ਕਹਿੰਦੇ ਇਦਾਂ ਸਾਨੂੰ ਆਹ ਪ੍ਰਚਾਰ ਕਰਨਾ ਚਾਹੀਦਾ, ਸਾਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ, ਉਹ ਕਹਿੰਦੇ ਇਦਾਂ ਦੀਆਂ ਗੱਲਾਂ, ਜੇ ਤੁਸੀਂ ਅਰਲੀ ਹੋਣ ਕਿਹਾ ਸੀ ਵੀ ਇਹ ਨਹੀਂ ਗੱਲਾਂ ਕਰਨੀਆਂ, ਉਹ ਕਰਕੇ ਪੈਸੇ ਬਣਾਉਣ ਦੀ ਨਹੀਂ, ਸਾਡੀ ਸੰਗਤ ਟੁੱਟਦੀ, ਕਹਿੰਦੇ ਸਾਡੇ ਪੈਸੇ ਘਟ ਜਾਣਗੇ। ਉਹੀ ਮੈਂ ਗੱਲ ਕਹਿੰਦੀ ਆ, ਸੰਗਤ ਟੁੱਟਦੀ ਆ, ਪੈਸਾ ਘਟ ਆਉਂਦਾ ਆ। ਸੋ ਸਾਨੂੰ ਪੈਸੇ ਦਾ ਫਿਕਰ ਆ, ਤਾਂ ਸੰਗਤ ਨੂੰ ਅਕਲ ਹੀ ਦੇਣੀ, ਅਸੀਂ ਸਮਝ ਨਹੀਂ ਦੇਣੀ। ਜ਼ਰੂਰ ਕਹਿ ਦਵਾਂ, ਹਨਾ, ਰਾਈਟ? ਉਹ ਇੱਕ ਗੁਰਦੁਆਰੇ ਪਰ ਉਹਨਾਂ ਨੇ ਰੋਕਿਆ ਨਹੀਂ ਸੀਗਾ, ਸਗੋਂ ਉਹਦੇ ਸੰਗਤ ਦੇ ਵਿੱਚ ਦੋ ਸਿੰਘਾਂ ਨੇ ਕਿਹਾ ਸੀਗਾ ਕਿ ਤੂੰ ਇੱਦਾਂ, ਮੈਂ ਵੀ ਕਹਿ ਦਵਾਂ, ਮੈਂ ਝੂਠ ਨਹੀਂ ਬੋਲਣਾ, ਗੁਰਦੁਆਰਾ ਹਨਾ ਅਪ ਐਂਡ ਡਾਊਨ ਦ ਕੰਟਰੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਆ। ਗੁਰਦੁਆਰੇ ਆਪ ਕਹਿੰਦੇ ਵੀ ਹੁਣ ਟੈਲੀਫੋਨਾਂ ਦੇ ਵੀ ਜਸ ਤੂੰ ਸਾਡੇ ਵੀ ਆ ਕੇ ਪ੍ਰੋਗਰਾਮ ਦੇ, ਰਾਈਟ, ਕਿ ਵਧੀਆ ਤੁਸੀਂ ਕੰਮ ਕਰ, ਐਵੇਂ ਕਹਿੰਦਾ ਗੁਰਦੁਆਰਿਆਂ ਨੇ ਇਹਨਾਂ ਵਰਗੇ ਨੇ ਗੁਰਮੁਖ ਪਿਆਰਿਆਂ ਨੇ ਇੰਨਾ ਸਹਿਯੋਗ ਦਿੱਤਾ। ਇਹਦਾ ਮਤ ਇਹ ਕਰਕੇ ਸਾਡੇ ਸਮਾਜ ਵਿੱਚ ਪ੍ਰੋਬਲਮ ਹੈ। ਜਸ ਹੁਣ ਦੇਖੋ, ਹੁਣ ਵਿਆਹ ਦਾ ਸੀਜ਼ਨ ਸ਼ੁਰੂ ਹੋ ਜਾਣਾ, ਨਾਲੇ ਸਟੇਟ ਸੈਕਟਰੀ ਅਨਾਉਂਸਮੈਂਟ ਕਰਦਾ ਵੀ ਫਲਾਨੀ ਜਗ੍ਹਾ ਜਾ ਕੇ ਪਾਰਟੀ ਹੋਣੀ, ਇਹ ਹੋਣਾ। ਹੁਣ ਜਿਹੜਾ ਗ੍ਰੰਥੀ ਆ ਜਾਂ ਜਿਹਨੇ ਲਾਣਾ,
ਉਹ ਕਿਹੜੀ ਸਿੱਖਿਆ ਦੋਗੇ ਨਸ਼ੇ ਪੀਓ? ਉਹਨੇ ਕਿਹਾ ਤੁਸੀਂ ਸਾਡਾ ਵਿਆਹ ਨਾ ਕਰਾ। ਨਹੀਂ ਗੁਰਨਾਮ ਸਿੰਘ, ਤੁਸੀਂ ਇਹ ਕਹਿੰਦੇ ਵੀ ਜਿਹੜੇ ਸਾਡੇ ਹੁਣ ਪ੍ਰਬੰਧਕ ਆ, ਹੁਣ ਸਾਡੇ ਵਰਗੇ ਨੂੰ ਕਹਿੰਦੇ ਪ੍ਰਚਾਰਕਾਂ ਦੇ ਪ੍ਰੈਸ਼ਰ ਆ। ਸਭ ਲਿਸਨ, ਇਫ ਯੂ ਗੋਇੰ ਟੂ ਬੀ ਓਨੈਸਟ, ਲੈਟਸ ਬੀ ਓਨੈਸਟ, ਰਾਈਟ? ਸਾਡੇ ਵਰਗੇ ਨੂੰ ਕਹਿੰਦੇ ਤੂੰ ਦਾੜੀ ਕੱਟੀ, ਤੂੰ ਤਬਲਾ ਨਹੀਂ ਵਜਾ ਸਕਦਾ ਸਟੇਜ ਤੇ ਬਹਿ ਕੇ, ਰਾਈਟ? ਹੁਣ ਜਿਹੜੇ ਹਨਾ ਸਾਡੇ ਤੇ ਪਾਬੰਦੀਆਂ ਲਾਤੀਆਂ ਦਾੜੀ ਕੱਟੀ ਕਰਕੇ, ਰਾਈਟ? ਤੇ ਜਿਹੜੇ ਸਾਡੇ ਪ੍ਰਬੰਧਕ ਆ ਉਹਨਾਂ ਦੀਆਂ ਦੁਕਾਨਾਂ ਉਹ ਹਜੇ ਤੱਕ ਵੀ ਚਲੋ ਉਹ ਤਾਂ ਦੁਕਾਨਾਂ ਦੀ ਗੱਲ, ਮੈਂ ਤਾਂ ਨਹੀਂ ਕਈਆਂ ਹਾਲ ਵੀ ਕੀਤੇ ਸੀਗੇ, ਕਈਆਂ ਨੇ ਹਾਲ ਦੇ ਮਾਲਕ ਵੀ ਸੀਗੇ ਇੱਕ ਪਾਸੇ ਸਟੇਜ ਤੇ। ਉਹ ਤਾਂ ਹਿਪੋਕ੍ਰੇਸੀ ਹੈਗੀ ਆ। ਜਿਹੜੇ ਸਾਡੇ ਗ੍ਰੰਥੀ ਆ, ਹੁਣ ਕਈ ਵਾਰੀ ਆਪਾਂ ਗ੍ਰੰਥੀਆਂ ਨੂੰ ਕਹਿੰਦੇ ਵੀ ਤੁਸੀਂ ਪ੍ਰਚਾਰ ਨਹੀਂ ਕਰਦੇ, ਉਹ ਕਹਿੰਦੇ ਯਾਰ ਜੇ ਅਸੀਂ ਕਹੂੰਗੇ ਤਾਂ ਸਾਨੂੰ ਗੱਲ ਪੈਂਦੇ। ਉਹ ਕਹਿੰਦੇ ਕਈ ਸੰਗਤ ਸਾਨੂੰ ਜੁੱਤੀਆਂ ਫੇਰਦੇ ਆ। ਇਹ ਹੁਣ ਸਾਡੀਆਂ ਸਾਡੀਆਂ ਜਥੇਬੰਦੀਆਂ, ਸਾਡੀਆਂ ਕੌਂਸਲਾਂ ਨੂੰ ਥੋੜਾ ਬਹੁਤਾ ਇਹਦੇ ਵਿੱਚ ਕਰਨਾ ਚਾਹੀਦਾ ਨਾ ਵੀ ਦੇਖੋ ਜੇ ਗੁਰਦੁਆਰਾ ਤੁਸੀਂ ਬਣਾਉਣਾ, ਗੁਰੂ ਗ੍ਰੰਥ ਸਾਹਿਬ ਕਿਸੇ ਦੀ ਮਾਲਕੀਅਤ ਤਾਂ ਹੈ ਨਹੀਂ। ਜੇ ਤੁਸੀਂ ਗੁਰੂ ਨੂੰ ਉੱਥੇ ਬਿਠਾਇਆ ਆ ਤਾਂ ਤੁਸੀਂ ਗੁਰੂ ਦੀ ਗੱਲ ਵੀ ਸੁਣਨੀ ਪਊਗੀ। ਸਹੀ ਗ੍ਰੰਥੀ ਵੀ ਕਹਿੰਦੇ ਅਸੀਂ ਸਾਰਿਆਂ ਨੂੰ ਖੁਸ਼ ਕਰਨਾ ਚਾਹੁੰਦੇ, ਪਰ ਇਹ ਖੁਸ਼ਵਾੜੀ ਥੋੜੋ ਗੱਲ ਹੈ। ਗੁਰੂ ਦੇ ਘਰ ਤੁਸੀਂ ਖੁਸ਼ ਕਰਨਾ, ਨਾਰਾਜ਼ ਨਹੀਂ ਕਰਨਾ ਕਿਸੇ ਨੂੰ। ਨਹੀਂ, ਆਨੰਦ ਕਾਰਜ ਤੋਂ ਪਹਿਲਾਂ ਨਾ ਜਿਹੜੇ ਹੁਣ ਅਸੀਂ ਟਰਾਈ ਕਰਦੇ ਸੀ ਹੁਣ ਟੂ ਸਪੀਕ ਟੂ ਦ ਕਪਲ ਫਰਸਟ, ਵੀ ਜਿਹੜੇ ਹੁਣ ਕਈ ਸ਼ੌਕ ਹੋ ਜਾਂਦੇ when we say ਤੁਸੀਂ ਸ਼ਰਾਬਾਂ ਨਾਲ ਪਾਰਟੀ ਨਾ ਕਰੋ। ਉਹ ਕਹਿੰਦੇ ਕਿਉਂ? That's a big thing they look forward for. These are India people, ਜਿਹੜੇ ਇੰਡੀਆ ਤੋਂ ਆਏ ਆ। ਅੱਛਾ, ਉਹ ਜ਼ਿਆਦਾ ਆ। They're saying no, ਜ਼ਿਆਦਾ ਨਹੀਂ ਹੈ, I'm just saying ਜ਼ਿਆਦਾ ਤਾਂ ਇੰਗਲੈਂਡ ਦੇ ਆ, but I'm saying ਜੇ ਇੰਡੀਆ ਤੋਂ ਵੀ ਆਉਂਦੇ ਉਹ ਸ਼ੌਕ ਹੋ ਜਾਂਦੇ, ਕਹਿੰਦੇ ਪਾਰਟੀ ਨਹੀਂ ਕਰ ਸਕਦੇ। Because what we're saying is ਇੱਕ ਰੀਤ ਜਿੱਥੇ ਵਧੀਆ ਗੱਲ ਆ ਉਹ ਵੀ ਵਧੀਆ ਵੀ ਕਰਨੀ ਚਾਹੀਦੀ ਹੈ। ਇਹਨਾਂ ਗੁਰਦੁਆਰੇ ਹੁਣ ਹੌਲੀ ਹੌਲੀ ਸਮ ਆਨੰਦ ਕਾਰਜ ਉਹ ਆਪਣਾ ਜਿੱਦਾਂ ਫੈਮਿਲੀ ਸੈਂਟਰ ਸਾਡੇ ਗੁਰਦੁਆਰੇ, ਉਹ ਫੈਮਿਲੀ ਸੈਂਟਰ ਵਿੱਚ ਲੰਗਰ ਛਕਾ ਕੇ ਦੇ ਗਏ ਹਮ ਵੀ ਸੇ ਬਹੁਤ ਵਧੀਆ, ਕਿੰਨੀ ਚੰਗੀ ਗੱਲ ਆ ਹਨਾ। ਈਵਨ ਇਫ ਇਟਸ ਨਾਟ ਲੰਗਰ, ਇਟਸ ਅ ਲਿਟਲ ਬਿਟ ਮੋਰ ਦੈਨ ਲੰਗਰ, ਫਿਰ ਵੀ ਉੱਥੇ ਨਾ there's no ਨਸ਼ਾ, ਮਾਸ ਮੂਸ ਨਹੀਂ ਛਕਾਉਂਦੇ, nothing, and these are not amritaris, these are not, you know, it's a non-amritaris। ਉਹ ਤਾਂ ਖੁਸ਼ ਹੁੰਦੇ ਆ। ਮੇਰਾ ਜਿਹੜਾ ਸਾਡਾ ਵਿਆਹ ਹੋਇਆ ਨਾ, ਅਸੀਂ ਗੁਰਦੁਆਰੇ ਕੀਤਾ। ਮੈਨੂੰ ਕਈ ਕਹਿੰਦੇ ਯਾਰ ਗੁਰਨਾਮ ਸਿੰਘ ਅੱਜ ਸਵਾਲ ਆਇਆ ਸਾਨੂੰ, ਐਵੇਂ ਪੰਗੇ ਲੈਣੇ ਆ, ਇੰਨੀ ਦੂਰ ਜਾਣਾ ਹੁੰਦਾ ਆ, ਫਿਰ ਮੁੜ ਕੇ ਜਾਣਾ। ਫਿਰ ਪੈਸਾ ਤੁਸੀਂ ਇੰਨਾ ਖਰਚ ਨਾ ਬੱਚਿਆਂ ਨੂੰ ਦੇ ਦਿਓ, ਬੱਚੇ ਦੇ ਡਿਪੋਜ਼ਿਟ ਰੱਖ ਲਓ, ਘਰ ਲੈ ਉਹ ਸਮਥਿੰਗ weddings 80,000 pound ਤੇ 100,000 pounds on a wedding। तो वही है ना सुन के ना love that शराब नशा ਦਾ ਪੈਸਾ ਨਾ। ਲੋ ਮੇਰਾ ਖਿਆਲ ਆਪਾਂ ਹੁਣ 20:09 ਹੋ ਗਿਆ, ਆਪਾਂ 5 ਮਿੰਟ ਹੁਣ ਸਾਨੂੰ ਇੰਡੀਕੇਟ ਆਪਣੇ ਕੋਲ 5 ਮਿੰਟ ਹੈਗੇ ਆ। ਆਪਾਂ ਹੁਣ ਜਿਹੜੀਆਂ ਗੱਲਾਂ ਕੋਈ ਭੁੱਲ ਗਈਆਂ ਜਾਂ ਤੁਸੀਂ ਆਪ ਕਰ ਸਕਦੇ ਹੋ ਕੰਮ ਕੋਈ any kind of thoughts about final thoughts maybe you know where we go from here? Yeah, I think I should take this opportunity just to talk about the what we had for this year. So last year we did 3 retreats and we did some workshops as well. We're continuing those as well. So in March we have a family workshop because we recognise that the families play a big part, because families can become enablers as well. Right, so if the mother's going out to buy a bottle for the son who's an alcoholic, right, that's a problem there, right? So just on that, I mean, people will be listening now. How can they contact the network? Or just Google it, or yeah, they can email us. They can contact me directly. They can get the number from the channel, but they can 07830 525 756. Just repeat that again. 07830 525 756. And the website? The website is seekrecoryrynetwork.org. So they can see all the information there. Just put that in Google as well. Yeah, Google it. You'll get the information. And like Cam said, on March the 16th, we've got our first family workshop, because a lot of the parents, without realising, family. So is that like a 9 to 5? 10 till 2. It's a 10 till 2. It's a Guru Nanak Gurdwara on Sedgley Street. Once again, ਉਹਨਾਂ ਨੇ ਆਪ ਅਪਰੋਚ ਕੀਤੀ ਸਾਨੂੰ, ਉਹ ਉਹਨਾਂ ਨੇ ਕਿਹਾ ਵੀ ਤੁਸੀਂ ਇੱਥੇ ਆ ਕੇ ਹਨਾ ਪ੍ਰੋਗਰਾਮ। ਸੋ ਕੋਈ ਫਿਰ ਦੱਸ ਦਿਓ ਨੈਕਸਟ ਵਰਕਸ਼ਾਪ ਗੁਰੂ ਨਾਨਕ ਗੁਰਦੁਆਰਾ ਸੈਜਲੀ ਸਟਰੀਟ ਵੋਲਵਰਹੈਂਪਟਨ ਮਾਰਚ ਦੀ 16 ਤਰੀਕ ਨੂੰ ਹੋਣਾ ਆ। ਇਹ ਖਾਸ ਕਰਕੇ ਫੈਮਲੀਆਂ ਲਈ ਆ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਪ੍ਰੋਬਲਮ ਆ, ਤੇ ਜਾਂ ਬੱਚਿਆਂ ਨੂੰ ਜਾਂ ਉਹਨਾਂ ਦੇ ਜੀਵਨ ਸਾਥੀਆਂ ਦੇ ਨਾਲ ਆ। ਸੋ ਉਹਦੇ ਵਿੱਚ ਤੁਹਾਨੂੰ ਇਹ ਸਿੱਖਿਆ ਦਿਓਗੇ ਕਿ ਤੁਸੀਂ ਕਿੱਦਾਂ ਉਹਨਾਂ ਦੀ ਮਦਦ ਕਰ ਸਕਦੇ ਆ, ਕੀ ਤੁਸੀਂ ਕਰ ਸਕਦੇ, ਜਾਂ ਕੀ ਤੁਹਾਡੇ ਫਾਇਦੇਮੰਦ ਆ, ਤਾਂ ਕਿਹੜੀਆਂ ਚੀਜ਼ਾਂ ਨਹੀਂ ਤੁਹਾਡੇ ਫਾਇਦੇ ਲਈ ਆ। ਇਹ ਪਹਿਲੀ ਵਰਕਸ਼ਾਪ ਅਸੀਂ ਲਾਉਣ ਲੱਗੇ ਹਾਂ 10 ਤੋਂ 2 ਆ, ਤੇ ਯੂ ਕੈਨ ਗੋ ਔਨ Eventbrite ਤੇ ਇਹਦੀ ਰਜਿਸਟ੍ਰੇਸ਼ਨ ਆ। ਸੋ ਪਲੀਜ਼ ਇਹਦਾ ਵੱਧ ਤੋਂ ਵੱਧ ਫਾਇਦਾ ਤੁਸੀਂ ਲਓ। ਤੇ ਉਸ ਤੋਂ ਬਾਅਦ ਅਪ੍ਰੈਲ ਦੀ 25 ਨੂੰ ਤਾਂ 28 ਨੂੰ ਜਿੱਦਾਂ ਕਮਲਦੀਪ ਸਿੰਘ ਉਹਨਾਂ ਨੇ ਕਿਹਾ ਕਿ ਜਿਹੜੀ ਨਸ਼ਈਆਂ ਲਈ ਆਪਣੀ ਦੂਈ ਰਿਟਰੀਟ ਆ 3 ਦਿਨ ਦਾ ਕੈਂਪ ਕਹਿ ਲਓ, ਤੇ ਉੱਥੇ ਅਸੀਂ ਨਸ਼ਿਆਂ ਬਾਰੇ ਵੀ ਦੱਸਦੇ ਹਾਂ, ਪਰ ਇਹ ਭਾਈ ਸਾਹਿਬ ਤੇ ਹੋਰ residential retreat? It's a residential. ਤਿੰਨ ਦਿਨ ਆਪਾਂ ਉੱਥੇ tell us about that, because I mean that can have ਆਪਾਂ ਹੁਣ ਗੁਰਮਤ ਕੈਂਪ ਤਾਂ ਬਹੁਤ 40 ਸਾਲ, but ਇਹ ਵੀ ਇੱਕ ਗੁਰਮਤ ਕੈਂਪ ਹੀ ਆ। So model ਉਹੀ use ਕੀਤਾ ਸੀ। What we thought was let's try a camp, ਹੈ ਨਾ, if Jazz is really up for it, say let's try it.
ਕੈਂਪ ਦੇ ਹਿਸਾਬ ਦੇ ਨਾਲ ਹੀ ਸੀਗਾ ਸੇਮ ਵਿਦ ਦ ਵਰਕਸ਼ਾਪਸ ਐਂਡ ਥਿੰਗਸ ਵੀ ਯੂਜ਼ਿੰਗ ਜਿਹੜਾ ਸਿੱਖੀ ਪ੍ਰਚਾਰ ਕਰ ਰਹੇ ਸੇਮ ਹੀ ਆ ਸੇਮ ਮਾਡਲ ਬਟ ਰਿਟਰੀਟ ਤੇ ਬਹੁਤ ਅਸਰ ਪੈਂਦਾ ਹੈ ਬਿਕਾਜ਼ ਦੇ ਅਵੇ ਫਰਮ ਹੋਮ এনवायरमेंट ਤੋਂ ਦੂਰ ਆ ਸਿੱਖਾਂ ਨਾਲ ਬੈਠੇ ਆ as well and ਜਿਹੜੇ ਵੈਰੀ ਇਨਸਪਾਇਰਿੰਗ ਹੈ ਉਹਨਾਂ ਲਈ ਬਿਲਕੁਲ ਦੇਖੋ ਜੀ ਹੁਣ ਸਾਡੇ ਕੋਲ ਸਿਰਫ 1 ਮਿੰਟ ਰਹਿ ਗਿਆ ਮੈਂ ਤਿੰਨੇ ਐਨੀ ਲਾਸਟ ਕੋਈ ਰਹੀ ਤਾਂ ਨਹੀਂ ਕੱਲ ਜੇ 20 ਸੈਕਿੰਡ ਦੇ ਵਿੱਚ ਕੋਈ ਕਹਿਣੀ ਹੋਵੇ 20 ਸੈਕਿੰਡ ਵਿੱਚ ਹੈ ਨਹੀਂ ਕੋਈ ਗੱਲ ਚਲੋ ਕੋਈ ਨਾ ਆਪਾਂ ਇਦਾਂ ਕਰਨਾ ਰਿਟਰੀਟ ਤੋਂ ਪਹਿਲਾਂ ਅਸੀਂ ਇੱਕ ਵਾਰੀ ਫੇਰ ਪ੍ਰੋਗਰਾਮ ਕਰੂਗੇ ਐਂਡ ਵੀਲ ਟਾਕ ਅਬਾਊਟ ਦ ਰਿਟਰੀਟ ਐਂਡ ਮੇਬੀ ਵੀ ਕੈਨ ਗੈਟ ਮੋਰ ਪੀਪਲ ਟੂ ਸਾਈਨ ਅਪ ਤੇ ਜਿਹੜੀ ਆਪਣੀ ਮਨਜੀਤ ਪੰਜਾਬ ਬ੍ਰੌਡਕਾਸਟ ਚੈਨਲ ਅਸੀਂ ਇਹਨਾਂ ਦੇ ਨਾਲ ਵਾਅਦਾ ਕੀਤਾ ਵੀ ਅਸੀਂ ਕਿਉਂਕਿ ਇਹ ਸਾਡਾ ਕੰਮ ਤਾਂ ਸੇਮ ਹੀ ਹੈ ਅਸੀਂ ਲੋਕਾਂ ਦਾ ਭਲਾ ਕਰਨਾ ਸਿੱਖੀ ਦਾ ਪ੍ਰਚਾਰ ਕਰਨਾ ਪਰ ਇਹ ਕੰਮ ਕਰਨ ਵਾਸਤੇ ਪੈਸੇ ਦੀ ਤਾਂ ਲੋੜ ਆ ਇਹਨਾਂ ਨੂੰ ਵੀ ਲੋੜ ਆ ਤਾਂ ਸਾਨੂੰ ਵੀ ਲੋੜ ਆ ਕਿਉਂਕਿ ਅਸੀਂ ਤਾਂ ਨਹੀਂ ਲੈਂਦੇ ਅਸੀਂ ਤਾਂ ਆਪ ਪੈਸੇ ਦਿੰਦੇ ਆ ਅਸੀਂ ਤਾਂ ਆਪ ਸੇਵਾ ਦਿੰਦੇ ਆ ਹਨਾ ਜੇ ਤੁਸੀਂ ਚਾਹੁੰਦੇ ਆ ਵੀ ਸਾਡੀ ਕੌਮ ਦਾ ਸਿੱਖੀ ਦਾ ਕੁਝ ਹੋ ਜਾਵੇ ਤਾਂ ਤੁਸੀਂ ਡਾਇਰੈਕਟ ਡੈਬਿਟ ਭਰ ਦਿਓ ਚੈਨਲ ਦਾ ਜਿੰਨੇ ਤੁਸੀਂ ਭਰੋਗੇ ਉਹਨਾਂ ਫਿਰ ਅਸੀਂ ਇਦਾਂ ਦੇ ਗੁਰਸਿੱਖ ਹੋਰ ਵੀ ਆਪਾਂ ਇੱਥੇ ਲਿਆ ਸਕਦੇ ਆ ਸਾਨੂੰ ਤਾਂ ਬਹੁਤ ਖੁਸ਼ੀ ਇਦਾਂ ਦੇ ਜੇ ਨਾ ਤੁਸੀਂ ਭਰੋਗੇ ਤਾਂ ਸਾਨੂੰ ਕੀ ਪਤਾ ਅਗਲੇ ਮਹੀਨੇ ਖਰੇ ਚੈਨਲ ਦੀ ਬੰਦ ਹੋ ਜਾਣੀ ਆ ਜੀ ਸੋ ਇਹ ਹੁਣ ਤੁਹਾਡੇ ਤੇ ਆ ਜੇ ਤੁਸੀਂ ਕੌਮ ਦਾ ਕੁਝ ਸਵਾਰਨਾ ਜੇ ਤੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕੰਮ ਹੁਣ ਉਹ ਤਾਂ ਵਿਚਾਰਾ ਜੇਲ੍ਹ ਦੇ ਵਿੱਚ ਆ ਪਰ ਇਹ ਵੀਰ ਭਾਈ ਅੰਮ੍ਰਿਤਪਾਲ ਸਿੰਘ ਦਾ ਕੰਮ ਕਰਦੇ ਆ ਇਹ ਨਸ਼ੇ ਛਡਾਉਂਦੇ ਆ ਤਾਂ ਸਿੱਖੀ ਵੱਲ ਲਾਉਂਦੇ ਆ ਤਾਂ ਜੇ ਤੁਸੀਂ ਹਾਂ ਆਪਾਂ ਰਾਜ ਦੀ ਗੱਲ ਕਰਦੇ ਆ ਉਹ ਤਾਂ ਬਹੁਤ ਦੂਰ ਦੀ ਗੱਲ ਆ ਅਸੀਂ ਤਾਂ ਆਪਣੇ ਘਰ ਬਾਰੇ ਨਹੀਂ ਸੰਭਾਲ ਸਕੇ ਅਸੀਂ ਗੁਰਦੁਆਰੇ ਨਹੀਂ ਸੰਭਾਲ ਸਕੇ ਰਾਜ ਕਿੱਥੋਂ ਕਰਨਾ ਤੁਸੀਂ ਪੀਬੀਸੀ ਦੀ ਬਾਹ ਫੜੋ ਤਾਂ ਇਦਾਂ ਦੇ ਅਸੀਂ ਬਿਲਕੁਲ ਇਦਾਂ ਦੇ ਸੂਝਵਾਨ ਬਿਲਕੁਲ ਆਪਾਂ ਜੜ੍ਹਾਂ ਪੱਕੀਆਂ ਕਰ ਸਕਦੇ ਆ ਤਾਂ ਜਦੋਂ ਪੱਕੀਆਂ ਜੜ੍ਹਾਂ ਹੋ ਗਈਆਂ ਫਿਰ ਵੱਡੇ ਵੱਡੇ ਦਰਖਤ ਸੁੱਕ ਜਾਓਗੇ ਪਰ ਜੇ ਜੜ੍ਹਾਂ ਸੁੱਕ ਗਈਆਂ ਤਾਂ ਇਹ ਸਰਕਾਰਾਂ ਦਾ ਵੀ ਕਸੂਰ ਆ ਇਹ ਜੋ ਇੱਥੇ ਦਾ ਹੁਣ ਕਲਯੁੱਗ ਦੇ ਵਿੱਚ ਅੱਜ ਕੱਲ ਜ਼ਮਾਨਾ ਵੀ ਬਦਲ ਗਿਆ ਤਾਂ ਸਾਡਾ ਆਪਣਾ ਵੀ ਕਸੂਰ ਆ ਤਾਂ ਸਾਨੂੰ ਸਾਰਿਆਂ ਨੂੰ ਹੁਣ ਦੋਸ਼ੀ ਨਹੀਂ ਕਿਸ ਨੂੰ ਬਣਾਉਣਾ ਚਾਹੀਦਾ ਅਸੀਂ ਇੱਕ ਦੂਜੇ ਦੀ ਬਾਂਹ ਫੜੀਏ ਬਾ ਇੰਨੀ ਕੀ ਗੱਲ ਹੈਗੀ ਆ ਹਾਂਜੀ ਮਨਜੀਤ ਕੋਈ ਲਾਸਟ ਬਸ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਜਿਹੜੇ ਗੁਰਦੁਆਰੇ ਨਹੀਂ ਇਹਨਾਂ ਨੂੰ ਜਗ੍ਹਾ ਦਿੰਦੇ ਇਦਾਂ ਦੀ ਗੱਲਾਂ ਕਰਨੀ ਬਹੁਤ ਸਾਡੀ ਬਹੁਤ ਲੋੜ ਇਦਾਂ ਦੇ ਕੰਮਾਂ ਦੀ ਸਾਡੀ ਸੋ ਇਹਨਾਂ ਨੂੰ ਪਲੀਜ਼ ਇਹਨਾਂ ਨੂੰ ਟਾਈਮ ਦਿਆ ਕਰੋ ਬੋਲਣ ਨੂੰ ਤਾਂ ਸਾਥ ਦਿਓ ਸਾਡੀ ਸੰਗਤ ਨੂੰ ਅਸੀਂ ਬਚਾਉਣਾ ਆ ਸਾਡੇ ਬੱਚਿਆਂ ਨੂੰ ਨੌਜਵਾਨ ਪੀੜ੍ਹੀ ਨੂੰ ਉਹਦਾ ਖਿਆਲ ਰੱਖਣਾ ਸੀ ਸੋ ਤੁਹਾਡਾ ਬਹੁਤ ਧੰਨਵਾਦ ਬੀਬੀਆਂ ਦੀ ਵੀ ਹਾਂਜੀ ਬਿਲਕੁਲ ਮੋਰ ਔਮਨ ਕੰਫਰਟ ਨਹੀਂ ਆਪਾਂ ਮੈਂ ਚਾਹੁੰਦਾ ਵੀ ਆਪਾਂ ਇੱਕ ਸਪੈਸ਼ਲ ਔਮਨਸ ਦੀ ਪੈਨਲ ਤੁਸੀਂ ਅਰੇਂਜ ਕਰ ਦਿਓ ਤਾਂ ਆਪਾਂ ਇੱਕ ਹੋਰ ਸ਼ੋਅ ਕਰੂਗੇ ਮੇਬੀ ਨੈਕਸਟ ਟਾਈਮ ਸੋ ਆਪਾਂ ਸਮਾਪਤੀ ਕਰਦੇ ਕਾਫੀ ਓਵਰ ਚੱਲ ਗਏ ਸੋ ਬੋਲਦੇ ਆ ਤਾਂ ਭੁੱਲ ਚੁੱਕ ਮਾਫ ਕਰੋ ਅਗਲੇ ਹਫਤੇ ਫੇਰ ਮਿਲਾਂਗੇ ਜੀ ਫਤਿਹ